So, we'll just start. Rather me reading them out, do you want to just go through the first question and we'll just हाँ start? जी भाई साहब जी. At any time, if anyone wants to contribute to the answer of the question, just contribute. So we have this open discussion rather than just me just talking. So, just feel to contribute. So what was the first question, Virji? Right, Bhai Sahib ji, the first question is, should we show our child the Sikhi way now, or should we let them grow up without Sikhi and then let them choose when they are wise? I believe you should say people Sikhi way now, because just to say in Punjabi, ਜਿੰਨੀ ਛੇਤੀ ਬੱਚਾ ਅਭਿਆਸ ਕਰਨਾ ਪਵੇ ਸਿਮਰਨ ਕਰਨਾ ਪਵੇ ਉਨਾ ਹੀ ਉਹਨੂੰ ਬੈਟਰ ਹੈ ਬਿਕਾਜ਼ ਜਿੰਨਾ ਯੰਗ ਬੱਚਾ ਆ ਉਨਾ ਉਹਦੇ ਵਿੱਚ ਘੱਟ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਸੋ ਉਨੀ ਛੇਤੀ ਉਸ ਬੱਚੇ ਨੇ ਗੁਰਬਾਣੀ ਦੇ ਨਾਲ ਜੁੜਨਾ ਹੈ So in terms of allowing the children to make their own decisions later on in life, what you're going to find is that ਬੱਚੇ they will do what their peers do. ਉਹਨਾਂ ਨੇ ਉਹ ਕਰਨਾ ਜੋ ਉਹਨਾਂ ਦੇ ਫਰੈਂਡਾਂ ਨੇ ਕਰਨਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਜਦੋਂ ਮੈਂ ਕਿਹਾ ਸੀ ਕਿ ਤੁਹਾਡੇ ਬੱਚਿਆਂ ਦੇ ਦੋ ਤਰ੍ਹਾਂ ਦੇ ਫਰੈਂਡਸ ਹੋਣੇ ਚਾਹੀਦੇ ਆ ਇੱਕ ਹੀ ਉਹਨਾਂ ਦੇ ਸਕੂਲ ਫਰੈਂਡਸ ਜਿਹੜਾ ਤੁਹਾਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਧਰ ਨੂੰ ਲੈ ਜਾਣਾ ਹੈ ਨਾ ਬਿਕਾਜ਼ ਇਹ ਡਿਪੈਂਡ ਕਰਦਾ ਤੁਹਾਡੀ ਲੋਕੈਲਿਟੀ ਦੇ ਉੱਤੇ ਹੈ ਨਾ ਜੇ ਤੁਸੀਂ ਇਦਾਂ ਦੇ ਇਲਾਕੇ 'ਚ ਰਹਿੰਦੇ ਆ ਜਿੱਥੇ ਵਿੱਚ ਆਪਣੇ ਲੋਕ ਜ਼ਿਆਦਾ ਆ ਪਰ ਕਈ ਵਾਰੀ ਉਹ ਜੇ ਉਹ ਪੰਜਾਬੀ ਉਹਨਾਂ ਦੇ ਵਿੱਚ ਜ਼ਿਆਦਾ ਆ ਤਾਂ ਉਹ ਵੀ ਸ਼ਾਇਦ ਗਲਤ ਪਾਸੇ ਤੁਹਾਨੂੰ ਲੈ ਕੇ ਜਾ ਸਕਦੇ ਹੈ ਨਾ ਉਹ ਵੀ ਸ਼ਾਇਦ ਸ਼ਰਾਬ ਪਾਸੇ ਜਾਂ ਜੂਏ ਪਾਸੇ ਸੋ ਗਾਰੰਟੀ ਨਹੀਂ ਹੁੰਦਾ ਕਿ ਆਪਣੇ ਲੋਕ ਹੋਣ ਪਰ ਦੂਏ ਪਾਸੇ ਹੁੰਦਾ ਆ ਕਿ ਜਿਹੜੇ ਉਹਨਾਂ ਦੇ ਗੁਰਮਤ ਸਮਾਗਮਾਂ ਦੇ ਕੈਂਪਾਂ ਦੇ ਫਰੈਂਡ ਬਣੇ ਆ ਜਿਹੜੇ ਉਹਨਾਂ ਦੇ ਸੇਮ ਏਜ ਦੇ ਆ ਉਹਨਾਂ ਨੇ ਉਹਨਾਂ ਨਾਲ ਸਿੱਖੀ ਨਾਲ ਰੱਖਣਾ ਆ ਸੋ ਹੈਵਿੰਗ that two friends ਫਿਰ ਬੱਚੇ ਨੇ that's what you call making an educated decision ਬਹੁਤ ਸਾਰੀ ਇੱਕ ਹੁੰਦਾ ਹੈ ਨਾ ਐਵੀਡੈਂਸ ਬੇਸਡ ਡਿਸੀਜਨ ਇੱਕ ਹੁੰਦਾ ਹੈ ਨਾਨ ਐਵੀਡੈਂਸ ਬੇਸਡ ਡਿਸੀਜਨ ਜਿਹੜਾ ਨਾਨ ਐਵੀਡੈਂਸ ਬੇਸਡ ਡਿਸੀਜਨ ਹੁੰਦਾ ਉਹ ਇਮੋਸ਼ਨਲ ਹੁੰਦਾ ਹੈ ਨਾ ਮੇਰੇ ਫਰੈਂਡਾਂ ਨੇ ਇਦਾਂ ਕੀਤਾ ਹੈ ਫਿਰ ਮੈਂ ਇਦਾਂ ਕਰਨਾ ਸੋ ਬੇਸਿਕਲੀ ਜੇ ਤੁਸੀਂ ਐਜੂਕੇਸ਼ਨਸ ਦੇਖੋ ਨਾ 60% of children go to university and then afterwards do something totally different ਇਹਦਾ ਮਤਲਬ ਕਿ 60% ਜਿਹੜੇ ਬੱਚੇ ਆ ਉਹਨਾਂ ਨੇ 20 ਜਾਂ 30,000 ਪਾਉਂਡ ਜਾਂ ਡਾਲਰ ਖਰਚ ਲੈਣਾ ਯੂਨੀਵਰਸਿਟੀ ਐਜੂਕੇਸ਼ਨ ਤੇ ਪਰ ਉਹਨਾਂ ਨੂੰ ਹਜੇ ਵੀ ਨਹੀਂ ਪਤਾ ਮੈਂ ਕੀ ਕਰਨਾ ਲਾਈਫ 'ਚ ਤਾਂ ਫਿਰ ਉਹਨਾਂ ਨੇ ਫੈਸਲਾ ਕੀਤਾ ਆ ਬੇਸਡ ਔਨ ਉਹਨਾਂ ਨੇ ਫਰੈਂਡਾਂ ਨੇ ਕੀ ਕੀਤਾ ਆ ਮੇਰੇ ਫਰੈਂਡਾਂ ਨੇ ਆਹ ਕੋਰਸ ਕੀਤਾ ਚਲੋ ਮੈਂ ਵੀ ਆਹ ਕੋਰਸ ਕਰ ਲੈਣਾ ਹੈਨਾ ਐਂਡ ਸੋ ਯੂ ਕੈਨ ਸੀ ਹਾਊ ਈਜ਼ਲੀ ਚਿਲਡਰਨ ਆਰ ਲੈਡ ਸੋ ਇਫ ਜੇ ਇਸ ਚੀਜ਼ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਸਿੱਖੀ ਦੀ ਡਿਸੀਜਨਸ ਜਿਹੜੀ ਉਹਨਾਂ ਦੀ ਲਾਈਫ ਸਟਾਈਲ ਡਿਸੀਜਨਸ ਦੇ ਬੇਸਿਸ ਤੇ ਕਰਨਾ ਆ then that's not good decision making ਹੈਨਾ ਹਾਂਜੀ ਵੈਸੇ ਇਹਦੇ ਚੋਂ ਵੀ ਆ ਜਾਂਦਾ ਨਾ ਕਿ ਜੇ ਅਸੀਂ ਨਾ ਬੱਚੇ ਨੂੰ ਸਿੱਖੀ ਵੇ ਦਿਖਾਇਆ ਤਾਂ ਅਲੋਂਗ ਦਾ ਵੇ ਉਹਦੀ ਜਿਹੜੀ ਕੰਪਨੀ ਆ ਉਹਨਾਂ ਨੂੰ ਕੋਈ ਹੋਰ ਵੇ ਦਿਖਾ ਦੇਣਾ yeah because basically because ਆਪਣੇ ਲੋਕਾਂ ਦੇ ਵਿੱਚ ਹਜੇ ਵੀ ਬਹੁਤ ਵੱਡੀ ਗਲਤ ਫਹਿਮੀ ਆ ਗਲਤ ਫਹਿਮੀ ਇਹ ਆ ਕਿ ਉਹ ਆਪਣਾ ਲਾਈਫ ਜੀ ਸਕਦੇ ਆ ਨਿਤਨੇਮ ਤੋਂ ਬਗੈਰ ਐਂਡ ਇਹ ਜਿਹੜੀ ਗਲਤਫਹਿਮੀ ਇਹ ਆ ਬਿਕਾਜ਼ ਮੈਂ ਤੁਹਾਨੂੰ ਸਟ੍ਰੇਟ ਅਵੇ ਦੱਸ ਦਿੰਦਾ ਹਨਾ ਕਿਹੜਾ ਨਿਤਨੇਮ ਆ ਉਹ ਸਾਰਿਆਂ ਲਈ ਬਣਾਇਆ ਸੀਗਾ ਪਰ ਆਪਣੀ ਕਮਿਊਨਿਟੀ 'ਚ ਏਦਾਂ ਬਣਾਤਾ ਕਿ ਨਿਤਨੇਮ ਅੰਮ੍ਰਿਤਧਾਰੀਆਂ ਲਈ ਆ ਨਹੀਂ ਨਿਤਨੇਮ ਅੰਮ੍ਰਿਤਧਾਰੀਆਂ ਲਈ ਲਾਜ਼ਮੀ ਆ ਪਰ ਹੈਗਾ ਤਾਂ ਸਾਰਿਆਂ ਲਈ ਆ ਹੈਨਾ ਤਾਂ ਫਿਰ ਜੇ ਤੁਸੀਂ ਪੱਬ ਕਲੱਬ ਨੂੰ ਜਾਂਦੇ ਆ ਤੁਹਾਨੂੰ ਜ਼ਿਆਦਾ ਜਪਜੀ ਸਾਹਿਬ ਪਾਠ ਕਰਨਾ ਚਾਹੀਦਾ ਆ ਜੇ ਤੁਹਾਡੇ ਵਿੱਚ ਕ੍ਰੋਧ ਆਉਂਦਾ ਆ ਤੁਹਾਨੂੰ ਜ਼ਿਆਦਾ ਆਨੰਦ ਸਾਹਿਬ ਦਾ ਪਾਠ ਕਰਨਾ ਚਾਹੀਦਾ ਆ ਜੇ ਤੁਸੀਂ ਐਂਕਸ਼ੀਅਸ ਆ ਲਾਈਫ ਦੇ ਵਿੱਚ ਤੁਹਾਨੂੰ ਚੌਪਈ ਸਾਹਿਬ ਦਾ ਪਾਠ ਕਰਨਾ ਚਾਹੀਦਾ ਆ ਸੋ these are that ਜਿਹੜਾ ਨਿਤਨੇਮ is there to solve your problem ਜੇ ਤੁਹਾਨੂੰ ਐਵੇਂ ਪੈਗ ਲਾਈ ਜਾਂਦੇ ਆ ਕਿ ਮੈਨੂੰ ਵਿਸਕੀ ਦੀ ਗਲਾਸ ਪੀਣਾ ਪੈਂਦਾ ਤਾਂ ਮੈਨੂੰ ਨੀਂਦ ਆਉਂਦੀ ਆ ਇਹਦਾ ਮਤਲਬ ਤੁਹਾਨੂੰ ਸੋਹਿਲੇ ਦਾ ਪਾਠ ਕਰਨਾ ਚਾਹੀਦਾ ਹੈ ਹਨਾ ਪੈਗ ਰਹਿਣ ਦੋ ਸੋਹਿਲੇ ਦਾ ਪਾਠ ਕਰੋ then you'll be better off it makes you more healthy because ਆਪਾਂ ਏਦਾਂ ਬਣਾਤਾ ਕਿ ਨਿਤਨੇਮ is a choice ਹਨਾ that's why we have these problems ਹਨਾ ਅੱਗੇ ਤੁਸੀਂ ਦੇਖੋ ਮੁਸਲਮਾਨ ਵੀ ਮੁਸਲਮਾਨ ਜਿਹੜੇ ਜਪਜੀ ਸਾਹਿਬ ਪਾਠ ਕਰਦੇ ਆ ਹਿੰਦੂ ਵੀ ਜਪਜੀ ਸਾਹਿਬ ਪਾਠ ਕਰਦੇ ਆ I'll give you two examples ਜਿਹੜਾ ਜਨਰਲ ਸੀਗਾ ਜਨਰਲ
ਇੱਕ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਸੀ, ਅਯੂਬ ਖਾਨ। ਉਹ ਮੂਲ ਮੰਤਰ ਦਾ ਪਾਠ ਕਰਦਾ ਸੀ। and there's a whole story ਕਿ ਬਚਪਨ ਦੇ ਵਿੱਚ ਸਕੂਲ ਵਿੱਚ ਉਹਨੂੰ ਕੁੱਟ ਪੈਂਦੀ ਸੀ, ਉਹਦਾ ਘਰ ਦੇ ਨਾਲ ਇੱਕ ਅੰਮ੍ਰਿਤਧਾਰੀ ਬੀਬੀ ਸੀ ਕੇਸਕੀ ਵਾਲੀ, ਉਹ ਕਹਿੰਦੀ ਸੀ ਕਿ ਤੂੰ ਮੂਲ ਮੰਤਰ ਕਰਿਆ ਕਰ, ਤੂੰ ਸਕਸੈਸਫੁਲ ਹੋ ਜਾਣਾ। ਅਤੇ ਉਹ ਕਹਿੰਦਾ ਸੀ ਜੇ ਮੈਂ ਕੈਂਬਰਿਜ ਯੂਨੀਵਰਸਿਟੀ ਗਿਆ, ਇਹ ਮੂਲ ਮੰਤਰ ਕਰਕੇ ਸੀਗਾ। ਜਿਹੜੀ ਬੀਬੀ ਦਿੱਲੀ ਦੀ ਸੀਗੀ, ਜਿਹੜੀ ਐਸਟਰੋਨੌਟ ਬਣ ਗਈ ਸੀ and was the first Indian that went into space, ਉਹਦੇ ਨਾਲ ਜਦੋਂ ਉਹਦੀ ਇੰਟਰਵਿਊ ਪੜੋ, ਉਹ ਕਹਿੰਦੀ ਮੇਰਾ ਸੀਕ੍ਰੇਟ ਸੀਗਾ ਕਿ ਮੈਂ ਜਪਜੀ ਸਾਹਿਬ ਪਾਠ ਕਰਦੀ ਹਾਂ। ਜਿਹੜਾ ਨਿਤਨੇਮ was a regional thing, ਕਿ ਰੀਜਨਲੀ ਉੱਥੇ ਸਾਰੇ ਜਪਜੀ ਸਾਹਿਬ ਪਾਠ ਕਰਦੇ ਸੀ। ਹੁਣ ਆਪਾਂ ਏਦਾਂ ਬਣਾਤਾ ਕਿ ਅੰਮ੍ਰਿਤਧਾਰੀ ਜਪਜੀ ਸਾਹਿਬ ਪਾਠ ਕਰਨ, ਅੰਮ੍ਰਿਤਧਾਰੀ ਏਦਾਂ ਕਰਨ, and that's why you have these problems. That's why you have higher levels of domestic violence. That's why you have higher levels of all this. So let me give you an example. ਰਹਿਰਾ ਸਾਹਿਬ ਜੀ ਦਾ ਪਾਠ। ਸੋ ਤੁਸੀਂ ਸਾਰਾ ਦਿਨ ਕੰਮ ਕਰਦੇ ਆ, ਸਾਰਾ ਦਿਨ ਕੰਮ ਕਰਕੇ ਤੁਹਾਨੂੰ ਟ੍ਰੈਫਿਕ ਦਾ ਸਟ੍ਰੈਸ ਆ, ਕੰਮ ਦਾ ਸਟ੍ਰੈਸ ਆ, ਸਾਰਾ ਕੁਝ ਦਾ ਸਟ੍ਰੈਸ। ਸੋ ਦੋ ਤਰ੍ਹਾਂ ਦੇ ਲੋਕ ਆ, ਇੱਕ ਹੁੰਦਾ ਹੈ ਨਾ ਉਹ ਸਾਰਾ ਸਟ੍ਰੈਸ ਜਮਾ ਕਰਕੇ ਘਰ ਆ ਜਾਂਦਾ ਆ, ਅਤੇ ਘਰ ਆ ਕੇ ਆਪਣੇ ਘਰ ਵਾਲੀ ਤੇ ਆਪਣੇ ਬੱਚਿਆਂ ਦੇ ਉੱਤੇ ਉਹ ਸਾਰਾ ਸਟ੍ਰੈਸ ਲਾ ਦਿੰਦਾ ਆ। ਕਦੀ ਕਿਸੇ ਨੂੰ ਝਰਕਾ ਮਾਰੀ ਜਾਣਾ, ਕਦੀ ਕਿਸੇ ਨੂੰ ਝਰਕਾ ਮਾਰਨੀ, ਬਿਕਾਜ਼ ਉਹਨੇ ਉਹ ਸਟ੍ਰੈਸ ਕੱਢਣਾ ਆ। ਦੂਆ ਇਨਸਾਨ ਆ, ਉਹ ਘਰ ਏਦਾਂ ਹੁੰਦਾ ਆ ਅਤੇ ਘਰ ਆ ਕੇ ਉਹਨੇ ਪਹਿਲਾਂ ਰਹਿਰਾਸ ਦਾ ਪਾਠ ਕਰਨਾ ਆ। ਸੋ ਉਹਨੇ ਗੁਰਬਾਣੀ ਰਾਹੀਂ ਉਹ ਸਾਰਾ ਸਟ੍ਰੈਸ ਅਬਜ਼ੋਰਬ ਕਰ ਲੈਣਾ ਆ, ਅਤੇ ਫਿਰ ਐਨ ਆਨੰਦ ਦੇ ਵਿੱਚ ਰਿਲੈਕਸ ਹੋ ਕੇ ਫਿਰ ਬੱਚਿਆਂ ਨੇ ਜਾ ਕੇ ਬਹਿਣਾ ਆ। Who's going to have a more successful marriage and life? ਉਹਨੇ ਹੋਣਾ ਜਿਹੜਾ ਰਹਿਰਾਸ ਦਾ ਪਾਠ ਕਰਦਾ ਹੈ। ਉਹਨੇ ਥੋੜਾ ਹੋਣਾ ਜਿਹੜਾ ਘਰ ਆ ਕੇ ਜਿੰਨਾ ਵੀ ਉਹਦਾ ਮਨ ਦਾ ਸਾਰਾ ਖਲਾਰਾ ਆ, ਉਹ ਸਾਰੇ ਘਰ 'ਚ ਹੀ ਖਲਾਰਾ ਪਾਤਾ, ਹੈਨਾ। ਐਂਡ this is the thing, ਜਿਹੜੀ ਸਿੱਖੀ ਆ is very very simple. Sikhi is very beautiful, and Sikhi is basically, ਜੇ ਤੁਸੀਂ ਸਹੀ ਤਰ੍ਹਾਂ ਐਕਸਪਲੇਨ ਕਰੋ। ਹੁਣ ਜਿਹੜੇ ਲੋਕਾਂ ਨੇ ਇੱਦਾਂ ਦੇ ਆਬਸਟੀਕਲਸ ਆਪਣੇ ਮਾਈਂਡ 'ਚ ਪਾਇਆ ਆ, ਉਹ ਲੋਕ ਆ ਜਿਹੜੇ ਸਿੱਖੀ ਨੂੰ ਸਹੀ ਤਰ੍ਹਾਂ ਸਮਝਦੇ ਨਹੀਂ, ਪਰ ਉਹਨਾਂ ਦੀ ਫਾਲਟ ਨਹੀਂ ਹੈਗੀ, ਬਿਕਾਜ਼ ਆਪਣੇ ਪ੍ਰਚਾਰਕਾਂ ਨੇ ਸਹੀ ਤਰ੍ਹਾਂ ਸਿੱਖੀ ਨੂੰ ਸਮਝਾਇਆ ਨਹੀਂ ਹੈਗਾ, ਹੈਨਾ। ਸੋ ਐਜ਼ ਵੀ ਗੈਟ ਬੈਟਰ, ਜਿੰਨਾ ਚ ਆਪਾਂ ਬੈਟਰ ਹੋਈਏ ਕਿ ਸਿੱਖੀ ਨੂੰ ਸਮਝਾਉਣ ਦੀ। ਸੋ ਸਿੱਖੀ ਇਜ਼ ਅ ਲਾਈਫ ਸਟਾਈਲ which is there to make your lifestyle better. Why would you not want to make your children's lifestyle better? हैना, जे ਤੁਹਾਨੂੰ ਪਤਾ ਆ ਕਿ have a vegetarian diet, if I have a diet with purer food, with less GM food, with less processed food, ਤੁਸੀਂ ਕੀ ਬੱਚਿਆਂ ਨੂੰ ਉਹੀ ਜਿਹੜਾ ਗੰਦ ਆ, ਜਿਹੜਾ ਪ੍ਰੋਸੈਸ ਗੰਦ ਉਹੀ ਖਿਲਾਈ ਜਾਣਾ, ਜਾਂ ਤੁਸੀਂ ਸੋਚਣਾ ਕਿ ਨਹੀਂ ਮੈਂ ਤਾਂ ਹੋਣੀ, ਤਾਂ ਫਿਰ ਮੇਰਾ ਬੱਚਾ ਪਹਿਲਾਂ ਹੀ ਹੈਲਥੀ ਰਹੇ। ਸੋ ਜੇ ਤੁਸੀਂ ਪਹਿਲਾਂ ਆਪਣੇ ਬੱਚਿਆਂ ਨੂੰ ਵਧੀਆ ਹੈਲਥੀ ਫੂਡ ਦੇਣਾ ਆ, ਫਿਰ ਜਿਹੜਾ ਉਹਨਾਂ ਦਾ ਸਾਈਕੋਲੋਜੀਕਲ ਜਿਹੜੀ ਤਿਆਰੀ ਆ ਲਾਈਫ ਲਈ, ਉਹਦੀ ਕਾਹਦੀ ਵੇਟ ਕਰਨੀ ਆ। Why wouldn't you give your child the right psychological environment which is around Gurbani from day one? Hanji. Does that make sense? Hanji Bhai Sahib ji, I think that example was very good ਕਿ ਜੇ ਤੁਹਾਨੂੰ ਪਤਾ ਹੈ ਕਿ ਜੰਕ ਫੂਡ ਇਜ਼ ਬੈਡ ਫॉर ਹੈਲਥ, ਆਪਾਂ ਕਿਉਂ ਜੰਕ ਫੂਡ ਦੇਣਾ, ਕਿਉਂ ਨਾ ਆਪਾਂ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਹੈ ਚੰਗਾ ਫੂਡ ਦੇਈਏ, ਹੈ ਨਾ। That's how the Sikhi lifestyle is. Yeah, I've noticed on the chat it says, should we get 5-year-olds to speak Punjabi at home? We would like them to speak Punjabi, at the same time we don't want them to have the challenges of speaking to peers when they join school. A typical question from immigrant experience. Because ਅਸੀਂ ਇਹ ਚੀਜ਼ਾਂ ਦੇਖੀਆਂ ਹਨ, that's why I said don't think ਮੈਂ ਕਿਸੇ ਨੂੰ put down ਕਰ ਰਿਹਾ, ਇਹ ਨਹੀਂ ਹੈਗਾ। ਇੰਗਲੈਂਡ ਦੇ ਵਿੱਚ ਸੇਮ ਚੀਜ਼ ਸੀ ਕਿ ਪਹਿਲਾ ਜਨਰੇਸ਼ਨ ਅਸੀਂ ਆਪਣੇ ਬੱਚਿਆਂ ਨੂੰ ਹੈ ਨਾ ਗੋਰੇ ਬਣਾ ਦੇਣਾ, ਤਾਂ ਫਿਰ ਇਹਨਾਂ ਨੂੰ ਕੋਈ ਫਰਕ ਨਾ ਪਵੇ ਕੰਮਾਂ ਕਾਰਾਂ 'ਚ, ਹੈ ਨਾ, ਇਹ ਸਾਰੇ ਤਰੱਕੀ ਕਰਨ ਐਕਸੈਟਰਾ। ਆਪਾਂ ਨਹੀਂ ਇਹਨਾਂ ਨੂੰ ਪੰਜਾਬੀ ਸਿਖਾਉਣੀ, ਇਹਨਾਂ ਨੂੰ ਲੋੜ ਹੀ ਨਹੀਂ ਹੈਗੀ ਇਹ ਚੀਜ਼ਾਂ ਤੋਂ, ਸਿੱਧੇ ਬਸ ਗੋਰੇ ਬਣ ਜਾਣ, ਹੈ ਨਾ। ਐਂਡ ਦ ਰਿਐਲਿਟੀ ਇਜ਼ that any ethnic group, any ਕੋਈ ਵੀ ਗਰੁੱਪ ਆ, ਹੈ ਨਾ, ਜਦੋਂ ਤੁਸੀਂ ਉਹਨਾਂ ਦੇ ਕਲਚਰ ਤੋਂ ਬਾਅਦ ਇੱਕ ਹੋਰ ਗਰੁੱਪ ਦੇ ਵਿੱਚ ਪਾ ਦਿਓ, ਉਹਨਾਂ ਦੇ ਕੋਲ ਸਾਈਕੋਲੋਜੀਕਲ ਐਂਡ ਆਈਡੈਂਟਿਟੀ ਇਸ਼ੂਜ਼ ਹੋ ਜਾਂਦੇ ਆ। I'll give you a typical example. You look at the Aborigines in Australia. ਉਹਨਾਂ ਦਾ ਐਬੋਰੀਜਨੀ ਕਲਚਰ ਲੈ ਕੇ ਉਹਨਾਂ ਨੂੰ ਕੱਢ ਕੇ ਉਹਨਾਂ ਨੂੰ ਗੋਰੇ ਬਣਾਉਣ ਦਾ ਕੀਤਾ। ਇਨ ਸੇਮ ਇਨ ਕੈਨੇਡਾ ਯੂ ਹੈਡ ਦ ਇਨੂਇਟਸ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਕਲਚਰ ਚੋਂ ਕੱਢ ਕੇ ਉਹਨਾਂ ਨੂੰ ਗੋਰਿਆਂ ਦੇ ਸਕੂਲਾਂ 'ਚ ਪਾ ਕੇ ਉਹਨਾਂ ਨੂੰ ਬ੍ਰੇਨ ਵਾਸ਼ ਕੀਤਾ ਸੀ, ਏਦਾਂ ਕੱਪੜੇ ਪਾਉਣੇ ਆ, ਏਦਾਂ ਤੁਸੀਂ ਬੋਲਣਾ ਆ, ਆਹ ਸਾਰਾ ਕੁਛ ਤੁਸੀਂ ਏਦਾਂ ਕਰਨਾ ਆ। ਐਂਡ ਫੇਰ ਕੀ ਹੋ ਗਿਆ, they had a whole generation of psychological issues. ਜੇ ਤੁਸੀਂ ਆਪਣੇ ਬੱਚਿਆਂ ਨੂੰ ਏਦਾਂ ਗੋਰੇ ਬਣਾ ਦਿਓ
कि ਉਹਨਾਂ ਨੂੰ ਕੋਈ ਚੀਜ਼ ਨਹੀਂ, ਸਿੱਖੀ ਦੀ ਕੋਈ ਲੋੜ ਨਹੀਂ, ਪੰਜਾਬੀ ਦੀ ਕੋਈ ਲੋੜ ਨਹੀਂ, ਆਪਣੇ ਕਲਚਰ ਨੇ. End of the day, they go to school, they're still not white, they're still brown. So isn't it better you be proud of who you are rather than pretend to be something that you're not? What's the point of that? And if you look at anyone that is actually, the younger the child learns words from multiple languages, the more bilingual, the more intelligent, because ਜਿਹੜਾ ਬੱਚਾ ਹੈ ਨਾ multiple languages ਬੋਲ ਸਕਦਾ ਹੈ ਨਾ, their mind is more adaptable. So I'll give you an example. I speak 6 languages. So I speak English, I speak Punjabi, I can speak a bit Hindi, I can speak a bit Urdu, I can speak Korean, and I can speak French. So I can speak 6 languages. That is very important in today's workplace, that you are adaptable. So at a young age, so my children, not only are they learning English and Punjabi, but they're also learning Mandarin, and they're also learning French at school. And Magyasi, they should learn Mandarin, because in a globalized environment, je thode bache can speak to the largest population centers on this earth, which is basically India and the sub-Asian. So je unan Punjabi on the earth, they can speak to them, and they can speak Mandarin, and they can also speak English, then they can work in a globalized world. So with my Mirat and Salanda, the others are all grown up now, and we intentionally teach him these words from multiple languages. But most importantly, we teach him words from the Guru Granth Sahib. Because this age, from 18 months to 10 saal, is the which thode bachya ne sab to jyada vocabulary sikhni hai. Their mind learns more in this age, between 18 months and 3 years, than any other time in their life. ਤਾਂ ਫਿਰ ਜਿਹੜਾ ਫਾਊਂਡੇਸ਼ਨ ਤੁਸੀਂ ਇਸ ਏਜ ਦੇ ਵਿੱਚ ਬੱਚਿਆਂ 'ਚ ਪਾ ਦੂੰਗੇ, your children, on ਇੰਗਲੈਂਡ ਦੇ ਵਿੱਚ ਇਹਨਾਂ ਕੋਲ ਇੱਕ ਬਹੁਤ ਵੱਡੀ ਪ੍ਰੋਬਲਮ ਆ. ਪ੍ਰੋਬਲਮ ਇਹ ਆ ਕਿ ਇੰਗਲਿਸ਼ is seen as a world language. ਸੋ ਇੱਥੇ ਦੇ ਜਿਹੜੇ ਗੋਰੇ ਬੱਚੇ ਆ, ਉਹ ਦੂਈ ਭਾਸ਼ਾਵਾਂ ਸਿੱਖਦੇ ਨਹੀਂ ਹੈਗੇ. ਸੋ ਉਹਦੇ ਨਾਲ ਗਵਰਨਮੈਂਟ ਆਪ ਐਡਮਿਟ ਕਰਦੀ ਆ ਕਿ ਇੰਗਲਿਸ਼ children, they're one dimensional brain. ਹੁਣ ਜਿਹੜੇ ਅਸੀਂ ਆ, because ਅਸੀਂ ਪੰਜਾਬੀ ਵੀ ਬੋਲ ਲੈਂਦੇ ਆ, and we can, so it's very easy. ਤੁਸੀਂ ਦੇਖੋ, I'm going from one language to another. ਮੈਂ ਥੋੜੇ English ਵੀ ਬੋਲੀ ਜਾਣਾ, ਥੋੜੇ Punjabi, and it's totally natural. ਬਹੁਤ ਸਾਰੇ ਲੋਕ ਕਰ ਨਹੀਂ ਸਕਦੇ ਇਦਾਂ. Then Bhai Sahib, do you tell the kids ke bhai ye jada word this is from French language and this one is from Punjabi, this is from English? Ida das diyo tusi bachyan nu? Yeah, you can do, but I intentionally teach people in so for example, I could just say, Entschuldigung, zum Bahnhof bitte. I'm speaking German to you now. So, it's a good skill to be able to speak multiple languages. But at a young age, you put the vocabulary. Je tusi 12-13 ਸਾਲਾਂ ਦੇ ਵਿੱਚ ਸਕੂਲ ਸ਼ੁਰੂ ਕਰਦੇ ਆ to speak in French, German, ਉਦੋਂ ਸ਼ੁਰੂ ਕਰਦੇ, then children struggle. In the same way, ਮੇਰਾ generation struggle ਕਰਦਾ ਸੀ, because ਸਾਨੂੰ 11, 12, 13 ਸਾਲਾਂ ਦੇ ਵਿੱਚ ਸਾਨੂੰ ਪੰਜਾਬੀ ਸਿਖਾ ਲੈਣਾ ਪਿਆ ਸੀ in Punjabi schools. ਤਾਂ ਫਿਰ ਜਿਹੜੇ ਪਹਿਲਾਂ ਏਜ ਦੇ ਵਿੱਚ ਬੱਚੇ ਸਿੱਖ ਜਾਂਦੇ ਆ, they're more adaptable. So stop thinking like Gore. Stop thinking like asi kidna adapt, because as an immigrant, you're still trying to fit in. What I'm trying to say to you is stop trying to fit in, be proud of who you are, and show other people, just be like us and accept. And when you start becoming like that, and as a mass level in community in Australia, you speak like that, they will accept. So मैं तो an example दे देना. ਜਦੋਂ ਤੁਹਾਡੇ ਹੁਣ ਕੈਨੇਡਾ ਦੇ ਵਿੱਚ, you have so many words. on ਇੱਕ YouTube video ਮੈਂ ਸ਼ੇਅਰ ਕੀਤਾ ਸੀ just this week. ਗੁਰਰਤਨ ਨੇ ਕੀਤਾ ਸੀ from Toronto, ਜਿਹੜਾ ਜਗਮੀਤ ਦਾ brother ਆ. ਹਾਂਜੀ, ਉਹ ਕਹਿੰਦਾ ਇੱਥੇ ਗੋਰਿਆਂ ਨੇ ਕਹਿੰਦੇ ਮੇਰਾ ਨਾਂ ਨਹੀਂ ਬੋਲ ਸਕਦੇ, ਹਨਾ, ਮੇਰਾ ਨਾਂ ਤਾਂ ਹੋਰ ਨਾਂ ਬਣਾ ਦਿੰਦਾ ਗੋਰਿਆਂ ਦਾ ਨਾਂ. so let's say ਤਜਿੰਦਰ ਨੂੰ ਟੌਮੀ ਬਣਾਤਾ, ਹਨਾ, ਪਰ ਅਸੀਂ ਇੱਥੇ ਆ ਕੇ ਸਚਕੂਨ ਸਿੱਖ ਲਿਆ, ਜਿਹੜਾ ਉਹਨਾਂ ਦਾ ਸਟੇਟ ਦਾ ਨਾਂ ਆ. ਅਸੀਂ ਇੱਥੇ ਟਵਾਸੀਅਨ ਸਿੱਖ ਲਿਆ, ਜਿਹੜਾ ਉਹਨਾਂ ਦਾ ਇਲਾਕਾ ਦਾ ਨਾਂ ਆ. ਉਹ ਵਰਡ ਸੌਖੇ ਆ ਜਾਂ ਸਾਡਾ ਨਾਂ ਸੌਖਾ ਆ, ਹੈਨਾ. ਸੋ when we talk to ਗੋਰੇ, ਪਹਿਲਾਂ ਸਾਡੀ ਕਮਿਊਨਿਟੀ 'ਚ ਵੀ ਬਹੁਤ ਸੀ, ਹਨਾ, ਕਿ ਉਹਨਾਂ ਨੇ ਗੋਰਿਆਂ ਦੇ ਨਾਂ ਰੱਖ ਲੈਣੇ, ਹੈਨਾ. ਫਿਰ ਬਾਅਦ 'ਚ ਕੀ ਹੋਇਆ, ਲੋਕਾਂ ਨੇ ਸੋਚਿਆ ਯਾਰ we're not ਗੋਰੇ,
एंड असी जो सारे तो बड़े देखते सी कि वो गोरे किद्दां बनते सी, पर पता ही सी हुण मैनू कही आ जो बिजनेस मीटिंग च उन्होंने मैनू आके कहना कि माय नेम्स टॉम गिल, मैं पहला ही उन्हें कहना कि भाई व्हाट्स योर एक्चुअल नेम, फिर वो मुस्कुरा लेंदे, थोड़ा जिहा संग आउंदी उन्होंने, एंड आई से look, stop pretending to be a gora, है ना, and in UK they call them coconuts, है ना, which means that brown on the outside and white on the inside, है ना, that's what they call them. So basically ਜੇ ਤੁਸੀਂ ਏਦਾਂ ਕਰੋ ਹੈ ਨਾ, your children are going to get psychological issues because ਤੁਸੀਂ ਆਪਣੇ ਬੱਚਿਆਂ ਨੂੰ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਆ ਜੋ ਹੈ ਨਹੀਂ ਗੇ. What is better, you make your children confident, ਉਹਨਾਂ ਨੂੰ confident ਬੱਚੇ ਬਣਾਓ ਅਤੇ ਉਹਨਾਂ ਨੂੰ ਸਿਖਾਓ ਕਿ globalized world ਦੇ ਵਿੱਚ ਕਿੱਦਾਂ ਕੰਮ ਕਰਨਾ ਹੈ. So ਮੇਰੇ ਬੱਚਿਆਂ ਨੂੰ ਪਹਿਲਾਂ ਹੀ ਪਤਾ, for example, I've got business interests in Punjab, I've got business interests in UK, and I've got business interests in Canada. I own properties and various other things in various places. So I'm already operating in multiple countries. Every generation is going to do more of that. ਜੇ ਤੁਸੀਂ ਸੋਚਦੇ ਆ ਹਨਾ ਕਿ ਤੁਹਾਡੇ ਬੱਚਿਆਂ ਨੇ ਸਿਰਫ ਇੱਥੇ ਮੈਲਬਰਨ ਜਾਂ ਸਿਡਨੀ ਦੇ ਵਿੱਚ ਕੰਮ ਕਰਨਾ, that's wrong. They're going to be doing business with China, they're going to be going to America, they're going to be going to Canada, they're going to be coming to UK, and they might in their lifetime live in 4 or 5 different countries. That is very normal, you know? And your children are not going to do 1 degree at university, they're going to do multiple. I've got 3 degrees at university, and that's part of living in a globalized world, and learning is becoming more accessible. Travel is more accessible. So stop making them like Melbourne people, but then Melbourne people are only Irish people or English people or Scottish people that came there 50 to 100 years ago. If you look at a picture of Melbourne 150 years ago, ਤੁਸੀਂ ਦੇਖਣਾ ਉੱਥੇ 2-3 ਘਰ ਹੋਣੇ ਆ ਤੇ basically ਉੱਥੇ ਮਾਰਾ ਜਿਹਾ ਉੱਥੇ ਕੋਈ ਛੱਪਰ ਜਾਣਾ. In fact, I remember reading something on Melbourne where they said actually Melbourne was called Batmania. ਤੁਹਾਨੂੰ ਪਤਾ ਹੈ ਕਿ ਤੁਹਾਡਾ ਸ਼ਹਿਰ ਦਾ ਨਾਮ Batmania? Because one of the original founders of your share was a man called Mr. Bat. ਫਿਰ ਲੋਕਾਂ ਨੇ ਕਿਹਾ ਇਹ ਤਾਂ ਥੋੜਾ ਜਿਹਾ ਸ਼ਰਮ ਆਉਂਦੀ ਆ ਨਾ, ਤੇ ਉਹਨਾਂ ਨੇ ਫਿਰ ਨਾਂ ਬਦਲਤਾ, ਮੈਲਬਰਨ ਰੱਖਤਾ, ਹੈ ਨਾ? So go back and do some research on what Melbourne was actually like. So the world is globalized, the world is changing, new cities are being created all over the place. Yesterday I was talking to a guy from Saudi Arabia, and he was telling me a new city that they're building which is going to be twice as big as Dubai. And new cities are being created everywhere, and your children are going to have mass opportunities, so they should be as bilingual as possible, ਜਿੰਨੇ ਮਰਜ਼ੀ languages. And ਸਭ ਤੋਂ ਸੌਖੀ language ਉਹਨਾਂ ਨੂੰ ਤੁਸੀਂ ਪੰਜਾਬੀ ਸਿਖਾ ਸਕਦੇ. ਜੇ ਤੁਸੀਂ ਪੰਜਾਬੀ ਸਿਖਾਤੀ, once you teach a child one language, and for them to go on to 4 or 5 languages is very easy. Which is why in UK schools, if you do law or medicine, they intentionally teach you Latin first. Because बहुत सारे ਜਿਹੜੇ words in law and medicine come from Latin. So understand how languages work. And if you teach a child Punjabi, they can very easily speak Urdu, they can very easily speak Hindi, because they're related languages. Does that make sense? ਹਾਂਜੀ ਭਾਈ ਸਾਹਿਬ ਜੀ, ਇਹ I think good answer for this question. ਆਪਣਾ ਭਾਈ ਸਾਹਿਬ ਜੀ next question ਹੈਗਾ ਜੀ, why should I take Amrit if my husband is good in his heart and we both are doing good deeds? My kids like Punjabi culture, like Bhangra Gidda, but what is wrong with that? Okay, there's a big issue in a lot of children where they are confused on who they are. ਉਹਨਾਂ ਨੂੰ ਪਤਾ ਨਹੀਂ ਹੈਗਾ ਅਸੀਂ ਕੌਣ ਆ. And ਉਹ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਸੋਚਦੇ ਆ ਕਿ ਜਿਹੜਾ ਪੰਜਾਬੀ ਕਲਚਰ ਤੇ ਸਿੱਖੀ ਸੇਮ ਚੀਜ਼ ਆ. And ਪੰਜਾਬੀ ਕਲਚਰ ਤੇ ਸਿੱਖੀ ਨਹੀਂ, this not. And I have specific lectures ਜਿਹਦੇ ਵਿੱਚ I list ਆ ਪੰਜਾਬੀ ਕਲਚਰ ਆ ਸਿੱਖੀ ਕਲਚਰ ਆ. For example, ਸਿੱਖੀ ਦੇ ਵਿੱਚ every gender is treated the same. ਗੁਰਬਾਣੀ ਦੇ ਵਿੱਚ ਕੋਈ gender ਦੀ ਗੱਲ ਨਹੀਂ ਹੁੰਦੀ. ਰਹਿਤਨਾਮਿਆਂ ਦੇ ਵਿੱਚ ਕੋਈ ਜੈਂਡਰ ਨਹੀਂ ਗੱਲ ਹੁੰਦੀ. ਜੇ ਕੋਈ ਫੀਮੇਲ ਆ ਜਾਂ ਮੇਲ ਆ, ਰਹਿਤ, ਨਿਤਨੇਮ, ਅੰਮ੍ਰਿਤ ਸਾਰਿਆਂ ਦਾ ਸੇਮ ਆ. ਸਾਰੇ ਸੇਵਾ ਸਾਰੇ ਕਰ ਸਕਦੇ ਆ. ਬੀਬੀ ਸਾਰੀਆਂ ਸੇਵਾ ਕਰ ਸਕਦੀਆਂ ਰਿਗਾਰਡਲੈਸ ਜੋ ਸੰਤ ਸਮਾਜ ਜਾਂ ਉੱਥੇ SGPC ਕਰਦੀ ਆ.
I'm talking about Jire Narol Gurmat Ansar. Basically, there's no gender in Sikhi. In Punjabi culture, there is gender differences. Girls are taught different to boys, and in the cultural experience of it. And in Punjabi culture, you will get Bhangra, you will get other things. In Gurmat, you get basically ਕਿ ਉਹ ਕਹਿੰਦੇ ਭੰਗੜਾ ਪਾਉਣ ਦੀ ਕੀ ਲੋੜ ਆ ਤੁਸੀਂ ਆਪਣੇ ਮਨ ਨੂੰ ਨਚਾਓ ਉਹ ਵੀ ਨਾਮ ਦੇ ਰੰਗ ਦੇ ਵਿੱਚ so there is no Bhangra in Gurmat so Gurmat ਅਤੇ Punjabi culture ਦਾ ਕਿਹੜਾ difference ਆ ਇਹ you need to educate your children and allow them to make choices ਜਿਹੜੇ ਤੁਹਾਡੇ ਬੱਚੇ ਆ ਇਹ ਨਹੀਂ ਹੋਣਾ ਕਿ ਉਹਨਾਂ ਨੇ ਸਿਰਫ ਪੰਜਾਬੀ ਹੋਣਾ ਜਾਂ ਉਹਨਾਂ ਨੇ ਸਿਰਫ ਸਿੱਖ ਹੋਣਾ ਜਾਂ ਉਹਨਾਂ ਨੇ ਸਿਰਫ ਆਸਟ੍ਰੇਲੀਅਨ ਹੋਣਾ we have these choices. And what you're going to find is they're going to take the best from being Australian, they're going to take the best from being Sikh, and the best from being Punjabi. And ਉਹਨਾਂ ਨੇ ਇੱਕ ਆਪਣਾ subculture ਬਣਾ ਲੈਣਾ. So for example, ਅਸੀਂ ਇੱਥੇ ਇੰਗਲੈਂਡ ਦੇ ਅੰਮ੍ਰਿਤਧਾਰੀ ਆ, but we love Premier League and we love football. Everyone in UK, we love football. You go to Canada, they love hockey. In Canada, ਜਿਹੜਾ ਹਾਕੀ ਦਾ ਸਾਰਾ ਦੁਆ ਆ ਜਿਹੜੇ ਕਹਿੰਦੇ ਹੁੰਦੇ ਆ ਸਾਰਾ ਜਿਹੜਾ ਉਹ ਦਿਖਾਉਂਦੇ ਉਹ ਵੀ ਪੰਜਾਬੀ ਚ ਹੀ ਆ ਹਨਾ ਹਰ ਨਾਰਾਇਣ ਸਿੰਘ ਕਰਦਾ ਆ ਉਹਨੇ ਪੰਜਾਬੀ ਦਾ ਸਾਰਾ ਕਰਦਾ and that is one of the best ways that children of Canada have learned Punjabi because oh Punjabi the which they watch hockey and so they pick up all the words and so it was these kind of things that make a big difference to the way your children think so in terms of your children learning you're going to realize they're going to create their own subculture of part being Australian part being Sikh and part being Punjabi and that is normal every culture evolves ठीक है भाई don't think of that as a negative thing हाँ जी ठीक है जी भाई साहब अपना अगला सवाल है a teenage girl had a physical relationship with someone but she later realized that whatever happened was wrong and shouldn't have happened but when her parents found this out they beat her and told her that she brought shame to the family and was a disgrace how the parents could have handled this situation I think you're going to find ਕਿ ਇਹ ਤੁਹਾਡੇ ਬਹੁਤ ਸਾਰੀਆਂ ਤੁਹਾਡੇ ਵਿੱਚ ਹੋਣਾ ਹੈ many of you ਜੇ ਤੁਸੀਂ ਹੁਣ ਨਾ ਆਪਣੇ ਬੱਚਿਆਂ ਨੂੰ ਸੰਭਾਲੋ ਜਿੱਦਾਂ ਮੈਂ ਲਾਸਟ ਵੀਕ ਕਿਹਾ ਸੀਗਾ ਤਾਂ ਬਹੁਤ ਸਾਰੇ ਤੁਹਾਡੇ ਫੈਮਲੀਆਂ ਦੇ ਵਿੱਚ ਜਿਹੜੇ ਹੁਣ ਜੱਜ ਕਰਦੇ ਆ ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ in the 1980s ਬ੍ਰੈਡਫੋਰਡ ਦੇ ਵਿੱਚ ਕੇਸ ਹੋਇਆ ਸੀਗਾ ਜਿਹੜਾ ਇੱਕ ਕੁੜੀ ਮੁਸਲਮਾਨਾਂ ਨਾਲ ਭੱਜ ਗਈ ਸੀ ਬਿਕਾਜ਼ ਮੁਸਲਮਾਨ ਗਰੂਮਿੰਗ ਕਰਦੇ ਆ ਐਂਡ ਮੈਨੂੰ ਯਾਦ ਆ ਇੱਕ ਬੰਦਾ ਉਹ ਬਹੁਤ ਬੋਲਦਾ ਸੀ ਕਿ ਉਹ ਉਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਆ ਪੰਜਾਬੀ ਕਮਿਊਨਿਟੀ 'ਚ ਉਹ ਗੱਲਾਂ ਕਰਦੇ ਸੀ ਕਿ ਉਹ ਫੈਮਿਲੀ ਦਾ ਇੰਨਾ ਸਤਿਆਨਾਸ਼ ਆ ਹੋ ਗਿਆ ਉਹ ਹੋ ਗਿਆ 15 ਸਾਲ ਬਾਅਦ ਉਹਦੀ ਆਪ ਦੀ ਕੁੜੀ ਭੱਜ ਗਈ ਸੀ ਮੁਸਲਮਾਨਾਂ ਨਾਲ and my parents actually said to me ਕਿ ਕਿਹੜੇ ਕਰਮ ਆ ਹਨਾ ਤੁਸੀਂ ਆਪਣੇ ਸਿਰ ਦੇ ਉੱਤੇ ਰੱਖਦੇ ਦੂਸਰਿਆਂ ਦੇ ਬੋਲੀ ਜਾਣਾ ਹਨਾ ਇਹ ਨਹੀਂ ਦੇਖਣਾ ਕਿ ਉਹ ਕਰਮ ਤੁਹਾਡੇ ਤੇ ਵੀ ਵਾਪਸ ਆ ਸਕਦੇ ਆ so you have to be very careful in how you behave as a community stop being a judgmental community ਹਨਾ reality is every ਘਰ ਦੇ ਵਿੱਚ ਪ੍ਰੋਬਲਮਾਂ ਹੋਣੀਆਂ ਆ it's better to be a supportive community than a judgmental one ਸਮਾਂ ਤੇ ਬਹੁਤ ਸਾਰੇ ਜਿਹੜੇ ਬੱਚੇ ਆ ਜਿਨ੍ਹਾਂ ਨੇ ਗਲਤ ਡਿਸੀਜਨਸ ਬਣਾਏ ਆ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਮੇਰੇ ਬੱਚਿਆਂ ਨਾਲ ਆ ਕੇ ਗੱਲ ਕਰੋ we've gone there in a non-judgmental way ਬੱਚਿਆਂ ਨਾਲ ਗੱਲ ਕੀਤੀ ਬਾਅਦ ਬੱਚੇ ਸਾਰੇ ਠੀਕ ਹੋ ਗਏ so sometimes people learn more by making mistakes children are like that even you as parents may be like that ਤੁਸੀਂ ਵੀ ਸ਼ਾਇਦ ਆਪਣੇ ਮਾਪਿਆਂ ਨੂੰ ਜਾਂ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਬਹੁਤ ਕੁਛ ਕਿਹਾ ਬਾਅਦ ਪਛਤਾਇਆ ਹਨਾ some people only learn the hard way ਹਨਾ but the reality ਇਹ ਆ ਕਿ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਕਲਚਰ ਦੇ ਵਿੱਚ ਤੁਹਾਡੇ ਨਿਆਣਿਆਂ ਨੇ grow up ਕਰਨਾ ਆ ਉਸੇ ਕਲਚਰ ਅਨੁਸਾਰ ਉਹਨਾਂ ਦਾ ਬਿਹੇਵੀਅਰ ਹੋਣਾ ਜੇ ਤੁਸੀਂ ਨਹੀਂ ਆਪਣੇ ਬੱਚਿਆਂ ਨੂੰ ਗੁਰਮਤ ਤੇ ਰਹਿਤ ਬਾਰੇ ਦੱਸੋਗੇ ਤਾਂ ਤੁਹਾਡੇ ਬੱਚਿਆਂ ਨੇ ਉਹੀ ਕੰਮ ਕਰਨਾ ਜਿਹੜੇ ਆਸਟ੍ਰੇਲੀਅਨ ਲੋਕਾਂ ਬੱਚੇ ਕਰਦੇ ਆ ਅਤੇ ਆਸਟ੍ਰੇਲੀਅਨ ਦੇ ਬੱਚੇ ਤੇ ਇੰਗਲੈਂਡ ਦੇ ਬੱਚੇ ਆ same by the age of 15 to 16 they are sexually active that is normal same happens in California ਮੈਨੂੰ ਕੈਲੀਫੋਰਨੀਆ ਮੈਂ ਉੱਥੇ ਕੈਂਪ ਕੀਤਾ ਸੀ ਮੈਂ 2-3 ਉੱਥੇ ਲੈਕਚਰ ਕੀਤੀ ਸੰਗਤ ਨੇ ਬਹੁਤ ਲਾਈਕ ਕੀਤਾ ਬਹੁਤ ਸਾਰੀ ਸੰਗਤ ਉਹ ਨਾਪੀ ਸੀਗੀ
And ਫਿਰ ਕਈ ਪੈਰੈਂਟਾਂ ਨੇ ਮੇਰੇ ਨਾਲ ਪੈਸਿਫਿਕ ਕਿਹਾ ਸੀ ਕਿ ਵੀਰ ਜੀ ਅੱਜ ਦੇ ਲੈਕਚਰ ਦੇ ਵਿੱਚ talk about sexualized behavior in children, ਉਹ ਕਹਿੰਦੇ ਸਾਡੇ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਪਰ ਕੋਈ ਗੱਲ ਨਹੀਂ ਕਰਦਾ ਇਹਦੇ ਬਾਰੇ। So you have to accept ਕਿ ਤੁਹਾਡੇ ਮੈਲਬਨ ਦੇ ਬੱਚਿਆਂ ਦੇ ਵਿੱਚ ਜੇ ਤੁਸੀਂ ਉਹਨਾਂ ਨੂੰ ਗੋਰੇ ਹੀ ਬਣਾਉਣਾ, ਜਿੱਦਾਂ I said about coconuts, ਤਾਂ ਉਹਨਾਂ ਨੇ ਉਹੀ ਕੰਮ ਕਰਨੇ ਆ। So the way you stop that behavior is you got to teach them about gurmat. But ਜੇ ਕੋਈ ਬੱਚੇ ਨੇ ਕਰ ਵੀ ਦਿੱਤਾ, don't judge him. Some of our best Gursikhs, or because ਮੈਂ ਤੁਹਾਨੂੰ ਕਿਹਾ majority ਜਿਹੜੇ ਇੰਗਲੈਂਡ ਦੇ Gursikh ਸੀ, ਅਸੀਂ ਮੋਨੇ ਸੀ ਪਹਿਲਾਂ, ਖਾਸ ਕਰਕੇ ਜਿਹੜੇ ਸਾਰੇ ਐਕਟਿਵ ਆ, ਸਰਦਾਸ, ਮਨਵੀਰ, ਜੇ ਤੋਂ ਤੁਸੀਂ ਸੰਥਿਆ ਲੈ ਰਹੇ ਆ, ਜਗਰਾਜ, ਵਿਜੇ, ਸਾਰੇ ਅਸੀਂ ਪਹਿਲਾਂ ਸਾਡੇ ਕੋਲ ਕੇਸ ਨਹੀਂ ਹੈਗੇ ਸੀ। So reality is sometimes ਜਿਹੜੇ ਅੱਜ ਗਲਤੀਆਂ ਕਰਦੇ ਆ ਕੱਲ ਨੂੰ ਤੁਹਾਡੇ ਬੈਸਟ ਸੇਵਾਦਾਰ ਹੋਣੇ। So don't judge anybody, है ना? So I could tell you so many stories, but अपना फिर सारा time है तो लंघ जाना। ठीक है भाई साहब जी, I think this answer was sufficient, जिस तरह ਤੁਸੀਂ ਇਸ question ਦਾ answer ਦਿੱਤਾ ਜੀ। ਆਪਣਾ ਭਾਈ ਸਾਹਿਬ ਇਹਦੇ ਨਾਲ ਰਲਦਾ ਮਿਲਦਾ ਹੀ ਅਗਲਾ ਸਵਾਲ ਹੈ, what steps can we take as parents to ensure our children don't fall into boyfriend girlfriend issues? I think ਕਾਫੀ ਰਲਦਾ ਮਿਲਦਾ ਜੋ ਤੁਸੀਂ already ਦੱਸ ਚੁੱਕੇ। Okay, just to finish off on that last point, ਇੱਕ ਮੈਂ story ਤੁਹਾਨੂੰ ਦੱਸੂਗਾ ਕਿ ਇੱਥੇ ਇੱਕ ਚੀਜ਼ ਹੁੰਦੀ grooming, ਹੈ ਨਾ? ਪਰ ਇੱਥੇ ਸਾਨੂੰ ਪਤਾ grooming ਹੁੰਦੀ ਆ because ਅਸੀਂ ਜਾਗਦੇ ਆ। ਜਦੋਂ ਮੈਂ ਖਾਲਸਾ ਕੈਂਪ ਆਇਆ ਸੀ, in the last one ਜਦੋਂ ਮੈਂ ਆਇਆ ਸੀ, which I think was about 3 or 4 years ago, ਮੈਨੂੰ ਉਦੋਂ ਪਤਾ ਲੱਗ ਗਿਆ ਕਿ ਆਸਟ੍ਰੇਲੀਆ ਦੇ ਵਿੱਚ ਵੀ ਗਰੂਮਿੰਗ ਹੁੰਦੀ ਹੈ। ਪਰ ਤੁਹਾਨੂੰ ਪਤਾ ਨਹੀਂ because ਤੁਸੀਂ ਹਜੇ ਨਵੇਂ ਆ ਜਾਂ ਤੁਸੀਂ ਹਜੇ ਕਮਿਊਨਿਟੀ you are not, but I picked up on it. So ਉੱਥੇ ਇੱਕ ਬੀਬੀ ਸੀ and she came to me, and ਜਿੱਦਾਂ ਬਹੁਤ ਸਾਰੇ in camps ਉਹ ਪ੍ਰਾਈਵੇਟ ਗੱਲਾਂ ਸਾਡੇ ਨਾਲ ਕਰੂਗੇ, ਹਨਾ? and ਉਹ ਅਸੀਂ ਉਹਨਾਂ ਨੂੰ ਐਡਵਾਈਸ ਦਿੰਨੇ ਹੁੰਦੇ ਆ and then we forget it because ਇੰਨੇ ਲੋਕ ਸਾਡੇ ਕੋਲ ਆਉਂਦੇ ਆ to do private ਗੱਲਾਂ, if you remember them all, you would have psychological issues, and ਅਸੀਂ ਅਰਦਾਸ ਕਰ ਦਈਦੀ and it goes, ਹਨਾ? because why you want to carry other people's power on your shoulders, ਹਨਾ? but there's one ਬੀਬੀ, ਬਹੁਤ nice ਬੀਬੀ ਸੀ, ਉਹ ਸਿੱਖੀ ਬਾਰੇ ਸੋਚਣ ਨਾ ਪਈ ਸੀ, she's not come from a Sikhi background in a family, ਪਰ ਉਹ ਕਹਿੰਦੀ ਸੀ ਮੇਰੀ ਸਿਸਟਰ ਦਾ ਡਿਵੋਰਸ ਹੋ ਗਿਆ ਸੀ, ਉਹ she was quite educated, ਉਹਨੂੰ ਏਦਾਂ ਪਿੰਡੂ ਬੰਦੇ ਨਾਲ ਵਿਆਹ ਕਰਤਾ, ਉਹ ਬਸ ਉਹਨੂੰ ਸਮਝਦਾ ਨਹੀਂ ਸੀਗਾ, and this is the thing, ਆਪਣੇ ਲੋਕ ਨਾ ਬਾਹਰ ਭੇਜਣ ਲਈ ਆਨੰਦ ਕਾਰਜ ਕਰ ਦਿੰਦੇ ਕਿਸੇ ਦਾ, ਜਾਂ ਉਹ ਇਹ ਨਹੀਂ ਦੇਖਦੇ ਕਿ ਉਹ ਕੰਪੈਟੀਬਲ ਆ ਜਾਂ ਨਹੀਂ, ਹੈ ਨਾ? and compatibility is very important. So basically ਉਹ ਕੁੜੀ ਦਾ ਵਿਆਹ ਹੋ ਗਿਆ, ਇੱਥੇ ਆ ਕੇ ਉਹਨੂੰ ਕੁੱਟਦਾ ਰਹਿੰਦਾ ਸੀ, ਉਹਨੇ ਉਹਨੂੰ ਛੱਡਤਾ। ਫਿਰ ਉਹ ਮੈਨੂੰ ਕਹਿੰਦੀ ਸੀ ਕਿ ਉਹ ਹੁਣ ਡੇਟਿੰਗ ਸਾਈਟਾਂ ਤੇ ਜਾਂਦੀ ਸੀ because ਉਹ ਕਹਿੰਦੀ ਪੰਜਾਬੀ ਕਮਿਊਨਿਟੀ ਤਾਂ ਮੈਨੂੰ ਸ਼ਨ ਕਰਤਾ, ਪੰਜਾਬੀ ਕਮਿਊਨਿਟੀ ਤਾਂ ਮੈਨੂੰ ਕਹਿੰਦੇ ਆ ਕਿ ਤੇਰਾ ਤਾਂ you're a divorcee, ਮੈਨੂੰ ਤਾਂ they look down on me. ਫਿਰ ਉਹਨੇ ਕੀ ਕੀਤਾ, she went on dating sites and now ਉਹ ਮੁਸਲਮਾਨਾਂ ਨਾਲ ਡੇਟਿੰਗ ਕਰਦੀ ਹੈ, ਹੈਨਾ? ਹੁਣ ਮੁਸਲਮਾਨਾਂ ਨੂੰ ਚਾਹੀਦੇ, ਅਤੇ ਮੈਂ ਪਹਿਲਾ ਸਵਾਲ ਉਹ ਬੀਬੀ ਨੂੰ ਪੁੱਛਿਆ ਕਿ ਤੂੰ ਜਾ ਕੇ ਹੁਣ ਉਹਨੂੰ ਪੁੱਛ ਕਿ ਉਹ ਮੁਸਲਮਾਨ ਮੈਰਿਡ ਆ ਤੇ ਉਹਦੇ ਕੋਲ ਬੱਚੇ ਆ ਜਾਂ ਨਹੀਂ, ਹੈ ਨਾ? ਮੈਂ ਉਦੋਂ ਹੀ ਇਹ ਗੱਲ ਪੁੱਛੀ ਉਹਨੂੰ ਜਦੋਂ ਉਹਨੇ ਮੈਨੂੰ ਉਹ ਗੱਲ ਦੱਸੀ। ਦੂਸਰੇ ਦਿਨ ਉਹ ਵਾਪਸ ਆਈ ਮੇਰੇ ਕੋਲ ਰੋਂਦੀ, ਉਹ ਕਹਿੰਦੀ ਹਾਂ ਮੈਂ ਸਿਸਟਰ ਨੂੰ ਫੋਨ ਕੀਤਾ, ਮੈਂ ਉਹਨੂੰ ਪੁੱਛੀ, ਉਹ ਕਹਿੰਦੀ ਮੇਰੇ ਸਿਸਟਰ ਨੇ ਉਹਨੂੰ ਕਦੀ ਇਹ ਸਵਾਲ ਹੀ ਨਹੀਂ ਪੁੱਛਿਆ। ਉਹ ਕਹਿੰਦਾ ਬਿਕਾਜ਼ ਤੂੰ ਮੈਨੂੰ ਕਿਹਾ ਸੀ, ਮੈਂ ਉਹਨੂੰ ਕਿਹਾ ਸੀ, ਉਹਨੇ ਹੁਣ ਉਹਨੂੰ ਪੁੱਛਿਆ, ਉਹਨੇ ਫਿਰ ਐਡਮਿਟ ਕੀਤਾ ਹਾਂ ਮੇਰੇ ਕੋਲ ਵਾਈਫ ਆ, ਮੇਰੇ ਕੋਲ ਬੱਚੇ ਆ, you're my affair on the side, and ਇਹਨੂੰ ਕਹਿੰਦੇ ਆ grooming, and this is what happens, and ਇਹ ਤੁਹਾਡੀ ਆਸਟ੍ਰੇਲੀਆ ਪਰ ਇਹ ਕਾਤੇ ਹੋ ਰਿਹਾ because ਤੁਸੀਂ ਉਹ ਬੀਬੀ ਨੂੰ ਚਾਂਸ ਹੀ ਨਹੀਂ ਦਿੱਤਾ to find some suitable partner back in the Sikh community, and ਇਹ ਹੁੰਦਾ ਆ but basically as a community operating in a way ਕਿ ਬਸ ਸਾਰਿਆਂ ਨੂੰ ਕੱਢ ਹੀ ਦਿਓ, and reality is ਇੰਗਲੈਂਡ ਦੇ ਵਿੱਚ ਜਦੋਂ ਸਾਡੇ ਕੋਲ ਇਦਾਂ ਦੇ ਕੇਸ ਆਏ and this happened in the 90s, ਜਦੋਂ basically young ਕੁੜੀਆਂ ਯੂਨੀਵਰਸਿਟੀਆਂ ਨੂੰ ਜਾਂਦੀਆਂ on the first week, and I'm being quite frank with you, on the first week ਉੱਥੇ freshers week ਹੁੰਦਾ ਆ
And freshers week ਹੁੰਦਾ ਆ ਕਿ ਸਾਰੇ ਨਵੇਂ ਆ ਸਾਰੇ mix ਕਰਨ, so they'll have a lot of parties, a lot of nightclubs and a lot of everything. And ਬਹੁਤ ਸਾਰੀ ਜਿਹੜੀ young ਕੁੜੀਆਂ ਆ, not just from the Sikh community, from Hindu community, Jewish community, Christian community, ਉਹਨਾਂ ਨੇ ਕਦੀ ਬਾਹਰ ਹੀ ਨਹੀਂ ਗਏ, they get targeted the most. ਜਿਹੜੇ groomers ਹੁੰਦੇ ਆ ਉਹ ਕਦੀ confident ਕੁੜੀਆਂ ਨੂੰ ਨਹੀਂ target ਕਰਦੇ, ਉਹ ਹਮੇਸ਼ਾ ਉਹ ਕੁੜੀਆਂ ਨੂੰ target ਕਰਦੇ ਆ ਜਿਨ੍ਹਾਂ ਕੋਲ confidence ਹੈ ਨਹੀਂ ਗੀ। ਸੋ ਉਹ ਕੀ ਕਰਦੇ ਆ, ਉਹਨਾਂ ਦੇ ਡਰਿੰਕ ਦੇ ਵਿੱਚ ਕੁਛ ਪਾ ਦੇਣਾ, ਉਹਨਾਂ ਨੂੰ ਰਾਤ ਨੂੰ ਫਿਰ ਉਹਨਾਂ ਨੂੰ ਰੇਪ ਕਰ ਦੇਣਾ, ਫਿਰ ਉਹਨਾਂ ਦੀ ਫੋਟੋਆਂ ਖਿੱਚਣੀਆਂ, ਫਿਰ ਬਾਅਦ ਚ ਉਹਨਾਂ ਨੂੰ ਕਹਿ ਦੇਣਾ ਕਿ ਜੇ ਤੁਸੀਂ don't act as prostitutes for us, we're going to basically send these pictures to your parents. ਏਦਾਂ ਹੁੰਦਾ ਆ। ਜਦੋਂ ਏਦਾਂ ਦੇ ਕੇਸ ਸਾਡੇ ਕੋਲ ਆਉਣ ਨਾ ਪਏ, ਫਿਰ ਅਸੀਂ ਰਿਅਲਾਈਜ਼ ਕੀਤਾ ਕਿ ਆਹ ਕਿਹੜੀਆਂ ਕੁੜੀਆਂ ਆ, ਇਹਨਾਂ ਕੋ ਇੰਨਾ ਕੌਨਫੀਡੈਂਸ ਨਹੀਂ ਸੀਗਾ ਕਿ ਇਹ ਸਾਡੀ ਕਮਿਊਨਿਟੀ ਚ ਆ ਕੇ ਕਹਿ ਦੇਣ ਕਿ ਸਾਡੇ ਨਾਲ ਆ ਹੁੰਦਾ ਆ। Instead, they had it more acceptable to be raped continuously. They saw that as their option rather than coming to a community. Then you realize that actually ਤੁਹਾਡੀ community ਨੂੰ change ਹੋਣਾ ਪੈਣਾ ਹੈ। And ਤੁਸੀਂ ਦੇਖੋ ਕਈ ਵੀਡੀਓ, ਖਾਸ ਕਰਕੇ ਜਗਰਾਜ ਨੇ ਇੱਕ ਬਹੁਤ ਪਾਵਰਫੁਲ ਵੀਡੀਓ ਬਣਾਇਆ ਸੀ about this 8-9 ਸਾਲ ਪਹਿਲਾਂ, ਜਦੋਂ ਕਹਿੰਦਾ ਸੀ ਅਸੀਂ ਕਿਦਾਂ ਦੇ ਸਿੱਖਿਆ ਕਿ ਸਾਡੀ ਕੋਈ ਭੈਣ ਹਨਾ ਗਲਤੀ ਦੇ ਵਿੱਚ ਹੋਰਾਂ ਤੋਂ ਰੇਪ ਹੋਈ ਜਾਵੇ, ਪਰ ਉਹ ਸਾਡੇ ਕੋਲ ਆ ਕੇ ਸਾਨੂੰ ਨਾ ਕਹਵੇ ਕਿ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। and ਅਸੀਂ ਇਹ ਕਮਿਊਨਿਟੀ ਹਜੇ ਵੀ ਉਹਨੂੰ ਜੱਜ ਕਰਦੇ ਆ। So you have to realize as a community ਤੁਹਾਡੇ ਬੱਚਿਆਂ ਨੇ ਮਿਸਟੇਕਸ ਕਰਨੇ ਆ, better ਤੁਸੀਂ ਉਹਨਾਂ ਨੂੰ forgive ਕਰ ਦਿਓ। just because someone's had a divorce, ਠੀਕ ਆ, ਉਹ ਸਿੱਖੀ ਦੇ ਵਿੱਚ ਨਹੀਂ ਹੈਗਾ। ਜਦੋਂ ਆਨੰਦ ਕਾਰਜ ਹੁੰਦਾ ਹੈ should be for life, and I'm married for life, many people married for life, ਪਰ ਜੇ ਕਿਸੇ ਕੋਲ ਏਦਾਂ ਦੀ ਸਿਚੁਏਸ਼ਨ ਚ ਪੈ ਗਏ, then doesn't mean you judge them for life. ਇਹ ਉਹਨਾਂ ਦੇ ਕਰਮ ਆ, ਉਹਨਾਂ ਨਾਲ ਏਦਾਂ ਹੋਇਆ। in fact is better ਉਹ ਲੋਕਾਂ ਨੂੰ help ਕਰੋ ਕਿ how to make their life better. So ਬਹੁਤ ਸਾਰੇ ਸਾਡੇ ਕੋਲ ਏਦਾਂ ਦੇ victims of grooming, ਅਸੀਂ ਇੱਥੇ ਆ ਕੇ ਉਹਨਾਂ ਦੇ ਆਨੰਦ ਕਾਰਜ ਕੀਤੇ ਆ, ਇੱਥੇ ਹੋਰ ਕੀਤੇ ਆ। and I'll give you one of the worst examples. ਸਾਡੇ ਕੋਲ ਇੱਕ ਮੁੰਡਾ ਆ, ਸਾਡੇ ਨਾਲ ਸੇਵਾ ਕਰਦਾ ਆ, and he's a civil engineer, and ਉਹਨੂੰ ਇੱਕ job ਮਿਲੀ in the Middle East. ਉਹ ਉੱਥੇ fly ਕੀਤਾ ਸੀ ਅਤੇ ਉੱਥੇ ਇੱਕ ਜੇਲ੍ਹ ਬਣਾਉਣਾ ਸੀ just outside Lebanon. And ਉਹਨੂੰ ਕਿਹਾ ਸੀਗਾ you're gonna give us an idea of how to do the electrical engineering. ਉਹ ਜੇਲ੍ਹ ਦਾ ਟੂਰ ਕਰਦਾ ਸੀ। ਜਦੋਂ ਉਹ ਜੇਲ੍ਹ ਦਾ ਟੂਰ ਕਰਦਾ ਸੀ, ਇੱਕ ਦੂਰ ਤੋਂ ਆਵਾਜ਼ ਉਹਨੂੰ ਸੁਣਦੀ ਸੀ ਜਿਹੜੀ ਜਕਾਰੇ ਕਰੀ ਜਾਂਦੀ ਸੀ ਕਿ ਬੋਲੇ ਸੋਨੇ ਹਾਲ, ਬੋਲੇ ਸੋਨੇ ਹਾਲ। ਉਹ ਜਿੱਦਾਂ ਉਹ ਸੋਚਦਾ ਇਹ ਕਿੱਥੋਂ ਆਵਾਜ਼ ਆਉਂਦੀ। ਉਹਨੇ ਫਿਰ ਕਿਹਾ I want to meet that person. When he went to meet that person, because ਉਹ ਤਾਂ ਗੁਰਸਿੱਖ ਸੀਗਾ, ਤਿਆਰ ਪਰ ਤਿਆਰ ਗੁਰਸਿੱਖ, ਉਹਨੇ ਦੇਖਿਆ ਕਿ ਉਹ ਇੱਕ ਬੀਬੀ ਆ, ਉਹ ਜੇਲ੍ਹ ਦੇ ਵਿੱਚ ਆ in Lebanon. and ਫਿਰ ਉਹਨੇ ਉਹ ਬੀਬੀ ਨੂੰ ਪੁੱਛਿਆ ਕਿ what happened to you? ਤੂੰ ਇੱਥੇ ਜੇਲ੍ਹ ਦੇ ਵਿੱਚ ਕੀ ਕਰਦੀ ਆ? ਉਹ ਕਹਿੰਦੀ ਮੈਂ ਯੰਗ ਪੰਜਾਬੀ ਕੁੜੀ ਸੀ, ਮੈਨੂੰ ਏਦਾਂ ਗਰੂਮਿੰਗ ਦੇ ਸਿਚੁਏਸ਼ਨਸ ਕਰਤਾ, ਮੇਰੀ ਕਮਿਊਨਿਟੀ ਨੇ ਮੈਨੂੰ ਫਿਰ ਬਾਅਦ ਚ ਮੇਰੇ ਤੇ ਗਿਵ ਅਪ ਕਰਤਾ, ਮੇਰੇ ਮਾਪਿਆਂ ਨੇ ਮੈਨੂੰ ਘਰ ਚੋਂ ਕੱਢਤਾ, ਮੈਂ ਫਿਰ ਮੁਸਲਮਾਨ ਨਾਲ ਵਿਆਹ ਕਰਤਾ। ਉਹ ਮੁਸਲਮਾਨ ਡਰੱਗ ਸਮਗਲ ਕਰਦਾ, ਉਹਨੇ ਮੈਨੂੰ ਦੱਸਿਆ ਨਹੀਂ ਸੀਗਾ। ਉਹਨੇ ਪਾਕਿਸਤਾਨ ਦੇ ਵਿੱਚ ਮੇਰੇ ਸੂਟਕੇਸ ਦੇ ਵਿੱਚ ਉਹਨੇ ਡਰੱਗਸ ਪਾਤੇ, ਮੈਨੂੰ ਦੱਸਿਆ ਨਹੀਂ, ਮੈਨੂੰ ਪਹਿਲਾ ਹਫਤੇ ਤੇ ਫਲਾਈਟ ਤੇ ਭੇਜਤਾ, ਆਪ ਬਾਅਦ ਚ ਆਉਂਦਾ ਸੀ। ਮੇਰੇ ਉਹਨਾਂ ਨੇ ਫਲਾਈਟ ਦੇ ਵਿੱਚ ਇੱਥੇ ਲੈਬਨਾਨ ਜਦੋਂ ਸਾਡੀ ਸਟੇ ਹੁੰਦੀ ਸੀ, ਉਹਨਾਂ ਨੇ ਡਰੱਗਸ ਲਾਪੇ, ਮੈਨੂੰ ਜੇਲ੍ਹ ਚ ਪਾਤਾ। ਉਹ ਬਾਅਦ ਚ ਮੁਸਲਮਾਨ ਕਹਿੰਦਾ ਮੈਂ ਤੇ ਇਹਦੇ ਨਾਲ ਵਿਆਹ ਹੀ ਨਹੀਂ ਹੈਗਾ। ਉਹ ਉੱਥੇ 15 ਸਾਲ ਲਈ ਉੱਥੇ ਬੈਠੀ ਹੈ। This is the reality of ਜੋ ਹੁੰਦਾ ਆ, and this is how girls get themselves trapped. Some of the best girls ਜਿਹੜਾ ਬਹੁਤ ਸੋਹਣਾ ਕੀਰਤਨ ਕਰਦੀਆਂ ਸੀ, because ਉਹਨਾਂ ਦਾ confidence ਨਹੀਂ ਸੀਗਾ, ਉਹਨਾਂ ਨੂੰ ਜ਼ਿਆਦਾ ਮੁਸਲਮਾਨ ਟਾਰਗੇਟ ਕਰਦੇ। and that's why ਇੰਗਲੈਂਡ ਦੇ ਵਿੱਚ ਕਿੰਨਾ ਕੁਛ ਅਸੀਂ ਪ੍ਰਚਾਰ ਕਰਦੇ ਹਾਂ about grooming, ਹੈਨਾ। and ਜੇ ਤੁਸੀਂ ਸੋਚੇ ਤੁਹਾਡੇ ਆਸਟ੍ਰੇਲੀਆ ਦੇ ਵਿੱਚ ਨਹੀਂ ਹੁੰਦਾ, ਅਸੀਂ ਕੈਨੇਡਾ ਜਾ ਕੇ ਵੀ ਕਿਹਾ, ਜਦੋਂ ਅਸੀਂ ਕੈਨੇਡਾ ਦੇ ਵਿੱਚ ਕਹਿਣ ਨਾ ਪਏ ਕਿ ਏਦਾਂ grooming ਹੁੰਦੀ, ਫਿਰ ਬਾਅਦ ਚੋਂ ਕਹਿੰਦਾ actually ਸਾਡੇ ਕੋਲ ਇੱਥੇ ਵੀ ਏਦਾਂ ਕੇਸ ਹੋਏ। and now we know that there's 5 cases in California, 15 cases in Canada that we know of. And believe me, there'll be cases in Melbourne and Sydney, but ਤੁਹਾਨੂੰ ਅਜੇ ਪਤਾ ਨਹੀਂ ਹੈਗਾ, because as a community you're not organized. ਜਿੱਦਾਂ ਤੁਸੀਂ ਜ਼ਿਆਦਾ organized ਹੋ,
And the more you show these girls, actually, if you're a victim of domestic violence, we as Gursikhs will help you. I've had a girl who stayed at my house. She lived with us for 3 weeks because ਕਿਸੇ ਬੰਦੇ ਨੇ ਉਹਨੂੰ ਘਰ ਚੋਂ ਕੱਢਤਾ. ਅਸੀਂ ਨਹੀਂ ਕੋਈ ਪੰਜਾਬ ਦੀ ਕੁੜੀ ਨੂੰ ਰੋਡਾਂ ਤੇ ਰਹਿਣ ਦੇਣਾ ਆ. She stayed with my Singni, stayed with my daughter, etc. You have to help people at time of need. For holi holi or bibi nu, we got a help and honoda nandkara chogya. She's very happily married now. There's a lot of people that need help. ਜਿਹੜਾ ਹੈ ਨਾ ਸਭ ਤੋਂ ਵੱਡਾ ਪ੍ਰੋਬਲਮ ਹੈ ਆਪਣੀ ਕਮਿਊਨਿਟੀ 'ਚ ਉਹ ਹੁੰਦਾ ਹੈ ਕਿ ਮੈਨੂੰ ਕੀ ਹੈ ਨਾ ਬਾਕੀਆਂ ਦੀ ਪ੍ਰੋਬਲਮ ਆ ਮੈਨੂੰ ਕੀ ਐਂਡ ਦ ਰਿਐਲਿਟੀ ਇਜ਼ ਕੱਲ੍ਹ ਨੂੰ ਹੈ ਨਾ ਉਹ ਮੈਨੂੰ ਕੀ ਤੁਹਾਡਾ ਬੱਚਾ ਹੋਣਾ ਹੈ ਤੁਹਾਡੇ ਬੱਚੇ ਨੂੰ ਪ੍ਰੋਬਲਮ ਨਹੀਂ ਆ ਬਾਕੀ ਸਾਰਿਆਂ ਨੇ ਕਹਿਣਾ ਮੈਨੂੰ ਕੀ ਜਾਂ ਬਾਕੀ ਸਾਰਿਆਂ ਨੇ ਕਹਿਣਾ ਉਹ ਉਹਨਾਂ ਦੇ ਘਰ 'ਚ ਆ ਹੋ ਗਿਆ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਕਿਹਾ ਨਾ ਕਿ ਜੇ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੀ ਆ ਉਹ ਇੱਕ ਨਾ ਇੱਕ ਦਿਨ ਤੁਹਾਡੇ ਘਰ ਵੀ ਆਉਣੀ ਆ So basically, baad to baad eda community support structures banao and don't be a judgmental family. You're not living in India now. You're not living in Punjab. You're not living in Pends. You're living in a society jithe sare thode ko bachyan de kol get a lot of access through their social media, through their schools, to nightclubs, to drugs, to everyone. Even down your road, and the road next to you, there'll be at least one person who sells drugs. So ਕਿਸੇ ਵੀ ਟਾਈਮ ਨਾਲੇ ਜਿਹੜੇ ਬੱਚੇ ਹਨਾ ਤੁਸੀਂ ਬੰਦ ਕਰਕੇ ਰੱਖਦੇ ਆ ਕਿ ਤੁਸੀਂ ਬਸ ਗੁਰਦੁਆਰੇ ਜਾਣਾ ਤੇ ਬਾਹਰ ਸਕੂਲ ਜਾਣਾ ਹੋਰ ਕਿਤੇ ਜਾਣਾ ਨਹੀਂ ਹੈਗਾ ਉਹ ਬੱਚੇ they're more successful because they're curious ਉਹਨਾਂ ਨੇ ਦੁਨੀਆਂ ਚੀਜ਼ਾਂ ਦੇਖੀਆਂ ਨਹੀਂ ਹੈਗੀਆਂ ਸੋ ਜਦੋਂ ਯੂਨੀਵਰਸਿਟੀ ਜਾ ਕੇ ਕੋਈ ਬੱਚਾ ਉਹਨੂੰ ਕਹਿੰਦਾ ਆ ਲੈ ਆ ਗੋਲੀ ਖਾ ਲਾ And ਉਹਨੂੰ ਹੁੰਦਾ ਹੈ ਕਿ ਗੋਲੀ ਆ just like paracetamol ਬਾਅਦ ਚ ਪਤਾ ਲੱਗਦਾ actually that's ecstasy then instead of people like us ਜਿਹੜੇ ਅਸੀਂ ਮੁੰਨੇ ਸੀ so we saw all this stuff firsthand and ਫਿਰ ਅਸੀਂ ਬਾਅਦ ਚ ਸਿੱਖੀ ਜਾਏ ਸੀ so you have to understand that you know these things are going to happen so for teenagers like we've had a comment here for teenagers and young adults that study with their peers and work together in internships and work, how does one tackle work lunches, evening parties that involve meat and alcohol? Yeah, any tips, Vijay? Basically, you have to create your boundaries. And I'll give you an example. Ek bahut badhiya Gursikh parivar siga. Hai na? Te all the time kirtan karde hunde si, etc. Oh munda, jehda young munda si, oh kafi padhiya likhya si. And he got a job in the finance industry in London. Now, UK is one of the most developed finance industries in the world. है ना? अते बहुत लंबे लंबे घंटे काम करते सी, है ना? And oh, बहुत लंबे oh थक जांदा सी. Then he used to get in trouble at work. He couldn't cope with 14, 15-hour days and high stress environment, etc. So ਜਿਹੜੇ ਨਾਲ ਦੇ ਉਹਨੂੰ ਕਹਿੰਦੇ ਸੀ ਕਿ the way you cope here, you need to take these pills. ਉਹਨੂੰ ਪਤਾ ਨਹੀਂ ਸੀ ਕਿ ਉਹ ਗੋਲੀਆਂ ਕੀ ਆ. ਉਹਨੂੰ ਪਤਾ ਨਹੀਂ ਸੀਗੀਆਂ ਕਿ ਉਹ ਗੋਲੀਆਂ ਕੀ ਆ ਉਹ ਸੋਚਦਾ ਸੀ ਜਦੋਂ ਪੈਰਾਸੀਟਾਮੋਲ because he was naive actually ਉਹ ਗੋਲੀਆਂ LSD ਸੀਗੀਆਂ which is a very powerful drug which ਪਹਿਲਾਂ he was really focused ਉਹਦਾ ਕੰਮ ਬਹੁਤ ਹੋ ਜਾਂਦਾ ਸੀ ਬਾਅਦ ਚ ਉਹਨੂੰ ਪਤਾ ਲੱਗਿਆ this is LSD ਹੈ ਨਾ ਪਰ ਉਹਨੂੰ 2 ਸਾਲ ਲੱਗੇ ਉਹ behavior ਚ ਨਿਕਲਣ ਨੂੰ ਇੱਕ mistake ਨਾਲ so these are things So when it says, what you have to understand is, Anna, in a work environment, Paji talks about working lunches and stuff like that. Anna, Gore will say to you, if you want to progress at work, Anna, then you have to meet and greet, you have to dine, you have to do all this stuff. The reality is, Gursikhs, if you build your own boundaries, Anna, then you get more respected. At first, ਜਿਹੜੇ ਪਹਿਲਾਂ ਹੁੰਦੇ ਆ they will always have problems ਉਹਨਾਂ ਨੇ ਕਹਿਣਾ ਕਿ ਆ ਜਿਹੜੇ ਸਿੱਖਿਆ ਇਹ ਤਾਂ ਬਾਹਰ ਨਹੀਂ ਜਾਂਦੇ they don't come to pubs clubs they don't come to our dinners and everything else but your work will count and because now Sikhs in London and UK have such a strong reputation and the other thing is in Sydney and Melbourne create Sikh professional organizations and so those people that want to be in these high level professional jobs create these organizations and that way to see ek duje di help karde hai so we have them in Ernst and Young you have a Sikh society
In KPMG, you have a Sikh society. मैं उत्थे जाके बोलदा भी रहा या and doing talks to them. Because basically, Jehudi di help karde, Musliman the Gorean di, and Sikhs should be helping Sikhs to get into the better positions. So ਭਾਈ you ਸਾਹਿਬ ਇਹ have to. ਤੁਹਾਡਾ ਸੁਜੈਸ਼ਨ ਬਹੁਤ ਵਧੀਆ ਐਕਚੁਅਲੀ ਸਾਡੇ ਕੋਲ ਵੀ ਇੱਕ ਮੈਲਬਨ ਦੇ ਵਿੱਚ ਜਿਸ ਤਰ੍ਹਾਂ ਗਰੁੱਪ ਆ ਮੈਲਬਨ 6 ਇਨ IT ਤਾਂ ਜਿੰਨੇ ਵੀ IT 'ਚ ਨੇ ਕਿਉਂਕਿ ਅਜੇ ਇੰਨੇ ਨੰਬਰਸ ਨਹੀਂ ਹੈ ਕਿ ਇੱਕ ਕੰਪਨੀ ਦੇ ਵਿੱਚ 20-25 ਸਿੰਘ ਕੰਮ ਕਰਦੇ ਹੋਣ ਦੇ ਆਰ ਲਾਈਕ ਮੋਸਟਲੀ ਇੱਕ ਕੰਪਨੀ 'ਚ 2 ਸਿੰਘ ਹੈ ਇੱਕ ਕੰਪਨੀ 'ਚ 3 ਸੋ ਵੀ ਹੈਵ ਅ ਗਰੁੱਪ ਇਨ ਮੈਲਬਨ ਜਿਹੜਾ ਕਿ IT ਦੇ ਵਿੱਚ ਜਿੰਨੇ ਸਿੱਖ ਆ ਸੋ ਐਨੀ ਜੌਬ ਓਪਨਿੰਗਸ ਦੇ ਰੈਫਰ ਈਚ ਅਦਰ ਤੇ ਇਹ ਤੁਹਾਡਾ ਬਹੁਤ ਵਧੀਆ ਸੁਜੈਸ਼ਨ ਹੈ ਕਿ ਵੀ ਸ਼ੁੱਡ ਹੈਵ ਸੱਚ ਗਰੁੱਪਸ ਇਨ ਆਲ ਅਦਰ ਪ੍ਰੋਫੈਸ਼ਨਸ ਐਜ਼ ਵੈਲ I'll give you an example. In Toronto, there's a Bank of Canada, because see, I travel a lot, and ਮੈਨੂੰ ਕਾਫੀ ਚੀਜ਼ਾਂ ਪਤਾ ਲੱਗ ਜਾਂਦਾ। ਉਸ ਵਿੱਚ 2-3 ਆਪਣੇ ਗੁਰਸਿੱਖ ਕੰਮ ਕਰਦੇ ਸੀ। ਫਿਰ ਉਹਨਾਂ ਦਾ ਮੈਨੇਜਰ ਉਹ ਗੁਰਸਿੱਖ ਉਹਨੇ ਅਪਲਾਈ ਨਹੀਂ ਕੀਤਾ ਉਹ ਕਹਿੰਦਾ ਯਾਰ ਮੈਨੂੰ ਕੀ ਆ ਹਨਾ ਐਂਡ ਫਿਰ ਕੀ ਕੀਤਾ ਉਹਨਾਂ ਨੇ ਇੱਕ ਇੰਗਲੈਂਡ ਤੋਂ ਗੋਰਾ ਰੱਖ ਲਿਆ within 6 months he changed the whole team ਉਹਨੇ ਸਾਰੇ ਆਪਣੇ ਇੰਗਲੈਂਡ ਤੋਂ ਫਰੈਂਡਾਂ ਨੂੰ ਲਿਆ ਕੇ ਉਹਨਾਂ ਨੂੰ ਜੌਬਾਂ ਦੇਤੀਆਂ ਇਹਨਾਂ ਨੂੰ ਸਾਈਡਲਾਈਨ ਕਰਤਾ so gore do that all the time so you should be helping each other ਤੁਸੀਂ ਆਪਣੀਆਂ ਜੌਬਾਂ ਕ੍ਰੀਏਟ ਕਰੋ ਇਦਾਂ you know and eventually you're going to realize that if you really want to be successful but it's hard work is you got to be setting your own businesses up that's what I've done I set my own businesses up and I've never looked back but it's hard work and basically you have to work 24/7 then ਹਾਂਜੀ right but anyway we'll move on ਹਾਂਜੀ ਭਾਈ ਸਾਹਿਬ ਨੈਕਸਟ ਆਪਣੇ ਕੋਲ ਇੱਕ ਕੁਐਸਚਨ ਆਇਆ ਜੀ ਜਿਹੜੇ ਪਿਛਲੇ ਕੁਐਸਚਨ ਨਾਲ ਰਿਲੇਟਡ ਸੀਗਾ as kids get older the influence of peers normal body changes like facial hair ਹੈ ਨਾ ਇਦਾਂ ਦੇ ਜਿਹੜੇ ਚੇਂਜਸ ਆਉਂਦੇ ਬੋਡੀ ਦੇ ਵਿੱਚ and western culture norms start to take over more and sometimes to a point where they are more influenced by what friends are saying rather than parents and at teenager stage there is more ego and anger in them and it can be difficult to get through to them ਤੇ ਉਹਦੇ ਵਾਸਤੇ ਕੀ ਗਾਈਡਸ ਨੇ ਬੱਚਿਆਂ ਨੂੰ ਕਿਸ ਤਰ੍ਹਾਂ ਆਪਾਂ ਜਿਹੜਾ ਆ ਕੰਟਰੋਲ ਸਟ੍ਰੈਸ ਐਂਡ ਐਂਗਰ ਇਨ ਕਿਡਸ ਤੇ ਇਸ ਚੀਜ਼ ਦੇ ਉੱਤੇ ਭਾਈ ਸਭ ਸਵਾਲ ਹੈ ਆਪਣਾ ਜੀ ਕਿਉਂਕਿ ਉਹਨਾਂ ਦੇ ਨਾਰਮਲ ਬੋਡੀ ਚੇਂਜਸ ਆਉਂਦੇ they don't want to listen to their parents most of the time yeah and this is what I said to you ਕਿ ਜਿਹੜੇ ਉਹਨਾਂ ਦੇ peers yeah they have bigger influence ਹੁਣ ਅਸੀਂ ਕਜ਼ ਇੰਗਲੈਂਡ ਵਿੱਚ ਪ੍ਰਚਾਰ ਕੀਤਾ ਆ virtually every city ਸਾਡੇ ਕੋਲ 30-40 ਮੁੰਡੇ ਹੈਗੇ ਆ ਸੋ ਕੋਈ ਵੀ ਮੁੰਡਿਆ ਕੋਈ ਵੀ ਸਾਡੇ ਕੋਲ ਫੋਨ ਕਰੇ ਸਾਨੂੰ ਪੁੱਛੇ ਕਿ ਇੱਥੇ ਆ ਫੈਮਿਲੀ ਕੋ ਪ੍ਰੋਬਲਮ ਆ ਅਸੀਂ ਉੱਥੇ ਲੋਕਲ ਸਿੰਘਾਂ ਨੂੰ ਫੋਨ ਕਰ ਦਿੰਦੇ ਆ ਮੁੰਡਾ ਆ ਨੂੰ ਹੈਲਪ ਕਰੋ ਜਾਂ ਬੀਬੀ ਆ ਨੂੰ ਹੈਲਪ ਕਰੋ ਹਨਾ ਸੋ ਬਿਕਾਜ਼ ਸਾਡੇ ਕੋਲ ਸਪੋਰਟ ਸਟਰਕਚਰ ਆ ਦੈਟਸ ਵਾਈ ਯੂਰ ਫਰਸਟ ਗਰੁੱਪ ਇਜ਼ ਵੈਰੀ ਇੰਪੋਰਟੈਂਟ ਤੁਹਾਡੇ ਕੋਲ ਇੱਕ ਗਰੁੱਪ ਬਣਾਉਣਾ ਪੈਣਾ ਆ ਆਫ ਕੌਨਫੀਡੈਂਟ ਯੰਗ ਸਿੰਘਸ ਐਂਡ ਸਿੰਘਣੀਆਂ ਐਂਡ ਉਹਨਾਂ ਨੇ ਜ਼ਿਆਦਾ ਉਹ ਬੱਚਿਆਂ ਨੂੰ ਇਨਫਲੂਐਂਸ ਕਰਨਾ ਆ ਤੁਹਾਡੇ ਪੇਰੈਂਟਾਂ ਤੋਂ ਇਨਫਲੂਐਂਸ ਤੋਂ and ਜਿੰਨੀ ਛੇਤੀ ਤੁਸੀਂ ਇਦਾਂ ਦਾ ਗਰੁੱਪ ਬਣਾ ਸਕਦੇ ਆ ਉਨਾ ਹੀ ਜ਼ਿਆਦਾ ਤੁਹਾਡੇ ਬੱਚੇ ਸੇਵ ਹੋਣੇ ਆ ਹੈਨਾ because these forces are very powerful every child wants to be cool ਉਹਨੇ ਫਿਰ ਦੇਖਣਾ ਕਿ why and not just boys girls ਹੁਣ ਕੁੜੀਆਂ ਦੇ ਵੀ ਕੇਸ ਆਉਣ ਲੱਗ ਪਏ ਅੱਗੇ ਹੁੰਦਾ ਨਹੀਂ ਸੀਗਾ but why is that's because of genetically modified foods the food that you eat controls the hormones in your bodies and if you get that hormone imbalance, then that's what happens. You will get gears, BBM will get gears. And what the BBM found, if they change their milk, they change certain types to certain brands, and they change and stop their processed food, then they don't get that kind of problem. If frozen food वगैरह ज़्यादा ये problems आਉਂਦੀਆਂ शायਦ. Frozen food, anything that's processed, anything that end ਦੇ ਵਿੱਚ ਨਾ ਤੁਸੀਂ realize ਕਰੋਗੇ ਹੈ ਨਾ ਜਿਹੜਾ ਪੰਜਾਬ ਦੀ ਰਹਿਣੀ ਬਹਿਣੀ ਆ of fresh food, freshly cooked food, and ਇਹ ਸਾਰੀਆਂ ਚੀਜ਼ਾਂ is the best thing. ਹਨਾ ਇੱਥੇ ਬਹੁਤ ਸਾਰੇ ਬੱਚਿਆਂ ਦੇ ਕੋਲ got nut allergies, got skin allergies, and ਕਾਫੀ ਹੁਣ ਸਾਰੀ ਕਮਿਊਨਿਟੀਆਂ 'ਚ ਹੋ ਗਿਆ ਅੱਗੇ ਨਹੀਂ ਹੁੰਦਾ ਸੀ ਸਾਡੇ ਜਨਰੇਸ਼ਨ ਨੂੰ ਕਾਹਤੇ ਨਹੀਂ ਹੁੰਦਾ ਸੀ the difference is genetically modified foods and ਤੁਸੀਂ ਦੇਖੋ majority of the food you get in Australia is the same. So this does affect your body. I'm basically, because of, I'll tell you straight with myself, I've got health issues at the moment because I'm working frontline care. I'm perfectly healthy, gursik, rani bani, but because I work frontline care, I'm constantly working with coronavirus, so basically I have to have certain lifestyle changes. So I've now cut all my processed foods. I only have homemade soup
and I have cereal, and I've started already. Within 2 or 3 weeks, I've lost about 4 kg. I know. And you makes you realize, one of our things, he's lost 25 kg just in 2 months. I know. And what we've realized is, if we're living in an environment where we're working frontline, because ਸਾਡੇ ਕਈ ਗੁਰਸਿੱਖ ਡਾਕਟਰ ਸੀਗੇ ਜਿਹੜੇ ਚੜਾਈ ਕਰ ਗਏ ਇੰਗਲੈਂਡ ਦੇ ਵਿੱਚ, ਪਤਾ ਨਹੀਂ ਤੁਹਾਨੂੰ ਇੰਟਰਨੈਟ ਤੇ ਤੁਸੀਂ ਦੇਖਿਆ. So we've all had to realize we're now in the middle of a second wave. England, which it's official, we're in a big second wave now, and I'm frontline, so we have to protect ourselves. So basically, with all your children and all of you guys, really look at your diet. I can share with you, I should have, my mistake, this week I was going to share with you some stuff for young children. I will share with you some documents from a doctor, because ਉਹ ਇੱਕ GP but also on a herbal medicine ਸਿੱਖਿਆ from India. ਹੈਗਾ ਗੋਰਾ ਆ, ਪਰ ਇੰਡੀਆ ਜਾ ਕੇ ਉਹਨੇ ਕਈ ਸਾਲ ਉੱਥੇ ਲਾਇਆ, ਉਹਨੇ herbal medicine ਵੀ ਸਿੱਖਿਆ, and he's given you all these tips. I will forward you them documents, and ਉਹਦੇ ਵਿੱਚ ਤੁਸੀਂ ਦੇਖੋਗੇ ਕਿ ਕਿਹੜੇ food ਕੱਢਣੇ ਆ, ਕਿਹੜੇ ਨਹੀਂ. But ultimately, ਜਿੰਨੇ ਚਿਰ ਤੁਸੀਂ ਘਰ ਦੇ ਵਿੱਚ ਹੈ ਨਾ, ਜਿੰਨਾ ਵੀ ਤੁਹਾਡਾ microwave meals, processed meals, all of this stuff is very damaging for your children, very damaging for your own health. है ना, जिन्ना चेर तुसी fresh खाना, and ultimately केरी दाल रोटी is the most healthy thing. इत्थे सारियां ने, even the nutritionists now say that dal roti is best. अगे हुंदा सी दाल रोटी नहीं खानी, pizza खाना है, आ खाना है, chips खाने हैं, आ सारा कुछ खाना है ना. And ultimately now, because ਸਾਡੇ ਕੋਲ ਕਈ ਹੁਣ ਮੁੰਡੇ ਤੇ ਬੀਬੀਆਂ, we've got some ਬੀਬੀਆਂ that are nutritionists, and we've got some munde that are basically high levels in sports and they do bodybuilding and everything. वो सारे कहते साथ the best diet is dal roti. But anyway, we're coming off to a different thing. But ultimately, these things affect your hormones. So je bibiyan de kol case ya, because hon fi bibiyan kreta karna pandiyan. They start waxing, they start doing other things. The reality is just change your diet. Don't do a kret. Change your diet. ਤੁਹਾਡੀ diet now ਸਾਰਾ ਕੁਝ set ਹੋ ਜਾਂਦਾ ਹੈ. In terms of Monday, what I would say to you is they really got to look at the confidence. It's all in your mind. It's all about your psychology. So that's why I do these talks. That's why the next talk we should do is we should have a bit of a session with the teenagers. ਹਾਂਜੀ ਭਾਈ ਸਾਹਿਬ ਜੀ, ਉਹ plan ਹੈਗਾ ਜੀ after ਜਿਹੜੇ teenagers ਆ ਨਾ, ਤੇਰਾ ਪਹਿਲਾ session is going to be very hard, because ਇੱਕ ਵੀ teenager ਨੇ ਕੁਛ ਕਰਨਾ ਨਹੀਂ ਹੈਗਾ, because they're still shy. मैं अपने मम्मी डैडी के सामने, मैं community सामने कितना सवाल पूछ लेना. But when you get to session 3, 4, फिर सारे आने बोलना अपना, because वो सारे question ਉਹਨਾਂ ਦੇ mind सुनते आ, they're curious, but ਉਹਨਾਂ ਨੂੰ ਸੰਗ ਆਉਂਦੀ ਹੁੰਦੀ ਹੈ. And you have to create an environment where they're open. And that's why same चीज मैं ਤੁਹਾਨੂੰ बार-बार कही जाना, अपने घरां ਦੇ ਵਿੱਚ ਇਦਾਂ ਦੀ environment ਬਣਾਓ ਜਿੱਥੇ open ਆ, ਜਿੱਥੇ openly ਤੁਹਾਡੇ ਨਾਲ ਗੱਲ ਕਰਨ ਕਿ mom dad ਇੱਥੇ ਮੇਰੀ ਕੁੜੀਆਂ ਨੇ, ਫਰੈਂਡਾਂ ਨੇ ਮੈਨੂੰ ਕਿਹਾ ਸੀ ਕਿ ਇਦਾਂ boyfriend ਰੱਖਣਾ. They should be openly telling you these things. ਤਾਂ ਹੀ ਤੁਸੀਂ ਆਪਣਾ ਘਰ ਨੂੰ ਬਚਾਉਣਾ ਆ. Your Monday should be saying to you, oh, these ones are my friends, they're drinking. These ones are my friends, they're doing drugs. These ones are my friends. For example, I'll give you, just in this last week, Toronto ਦੇ ਵਿੱਚ ਇੱਕ ਆਨੰਦ ਕਾਰਜ ਹੋਇਆ, just in the last 2 weeks. ਉਹਨਾਂ ਨੇ ਬਹੁਤ ਪੈਸਾ ਖਰਚਿਆ, Instagram ਤੇ ਲਾਤਾ, ਆ ਫੋਟੋਆਂ, ਕਿਸ ਨੇ ਗੱਡੀ ਵੀ ਦਿੱਤਾ, ਫਿਰ ਥੱਲੇ ਬਹੁਤ ਸਾਰੇ ਲੋਕਾਂ ਨੇ ਕਿਹਾ, because these people are the ones that are selling cocaine in Toronto. ਲੋਕਾਂ ਨੇ ਥੱਲੇ ਲਿਖਤਾ, ਹੈ ਨਾ, ਕਿ ਤੁਹਾਡੇ ਬੱਚਿਆਂ ਨੂੰ ਸਾਰਾ ਕੁਝ ਪਤਾ ਆ ਕਿ ਕੀ ਹੋ ਰਿਹਾ, ਕਿੱਥੇ ਹੋ ਰਿਹਾ. ਜੇ ਤੁਹਾਡੇ ਬੱਚੇ, if they start telling you, then you can tell your children about solutions. ਜੇ ਤੁਹਾਡੇ ਬੱਚੇ don't talk to you, then your ਬੱਚੇ will go through life making hard decisions. And ਇਹੀ ਆਪਾਂ ਕਹਿੰਦੇ ਆ ਕਿ don't let your children make bad decisions. Teach your child how to be a good decision maker. So ਤੁਹਾਡੇ ਬੱਚਿਆਂ ਨੂੰ ਫਿਰ ਤੁਸੀਂ ਦੱਸ ਸਕਦੇ ਕਿ ਠੀਕ ਆ, ਤੇਰੇ ਫਰੈਂਡ ਉੱਥੇ ਸ਼ਰਾਬ ਪੀਂਦੇ ਹੋਣੇ, ਤੁਹਾਡੇ ਫਰੈਂਡਸ ਨਾਈਟ ਕਲੱਬਾਂ ਨੂੰ ਜਾਂਦੇ ਆ, ਤੁਹਾਡੇ ਫਰੈਂਡਸ ਪਰ ਤੂੰ ਨਹੀਂ ਕਰਨਾ, ਅਤੇ ਹੌਲੀ ਹੌਲੀ ਉਹਨਾਂ ਨੂੰ ਇਨਫਲੂਐਂਸ ਕਰ ਇੱਧਰ ਨੂੰ ਆਉਣ ਲਈ. I think ਭਾਈ ਸਾਹਿਬ ਇਹ good step ਹੈ ਜੀ ਕਿ to self empower our children also, ਕਿ ਕਿੱਦਾਂ ਉਹਨਾਂ ਨੂੰ self empower ਕੀਤਾ ਜਾਵੇ, ਹੈ ਨਾ. I think this is for that. It only takes 1 or 2 people. So ਮੈਂ ਤੁਹਾਨੂੰ ਕਿਹਾ ਸੀ ਕਿ ਉਹ ਗਰੁੱਪ ਸਾਡਾ ਹੁੰਦਾ ਸੀ ਸ਼ੇਰਾ ਪੰਜਾਬ. ਜਦੋਂ ਸਾਰੇ ਸ਼ੇਰ ਪੰਜਾਬ ਦੇ ਜਿਹੜੇ ਟੌਪ ਦੇ ਮੁੰਡੇ ਸੀਗੇ, ਜਦੋਂ ਅਸੀਂ ਸਾਰਿਆਂ ਨੇ ਕੇਸ ਰੱਖ ਲਏ, ਉਦੋਂ ਇੰਗਲੈਂਡ ਦੇ ਵਿੱਚ ਸਭ ਤੋਂ ਜ਼ਿਆਦਾ ਚੇਂਜ ਆਈ, ਬਿਕਾਜ਼ ਉਹ ਕਮਿਊਨਿਟੀ ਸਾਰੇ ਸਾਡੇ ਜਨਰੇਸ਼ਨ ਨੂੰ ਦੇਖਦਾ ਸੀ ਕਿ ਇਹ ਕੀ ਕਰਦੇ ਆ,
And when we were beating up the Muslims, when we were doing all these other things, etc., all ਸਾਰੇ ਕਹਿੰਦੇ ਸੀ yeah ਇਹ ਮੁੰਡੇ ਸਾਰੇ ਦਲੇਰ ਆ। ਪਰ ਜਦੋਂ ਉਹਨਾਂ ਨੇ ਬਾਅਦ ਦੇਖਿਆ ਕਿ ਇਹ ਜਿਹੜੇ ਦਲੇਰ ਮੁੰਡੇ ਆ ਇਹਨਾਂ ਨੇ ਬਾਅਦ ਤਾਂ ਸਾਰੇ ਨੇ ਅੰਮ੍ਰਿਤ ਛਕ ਲਿਆ, ਫਿਰ ਬਾਕੀ ਵੀ ਸਾਰੇ ਦੇਖਣਾ ਪਏ ਕਿ ਅੰਮ੍ਰਿਤ ਦੇ ਵਿੱਚ ਸ਼ਾਇਦ ਕੋਈ ਚੀਜ਼ ਹੋਵੇ, ਸਿੱਖੀ ਦੇ ਵਿੱਚ ਸ਼ਾਇਦ ਕੋਈ ਚੀਜ਼ ਹੋਵੇ, ਫਿਰ ਸਾਰੇ ਹੁਣ ਫਿਰ ਰਿਸਪੈਕਟ ਕਰਨਾ ਪਏ। And this is important ਕਿ ਤੁਹਾਡੇ who are the people that your children looking up to me. Stop making it the people that are singers. Stop making it the people that are gangsters. ਹੁਣ ਸਾਡੇ local community ਦੇ ਵਿੱਚ ਜਦੋਂ ਅਸੀਂ young ਹੁੰਦੇ ਸੀ ਅਸੀਂ ਗੈਂਗਸਟਰਾਂ ਨੂੰ ਦੇਖਦੇ ਹੁੰਦੇ ਸੀ ਕਿ ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਵੱਡੇ ਘਰ ਉਹਨਾਂ ਦੇ ਕੋਲ ਹੁੰਦੇ ਸੀ। I'm being very open with you, ਹੈ ਨਾ। ਪਰ ਹੁਣ ਉਹ ਸਾਰੇ ਬੱਚੇ ਸਾਡੇ ਵੱਲ ਦੇਖਦੇ ਆ, ਉਹ ਕਹਿੰਦੇ ਜਿਹੜੇ ਅੰਮ੍ਰਿਤਧਾਰੀ ਆ they got some of the best houses, they got some of the best cars, and they've got the most respect in the community. So we have now become the role models in the community. And that's when you get mass level change. But if you're going to make Diljit Dosanjh or Jazzy B your role models for your children, or whoever's the latest sports people, then they're not going to, they're going to say, ah, jiri amritari ya, eh ta korte pajame wale ya, eh ta gyani ya, eh ta aaya wo. So you have to create that change. And that's why you have to create environments where your children speak to us. And then holy, you have to create them role models in your own community in Australia. Does that make sense? ਹਾਂਜੀ ਭਾਈ ਹਾਂਜੀ ਭਾਈ ਸਾਹਿਬ ਆਪਣੇ ਕੋਲ ਕੁਝ ਕੁਐਸਚਨ ਜਿਹੜੇ ਆ ਚੈਟ ਤੇ ਵੀ ਆਏ ਆ, ਸੋ ਇੱਕ ਉੱਪਰੋਂ ਮੈਂ ਸ਼ੁਰੂ ਕਰਦਾ ਜੀ। ਇੱਕ ਕੁਐਸਚਨ ਆਇਆ ਸੀ ਆਪਣੇ ਕੋਲ, is there any possibility that some people target kinder and prep kids? Yes. If you look at who sells drugs, Anna, because when you look at how drug system works, anyone who's over 15 rarely handles drugs unless they're very stupid. Anna, ਜਿਹੜੇ majority ਲੋਕ ਜਿਹੜੇ drugs ਚਲਾਉਂਦੇ ਆ ਉਹ ਬੱਚਿਆਂ ਨੂੰ recruit ਕਰਦੇ ਆ because they're juveniles, Anna, they can't go to jail. So ਬੱਚਿਆਂ ਨੂੰ ਪੈਸੇ ਦੇ ਦਿੰਦੇ। So if you go to Vancouver, ਜਿੱਥੇ ਖਾਸ ਕਰਕੇ ਆ problem ਹੈਗੀ ਆ, or London or Birmingham, and I'm sure you probably got the same problems in Melbourne or Sydney, but different communities ਕਰਦੇ ਆ। But what happens is ਉਹ ਬੱਚਿਆਂ ਨੂੰ ਕਹਿੰਦੇ ਨੇ we'll give you maybe £300-400 a month. ਉਹ ਬੱਚੇ ਲਈ ਬਹੁਤ ਕੋਸ ਪੈਸੇ ਆ, ਹੈ ਨਾ। ਉਹਨੇ ਬੱਚਿਆਂ ਨੂੰ ਕਹਿੰਦਾ you're going to carry the drugs from this place to this place, you're going to carry it from this place to this place. So your children get recruited when they're young. And what you have to realize is you have to know. So we've done so many shows, and you can go through many organizations like Sikh Helpline in UK or various other things. ਜਿੱਥੇ ਅਸੀਂ ਟੈਲੀ ਤੇ ਸ਼ੋਅ ਕੀਤਾ ਸੀ ਕਿ ਤੁਹਾਨੂੰ ਕਿਹੜੀਆਂ ਸਾਈਨਸ ਤੁਹਾਨੂੰ ਦੇਖਣੀਆਂ ਚਾਹੀਦੀਆਂ ਐਜ਼ ਅ ਫੈਮਿਲੀ, ਤਾਂ ਫਿਰ ਤੁਹਾਨੂੰ ਪਤਾ ਆ ਕਿ ਜੇ ਤੁਹਾਡੇ ਬੱਚੇ ਡਰੱਗਸ ਕਰਦੇ ਆ ਜਾਂ ਡਰੱਗਸ ਵੇਚਦੇ ਆ। So firstly, ਤੁਹਾਨੂੰ ਹਮੇਸ਼ਾ ਪਤਾ ਹੋਣਾ you should be looking at ਉਹਨਾਂ ਦੇ ਪੈਸੇ ਕਿੱਥੋਂ ਆਉਂਦੇ ਆ, ਨਵੇਂ ਕੱਪੜੇ ਕਿੱਥੋਂ ਖਰੀਦੀ ਜਾਂਦੇ ਆ, ਫੋਨ ਕਿੱਥੋਂ ਖਰੀਦੀ ਜਾਂਦੇ ਆ। ਫਿਰ ਇਹ ਸੋਚਣਾ ਚਾਹੀਦਾ ਕਿ ਪੈਸੇ ਕਿੱਥੋਂ ਆਉਂਦੇ ਆ, ਹੈ ਨਾ। ਕਿ ਬਹੁਤ ਸਾਰੇ ਪੈਰੈਂਟਸ ਤਾਂ ਓਵਰਟਾਈਮ ਕਰੀ ਜਾਂਦੇ, ਉਹ ਦੇਖਦੇ ਨਹੀਂ ਮੇਰੇ ਨਿਆਣੇ ਕਰਦੇ ਕੀ ਆ। The other thing is you should be looking at in terms of your children's language. Je thoda children's language badalna piya. Are they swearing more? Are they trying to be more tough, etc.? Are they who they're playing up to? Who they're trying to think they are? I know. Then also in terms even down to your house, when I'm talking about grooming, we would always say to parents in England, don't give your children a computer in their bedroom. Because when they're in their bedroom on a computer, tonu pata nahi ho computer te ki karde hai. They could be looking at pornography. I know they're hiding it in their room. They could be on a chat where someone's grooming them. They could be doing all. So always have your computer in your main lounge or in your dining table where you can walk past, but tonu pata hai screen te ki hai. And too many children will basically say, oh, you don't trust me, you don't do this, you don't do that, ਏਦਾਂ ਘਰਾਂ ਦੇ ਵਿੱਚ ਗੱਲਾਂ ਕਰੂਗੇ etc. And the reality is ਫਿਰ ਦੋ ਤਿੰਨ ਉਹਨਾਂ ਨੂੰ ਸਟੋਰੀਆਂ ਦੱਸ ਦੋ ਕਿ ਕੀ ਹੁੰਦਾ ਆ ਕਮਿਊਨਿਟੀ ਦੇ ਵਿੱਚ, ਹੈ ਨਾ, ਕਿ ਕਿੱਦਾਂ ਲੋਕਾਂ ਨਾਲ grooming ਹੁੰਦੀ ਆ। And ਜੇ ਤੁਹਾਨੂੰ ਨਹੀਂ ਇਹ ਚੀਜ਼ਾਂ ਬਾਰੇ ਪਤਾ, go on YouTube, go and look at people like Sikh Youth, go and look at Sikh Helpline in UK, and ਉਹਨਾਂ ਨੇ ਵੀਡੀਓ ਬਣਾਈ ਸੀ ਕਿ how children get corrupt in schools, how children get corrupt in. ਹੁਣ ਮੈਨੂੰ ਪਤਾ is when we were doing Shera Punjab, ਸਾਡੇ ਸਿੱਖ ਕੁੜੀਆਂ ਨੂੰ ਘੱਟ ਉਦੋਂ ਟਾਰਗੇਟ ਕਰਦੇ ਸੀ because ਉਹਨਾਂ ਨੂੰ ਪਤਾ ਸੀ ਕਿ ਸ਼ੇਰਾ ਪੰਜਾਬ ਐਗਜ਼ਿਸਟ ਕਰਦਾ ਆ। ਉਹ ਹਿੰਦੂ ਕੁੜੀਆਂ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ ਕਿਉਂਕਿ ਹਿੰਦੂਆਂ ਦੇ ਕੋਲ ਕੋਈ ਦਲੇਰ ਨਹੀਂ ਮੁੰਡੇ ਸੀਗੇ ਜਿਹੜੇ ਉਹਨਾਂ ਦੀ ਹੈਲਪ ਕਰਦੇ ਸੀ, ਹੈ ਨਾ।
ਪਰ ਹੌਲੀ because of weakness in our community ਉਹ ਸਾਡੇ ਨਾਲ ਵੀ ਹੋ ਗਿਆ. So the other thing is here it says children in some countries मैं ये भी देखा in खास करके North America and maybe Australia is the same, is there's a lot of fights in schools. England ਅੱਗੇ ਹੁੰਦਾ ਸੀ, now it's totally illegal, and because it's illegal ਹੁਣ ਇੰਨੀਆਂ ਫਾਈਟਾਂ ਨਹੀਂ ਹੁੰਦੀਆਂ ਜਾਂ ਪਾਰਕਾਂ ਚ ਹੁੰਦੀਆਂ ਜਾਂ etc. But it also ਹੁੰਦਾ basically you got to make your children tough. We've got an organization in UK called Lions MMA. ਉਹ ਗੁਰਸਿੱਖ ਮੁੰਡੇ ਤੇ ਸਿੰਘਣੀਆਂ ਚਲਾਉਂਦੀਆਂ where they teach them all kickboxing and mixed martial arts. ਹਨਾ, I learned martial arts when I was young. All your children should be doing martial arts. You got to make your children tough. हना, the only way you learn how to fight is to fight. ठीक है जी. हना, so you can't be so soft कि बच्चों ने बस ये कह दो कि कंप्यूटर सामने बैठे रहो, कोई चीज सीखो ना, फिर बाद च ਜਦੋਂ ਕਲਾਸ ਦੇ ਵਿੱਚ ਆ there's a bully and a bully ਉਦਾਂ ਹੀ ਉਹਨੂੰ ਛੇੜੀ ਜਾਵਾਂਗੇ. ਤੁਸੀਂ ਪਤਾ ਨਹੀਂ ਇੱਕ ਵੀਡੀਓ ਦੇਖੀ, ਕਾਫੀ ਮਸ਼ਹੂਰ ਵੀਡੀਓ ਇੰਗਲੈਂਡ ਦੇ ਵਿੱਚ, ਜਿਹੜਾ ਇੱਕ ਦਸਤਾਰ ਵਾਲਾ ਮੁੰਡਾ ਆ ਪਤਲਾ ਜਿਹਾ, ਉਹਦੇ ਸਾਹਮਣੇ ਇੱਕ ਬਹੁਤ ਵੱਡਾ ਗੋਰਾ, ਉਹ ਕਹਿੰਦਾ ਮੇਰੇ ਪੈਰਾਂ ਦੇ ਥੱਲੇ ਡੈਗ ਤੇ ਮੈਨੂੰ ਸੌਰੀ ਕਹਿ ਮੈਨੂੰ. ਉਹ ਮੁੰਡਾ ਕਹਿੰਦਾ ਰਹਿੰਦੇ ਰਹਿੰਦੇ ਰਹਿੰਦੇ, ਪਰ ਉਹ ਗੋਰਾ ਹਟਦਾ ਨਹੀਂ ਸੀ. ਫਿਰ ਮੁੰਡੇ ਨੇ, ਜਿਹੜਾ ਸਰਦਾਰ ਮੁੰਡੇ ਨੇ 2-3 ਉਹਨੂੰ ਚੰਗੇ ਮੁੱਕੇ ਮਾਰੇ, ਹਨਾ, ਫਿਰ ਉਹ ਗੋਰਾ ਰੋਂਦਾ ਸੀ. ਪਤਾ ਨਹੀਂ ਤੁਸੀਂ ਇਹ ਵੀਡੀਓ ਦੇਖੀ ਜਾਂ ਨਹੀਂ. ਹਾਂਜੀ ਦੇਖੀ. You have to have that ability in you. ਹਨਾ, you can't always think ਕਿ ਅਸੀਂ ਗੁਰੂ ਨਾਨਕ ਅੰਗਰੇ ਅਸੀਂ ਵਾਹਿਗੁਰੂ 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 ਕਰੀ ਜਾਣਾ. ਨਹੀਂ, basically ਗੁਰੂ ਨਾਨਕ ਦੇ ਕੋਲ ਵੀ ਤੁਸੀਂ, because ਬਹੁਤ ਸਾਰੇ ਆਪਣੇ ਲੋਕ ਹਨ ਉਹ ਬਸ ਪੇਂਟਿੰਗਾਂ ਦੇਖਦੇ ਆ. ਗੁਰੂ ਨਾਨਕ ਦੇ ਕੋਲ ਹਮੇਸ਼ਾ ਸ਼ਸਤਰ ਹੁੰਦਾ ਸੀ. ਜਿੱਥੇ ਵੀ ਗੁਰੂ ਨਾਨਕ ਜਾਂਦੇ ਸੀ ਉਹਦੇ ਨਾਲ ਸ਼ਸਤਰ ਧਾਰੀ ਗੁਰੂ ਨਾਨਕ ਦੇਵ ਜੀ ਸਾਹਿਬ ਸੀਗੇ. ਗੁਰੂ ਹਰਗੋਬਿੰਦ ਸਾਹਿਬ ਜੀ ਕੋ ਸ਼ਸਤਰ ਸੀ. ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਬਾਬਾ ਬੁੱਢਾ ਜੀ ਨੂੰ ਕਿ ਗੁਰੂ ਸ਼ਹੀਦੀ ਤੋਂ ਪਹਿਲਾਂ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਗੱਤਕਾ ਸਿਖਾਉਣਾ ਹੈ. ਹਨਾ, you have to be tough as a community. You have to be mentally tough. Gurbani is going to make you mentally tough, but you have to be physically tough. It says, Bhai Jagjit, you advised about 5-minute Simran for children when they do something wrong. It seems as a punishment. Can you explain more? No, it doesn't seem as a punishment. Let me explain this. It's a way of communicating. Hana? Because basically, ਜੇ ਤੁਸੀਂ ਬੱਚਿਆਂ ਨੂੰ ਕਹਿ ਦੋ ਕਿ ਤੂੰ ਐਲਤਾ ਕਰਦਾ ਆ, straight away look at the tone of your voice. ਹਨਾ, ਤੁਸੀਂ naughty ਬਣਦੇ ਆ, ਤੁਸੀਂ naughty ਬਣਦੇ ਆ, your tone of voice goes up, and then you're talking down to your child. If you say to your children, what 5-minute Simran, that's not a punishment, that's a solution. And so you have to understand that basically teach your children about solutions. That basically, rather than getting into the situation, because I've come across families from my Sikh parenting course, ਜਿਹੜੇ ਆਪਣੇ ਬੱਚਿਆਂ ਨੂੰ ਬਹੁਤ ਕੁੱਟਦੇ ਸੀ. I tell you straight. And ਤਾਂ ਹੀ ਮੈਂ parenting course ਦੇ ਵਿੱਚ ਕਹਿਣਾ ਹੁੰਦਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਕੁੱਟੀ ਜਾਓ, ਤੁਹਾਨੂੰ ਬੱਚਿਆਂ ਨੇ ਇੱਕ ਚੀਜ਼ ਸਿੱਖਣੀ ਆ, ਉਹ ਕੁੱਟ ਕਿੱਦਾਂ ਖਾਣੀ ਆ. ਉਹਨੂੰ ਅਕਲ ਨਹੀਂ ਆਉਣੀ. And ਬੱਚੇ ਆਪ ਸਾਨੂੰ ਦੱਸਦੇ ਆ. Don't you think when we do ਬੱਚਿਆਂ ਦੇ camps, ਜਦੋਂ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਜਾਓ, ਤੁਸੀਂ ਕੀ ਸੋਚਦੇ, ਤੁਹਾਡੇ ਬੱਚਿਆਂ ਨੂੰ ਆਪਣੇ ਟੀਚਰਾਂ ਨੂੰ ਜਾਂ ਆਪਣੇ ਜਿਹੜੇ ਕੈਂਪਾਂ ਦੇ ਵਿੱਚ ਦੱਸਦੇ ਨਹੀਂ ਕਿ ਮੇਰੇ ਮਾਪੇ ਮੈਨੂੰ ਕੁੱਟਦੇ ਆ, ਹੈਨਾ? So basically your children are honest. So better than beating your child, ਹੈਨਾ? Because ਬਹੁਤ ਸਾਰੇ ਮੈਨੂੰ ਆਪ ਲੋਕਾਂ ਨੇ ਮੂੰਹ ਤੇ ਕਿਹਾ ਆ ਕਿ ਮੈਨੂੰ ਅਕਲ ਏਦਾਂ ਆਈ ਸੀ, ਮੈਂ ਵੀ ਬਹੁਤ ਅਲਤਾ ਕਰਦਾ ਸੀ, ਮੈਨੂੰ ਕੁੱਟ ਖਾ ਕੇ ਚੱਪਲਾਂ ਨਾਲ ਮੈਨੂੰ ਅਕਲ ਆਈ ਆ. ਮੈਂ ਕਿਹਾ ਭਾਈ ਸਾਹਿਬ ਤੁਹਾਨੂੰ ਅੱਜ ਤੱਕ ਨਹੀਂ ਅਕਲ ਆਈ, ਹੈਨਾ? Reality is ਉਹ ਚੱਪਲ ਨੇ ਤੁਹਾਨੂੰ ਕੋਈ ਅਕਲ ਨਹੀਂ ਦਿੱਤੀ. ਅਕਲ ਇਹ ਹੁੰਦੀ ਆ ਕਿ ਤੁਸੀਂ ਬੱਚੇ ਨਾਲ ਗੱਲ ਕਰੋ. Teach the children as an adult, speak to them as an adult, talk to them even if that child is 3 years old, but talk to them with sage, talk to them how to do things. Teach the child, ਮੈਂ ਤਾਂ ਹੀ ਤੇਰੇ ਨਾਲ ਗੱਲ ਕਰਨੀ ਆ ਜੇ ਤੁਸੀਂ ਚੁੱਪ ਕਰਕੇ ਬੈਠੋ, and then the child listens, ਹੈਨਾ? And you'll say, you're going to do Simran because your vicars are out of control. And aidan ਦੇ ਲਫ਼ਜ਼ ਵਰਤੋ, like vicars, like Simran. ਮੈਂ ਤੁਹਾਨੂੰ ਇਹ ਕਿਹਾ ਸੀ, ਜਦੋਂ ਮੈਂ ਗੋਰਿਆਂ ਦੇ ਸਕੂਲ 'ਚ ਜਾ ਕੇ ਉਹਨਾਂ ਨੂੰ ਮੈਡੀਟੇਸ਼ਨ ਸਿਖਾਉਂਦਾ, ਮੈਂ ਜਾਣ ਕੇ ਲਫ਼ਜ਼ ਵਰਤਾਂ like Simran, ਤਾਂ ਫਿਰ ਉਹਨਾਂ ਨੂੰ aidan ਦੇ ਲਫ਼ਜ਼ ਪਤਾ ਹੋਣ. ਇਹ ਨਹੀਂ ਕਿ ਅਸੀਂ meditation ਕਹਿ ਦਈਏ. No, we're something more advanced than meditation, ਹੈਨਾ? What we are teaching them is more advanced. So you teach them ਕਿ ਬੱਚੇ, that your child, ਕਿ ਤੇਰੇ ਜਿਹੜਾ ਕ੍ਰੋਧ ਆ,
ਤੇਰਾ ਜਿਹੜਾ anxiety issues ਆ, ਤੇਰਾ ਜਿਹੜੀ energy ਆ ਉਹ ਵੱਧ ਗਈ, you're not doing Simran as a punishment, you're doing Simran as a solution to bring that energy down. So it's not a punishment. Has that been helpful? ਹਾਂਜੀ ਭਾਈ ਸਾਹਿਬ, ਇਹ ਬਹੁਤ ਵਧੀਆ ਦਾ ਜਵਾਬ ਸੀਗਾ। ਆਪਣੇ ਕੋਲ ਭਾਈ ਸਾਹਿਬ ਆਈ ਥਿੰਕ 2-3 ਕੁਐਸਚਨ ਹੋਰ ਰਹਿ ਗਏ ਜੀ। ਇੱਕ ਸੀਗਾ ਜੀ, parents look to others for help with their children when they don't listen. How do we avoid this situation? What can we do as parents to keep an open and trusting relationship with our children? I think you should learn that basically sometimes if you need help, it's better to ask for help. And ਖਾਸ ਕਰਕੇ postnatal. ਸਾਡੇ ਕੋਲ ਇੱਕ ਬੀਬੀ ਆ, she had 3 children in ਸਾਡੇ ਸ਼ਹਿਰ ਤੋਂ ਦੂਰ ਸੀਗਾ, not too far actually. ਉਹ ਬੀਬੀ ਨੇ suicide ਕਰਤਾ after a 3rd child. And then ਬਹੁਤ ਸਾਰੀ ਬੀਬੀਆਂ groups ਬਣ ਗਈਆਂ ਉਹ ਤੋਂ ਬਾਅਦ, because they realized that postnatal on ਇੱਥੇ ਇੰਗਲੈਂਡ ਦੇ ਵਿੱਚ ਇਹ ਵੀ ਹੁੰਦਾ ਕਿ ਜਦੋਂ ਬੇਬੀ ਤੋਂ ਬਾਅਦ 12 ਮਹੀਨੇ ਹਮੇਸ਼ਾ ਤੁਹਾਡੇ ਕੋਲ ਆਉਂਦੇ ਆ social workers, because ਉਦੋਂ ਕਿਹੜੀ ਮਾਂ ਦਾ hormones are control, and ਉਹਦਾ ਜਿਹੜਾ she needs a lot of support. And ਆਪਣੀ community 'ਚ ਇਹ ਹੁੰਦਾ ਆ ਕਿ ਜਦੋਂ ਬੱਚਾ ਹੋ ਗਿਆ ਉਦੋਂ ਸਾਰਿਆਂ ਨੇ ਪਿਆਰ ਕਰਦਾ, ਫਿਰ ਬਾਅਦ 'ਚ 2 ਮਹੀਨੇ ਬਾਅਦ ਕਿਸੇ ਨੇ ਪੁੱਛਣਾ ਨਹੀਂ ਹੈਗਾ। And ਜਿਹੜਾ postnatal goes on for at least 2 years, where that baby needs support. So better ਆ ਕਿ ਜੇ ਕਿਸੇ ਨੂੰ help ਚਾਹੀਦੀ ਆ ਆਪਣੇ ਬੱਚਿਆਂ ਦੇ ਨਾਲ, you need to have open forums. So ਇੱਥੇ ਬਹੁਤ ਸਾਰੀਆਂ ਜਿਹੜੀ ਬੀਬੀਆਂ ਉਹ ਬੀਬੀਆਂ ਦੇ groups ਹੁੰਦੀਆਂ, ਜਿਹੜੀ ਬੀਬੀਆਂ ਨਾਲ ਗੱਲਾਂ ਕਰਦੀਆਂ ਆ, and these are very important. ਜੇ ਤੁਹਾਨੂੰ ਬੱਚਿਆਂ ਲਈ ਕੋਈ help ਚਾਹੀਦੀ ਆ, whether at teenage years or anything, ਮੈਂ ਪਹਿਲਾਂ ਕਿਹਾ ਸੀ ਕਿ ਇੱਕ ਬੱਚੇ ਨੂੰ ਚੰਗਾ ਬੱਚਾ ਬਣਾਉਣ ਲਈ ਤੁਹਾਨੂੰ ਸਾਰਿਆਂ ਦੀ ਲੋੜ ਆ, ਤੁਹਾਡੀ ਸਾਰੇ ਪਿੰਡ ਦੀ ਲੋੜ ਆ, ਤੁਹਾਡੇ ਸਾਰੇ ਇਲਾਕੇ ਦੀ ਲੋੜ ਆ। Because ਕਈ ਚੀਜ਼ਾਂ for example, ਜੇ ਤੁਹਾਡਾ ਬੱਚਾ is becoming too macho, let's say he's 14-15 years old, maybe you're quite a gentle person, you don't know how to handle that, ਪਰ ਸ਼ਾਇਦ ਹੋਰ ਕੋਈ ਸਿੰਘ ਆ ਜਾਂ there might be a whole ਵੀਰ ਜੀ down the road who's into martial arts, and they will take that munda, put him in a boxing club with him, and that'll take all his machoism out of him, and ਉਹਨੂੰ ਫਿਰ ਬੰਦਾ ਬਣਾ ਦਿੰਦਾ ਹੈ। So everyone has a different skill type, everyone has a different kind of psychology, and ਇੱਕ ਬੱਚੇ ਨੂੰ ਚੰਗਾ ਬੱਚਾ ਬਣਾਉਣ ਨੂੰ ਸਾਰਿਆਂ ਦੀ ਲੋੜ ਹੁੰਦੀ ਹੈ। So ask for help. And ਬਹੁਤ ਸਾਰੇ ਜਿਹੜੇ ਲੋਕ ਤੁਸੀਂ ਸੋਚਦੇ ਆ ਜਿਹੜੇ ਤੁਹਾਨੂੰ ਹੈਲਪ ਕਰੂਗੇ, ਉਹ ਬਾਅਦ 'ਚ ਤੁਹਾਨੂੰ ਡਿਸਅਪੁਆਇੰਟ ਕਰ ਦਿੰਦੇ ਆ, because ਬਹੁਤ ਸਾਰੇ ਲੋਕਾਂ 'ਚ ਹਜੇ ਵੀ ਉਹ ਮੈਨੂੰ ਕੀ ਕਲਚਰ ਆ, ਪਰ ਬਾਅਦ 'ਚ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਮੈਂ ਹੈਲਪ ਕੀਤਾ, ਮੈਂ ਇਹਨੂੰ ਹੈਲਪ ਕੀਤਾ, ਉਹ ਸਾਰੇ ਇੱਕ ਦੂਜੇ ਨੂੰ ਇਹ ਟ੍ਰੈਂਡ ਬਣ ਜਾਂਦਾ ਆ, ਫਿਰ that's important. but ਦੂਜੀ ਚੀਜ਼ ਆ confidentiality, ਹੁਣ ਮੈਨੂੰ ਪਤਾ ਆ I've helped so many youth through porn addiction, through them having drug issues, through having other things, but if you help someone ਉਹਨਾਂ ਨੂੰ ਕਦੀ ਦੱਸਣਾ ਨਹੀਂ ਹੈਗਾ, ਨਾ ਸੁਣਾਉਣਾ ਆ। But all of them are now very good Gursikhs, or they're just people in the Punjabi community ਜਿਨ੍ਹਾਂ ਨੂੰ ਯਾਦ ਆ ਕਿ ਉਸ ਟਾਈਮ ਮੈਨੂੰ ਹੈਲਪ ਦੀ ਲੋੜ ਸੀ, ਇਹ ਸਿੰਘਾਂ ਨੇ ਮੈਨੂੰ ਹੈਲਪ ਕੀਤੀ ਆ। But believe me, ਜਦੋਂ ਸਾਡੇ ਕੋਲ ਇੱਕ ਹੋਰ ਬੱਚਾ ਆਉਂਦਾ ਆ, so for example ਇੱਕ ਮੋਨਾ ਸਾਡਾ ਵੀਰ ਆ, he's really into thing, and ਅਸੀਂ 2-3 ਵਾਰੀ ਉਹਦੀ ਹੈਲਪ ਕੀਤੀ, ਪਰ ਸਾਨੂੰ ਜੇ ਅਸੀਂ ਉਹਦੇ ਕੋਲ ਇੱਕ ਹੋਰ ਮੁੰਡਾ ਭੇਜੀਗਾ, he never says no, because ਉਹਨੂੰ ਯਾਦ ਆ ਕਿ ਜਦੋਂ ਮੇਰਾ ਟਾਈਮ ਸੀ ਇਹਨਾਂ ਨੇ ਮੈਨੂੰ ਹੈਲਪ ਕੀਤਾ, ਮੇਰੀ ਹੁਣ ਜ਼ਿੰਮੇਵਾਰੀ ਹੈ ਦੂਸਰਿਆਂ ਨੇ ਹੈਲਪ ਕਰਨੀ। So then you become like that umbrella. ਇੱਕ ਦਰਖਤ ਹੁੰਦਾ ਪੰਜਾਬ ਦੇ ਵਿੱਚ, ਮੈਨੂੰ ਉਹਦਾ ਨਾਂ ਨਹੀਂ ਯਾਦ, is it ਬੋਰ, ਇਦਾਂ ਦਾ ਕੋਈ ਉਹਨੂੰ ਕਹਿੰਦੇ ਹੁੰਦੇ ਕਿ ਉਹਦੀ ਛਾਂ ਬਹੁਤ ਹੁੰਦੀ ਆ। ਹਾਂਜੀ, ਬੋਰਡ ਦਾ ਜੀ, ਹਾਂਜੀ ਵੈਗੁਰੂ ਬੋਰਡ, ਹਾਂਜੀ yeah. ਫਿਰ basically every ਗੁਰਸਿੱਖ ਦਾ ਕੰਮ ਆ ਕਿ ਉਦੋਂ ਦਾ ਦਰਖਤ ਬਣਨਾ, ਕਿ ਜਿਨ੍ਹਾਂ ਨੂੰ ਹੈਲਪ ਆ ਉਹ ਤੁਹਾਡੇ ਕੋਲ ਆ ਸਕਦੇ ਆ, ਤੁਹਾਡੇ ਕੋਲ ਉੱਥੇ ਬੈਠ ਸਕਦੇ ਆ, ਅਤੇ ਤੁਸੀਂ ਉਹਨਾਂ ਨੂੰ ਛਾਂ ਦੇਣੀ ਆ। ਇਹ ਤੁਹਾਡਾ ਰੋਲ ਆ ਕਮਿਊਨਿਟੀ ਦੇ ਵਿੱਚ। ਠੀਕ ਹੈ ਭਾਈ। ਹਾਂਜੀ ਭਾਈ ਸਾਹਿਬ ਇੱਕ ਸਵਾਲ ਆਇਆ। One last thing, everything that you do for other people, ਉਹ ਕਰਮ ਤੁਹਾਡੇ ਬੱਚਿਆਂ ਤੇ ਵਾਪਸ ਆਉਂਦੇ ਆ। ਮੈਨੂੰ ਭਾਈ ਰਾਮਾ ਸਿੰਘ ਨੇ ਇਹ ਕਿਹਾ
ਕਿ ਜਿੰਨਾ ਤੂੰ ਦੂਸਰਿਆਂ ਦੇ ਬੱਚਿਆਂ ਨੂੰ ਮਦਦ ਕਰੂੰਗਾ ਉਨਾ ਹੀ ਵਾਹਿਗੁਰੂ ਨੂੰ ਤੇਰੇ ਬੱਚਿਆਂ ਨੂੰ ਸੰਭਾਲਣਾ। ਸੋ ਇਹ ਨਾ ਸੋਚਿਓ ਕਿ ਮੇਰਾ ਟਾਈਮ ਇੱਥੇ ਲੱਗਦਾ ਹੈ, ਮੇਰਾ ਆਹ ਲੱਗਦਾ ਆ। ਜੇ ਅਸੀਂ ਸਾਰੇ ਕੰਟਰੀਆਂ 'ਚ ਜਾ ਕੇ ਬੋਲਦੇ ਆ ਜਾਂ ਸੋ ਵੀ ਹੈਗਾ, ਵਾਹਿਗੁਰੂ ਉਸ ਟਾਈਮ ਦੇ ਵਿੱਚ ਮੇਰੇ ਬੱਚਿਆਂ ਦੇ ਵਿੱਚ ਵਾਹਿਗੁਰੂ ਉਹਨਾਂ ਨੂੰ ਸੰਭਾਲਦਾ ਹੈ। ਭਾਈ ਸਾਹਿਬ ਇਹ ਬਹੁਤ ਵਧੀਆ ਜਿਹੜੀ ਐਕਸਪਲੇਨੇਸ਼ਨ ਹੈਗੀ ਹੈ ਵੀ ਆਪਾਂ ਕਿਉਂ ਸਾਰਿਆਂ ਦੀ ਹੈਲਪ ਆਪਾਂ ਨੂੰ ਕਰਨੀ ਚਾਹੀਦੀ ਹੈ ਰਾਦਰ ਦੈਨ ਜਸਟ ਸਿਟਿੰਗ ਅਸਾਈਡ ਵਾਚਿੰਗ ਦ ਥਿੰਗਸ ਹੈਪਨਿੰਗ, ਹੈ ਨਾ। ਆਪਾਂ ਪਾਸੇ ਹੋ ਜਾਂਦੇ ਯੂਜੂਲੀ, ਆਪਾਂ ਪਿੱਠ ਕਰ ਲੈਂਦੇ ਹਾਂ। ਬਟ ਇਹ ਤੁਸੀਂ ਬਹੁਤ ਵਧੀਆ ਇਹਦੀ ਜਿਹੜੀ ਜਸਟੀਫਿਕੇਸ਼ਨ ਦਿੱਤੀ ਆ ਕਿ ਜੇ ਅਸੀਂ ਬੋਰਡ ਬਣਾਂਗੇ ਤਾਂ ਜਿਹੜਾ ਸੱਚੇ ਪਾਤਸ਼ਾਹ ਸਾਡੇ ਵਾਸਤੇ ਬੋਰਡ ਬਣ ਕੇ ਸਾਡੇ ਬੱਚਿਆਂ ਨੂੰ ਛਾਂ ਕਰਨਗੇ। ਐਂਡ ਕਈ ਬੱਚੇ ਆ ਨਾ, ਉਹਨਾਂ ਨੇ ਤੁਹਾਨੂੰ ਕਹਿ ਦੇਣਾ go away, ਤੂੰ ਗਿਆਨੀਆਂ ਨੂੰ I don't want to hear this, I don't want to hear this। ਐਂਡ ਜਿੱਦਾਂ ਮੈਂ ਤੁਹਾਨੂੰ ਸਟੋਰੀ ਦੱਸੀ ਸੀ ਕਿ ਮੁੰਡਾ ਡਰਗ ਡੀਲਰ ਸੀ, ਮੈਂ ਕਈ ਵਾਰੀ ਮੈਂ ਉਹਨੂੰ ਕਿਹਾ ਸੀ ਛੱਡ ਦੇ ਛੱਡ ਦੇ ਛੱਡ ਦੇ, ਉਹ ਕਦੀ ਮੇਰੀ ਗੱਲ ਨਹੀਂ ਸੁਣਦਾ ਸੀ। ਪਰ ਐਂਡ ਦੇ ਵਿੱਚ ਮੈਂ ਦਰਵਾਜ਼ਾ ਉਹਦੇ ਲਈ ਖੁੱਲ੍ਹਾ ਛੱਡਿਆ ਸੀ, ਐਂਡ ਦੇ ਵਿੱਚ ਉਹਨੇ ਮੈਨੂੰ ਫੋਨ ਕੀਤਾ। ਸੋ ਡੋਂਟ ਥਿੰਕ ਕਿ ਤੁਸੀਂ ਕਿਸ ਨੂੰ ਹੈਲਪ ਕਰ ਦਿੰਦੇ ਕਿ ਇੰਸਟੈਂਟ ਸੋਲੂਸ਼ਨਸ ਆਉਣੀਆਂ। ਕਈ ਵਾਰੀ 6 ਮਹੀਨੇ ਲੱਗ ਜਾਂਦੇ, ਕਈ ਵਾਰੀ ਸਾਲ ਲੱਗ ਜਾਂਦੇ, ਕਈ ਵਾਰੀ ਲੋਟ ਆਫ ਫਰਸਟ੍ਰੇਸ਼ਨ। But mentally yourself, you have to switch off. You cannot take other people's problems home with you. So if I am helping other people, jad main ਉਹਨਾਂ ਦੇ ਦਰਵਾਜ਼ੇ ਚ ਘਰ ਚੋਂ ਨਿਕਲ ਗਿਆ, I switch off. And that's a skill you're taught. If you do a professional counseling course, because I've done professional counseling courses, they say the most important thing is listening and then switching off. ਨਹੀਂ ਤਾਂ ਤੁਸੀਂ ਸਾਰਿਆਂ ਦੇ ਪ੍ਰੋਬਲਮ ਆਪਣੇ ਮਾਈਂਡ ਹੁੰਦੇ ਰਹਿੰਦੇ ਆ, ਤੁਹਾਡੇ ਆਪ ਦਾ ਨਿਤਨੇਮ ਨਹੀਂ ਹੁੰਦਾ। And that's a big mistake a lot of people make when they run charities, is they get too much involved in other people's. You have to be able to control your nitnem and be able to control your jeevan. ਜੇ ਤੁਹਾਡੇ ਕੋਲ ਜੀਵਨ ਨਹੀਂ ਹੈਗਾ, ਤੁਸੀਂ ਕਿਸੇ ਨੂੰ ਨਹੀਂ ਕੁਝ ਕਰ ਸਕਦੇ। ਠੀਕ ਹੈ ਭਾਈ ਸਾਹਿਬ ਜੀ। ਭਾਈ ਸਾਹਿਬ ਇੱਕ ਸਵਾਲ ਹੈ ਇੱਥੇ, what should we teach kids about how getting help from Vaheguru? I have seen examples where top-notch Gursikhs with full rahat getting divorced and person doing bad things, living good life. I know it's all karma, but then kids ask, what's the point of doing Simran or Gurbani if top-notch Sikhs were not able to stop their divorce? Okay, firstly, there's no such thing as top-notch Sikhs. Everybody's on a journey, है ना। ਨਾਲੇ ਦੂਸਰੀ ਗੱਲ ਆ, ਤੁਸੀਂ ਇਹ ਦੇਖਿਓ ਹੈ ਨਾ ਕਿ ਸਭ ਤੋਂ ਜ਼ਿਆਦਾ ਜੇ ਕੋਈ ਪ੍ਰੋਬਲਮਸ ਆਉਣੀਆਂ ਆ, they happen in second and third generation of Gursikhs, because ਉਹਨਾਂ ਦੇ ਬਜ਼ੁਰਗ ਉਹ ਬਹੁਤ ਜੀਵਨ ਵਾਲੇ ਹੋ ਸਕਦੇ ਆ, because they made their own choices। ਬਾਅਦ ਚ ਉਹਨਾਂ ਦੇ ਬੱਚਿਆਂ ਨੇ ਸੀ ਜੋ ਫੈਮਿਲੀ ਕਲਚਰ ਸੀ ਉਹ 3 ਸਾਲ ਜੀ ਰਹੇ ਆ, ਹੈ ਨਾ। ਸ਼ਾਇਦ ਉਹਨਾਂ ਨੇ ਦਸਤਾਰ ਆ ਬਿਕਾਜ਼ ਮਾਪੇ ਨੇ ਕਹਿਤਾ ਜਾਂ ਐਕਸੈਟਰਾ। ਪਰ ਜਿਹੜਾ ਬੱਚਾ ਆਪ ਡਿਸਾਈਡ ਕਰਦਾ ਆ ਕਿ ਮੈਂ ਹੁਣ ਗੁਰਸਿੱਖ ਬਣਨਾ ਆ, they made a personal choice, so they will be strong। But every time you go down a generation, ਉਹ ਸਿੱਖੀ ਤੇ ਪਿਆਰ ਤਾਂ ਫੇਰ ਵੀ ਹੋਣਾ ਹੈ, but not on the same level। ਸੋ ਕਈ ਵਾਰੀ ਤੁਸੀਂ ਦੂਸਰਿਆਂ ਨੂੰ ਦੇਖਦੇ, ਉਹ ਤਾਂ ਫਲਾਨਾ ਉਹਦਾ ਡੈਡੀ ਸੀਗਾ ਤਾਂ ਉਹ ਤਾਂ ਇਦਾਂ ਦਾ, ਉਹਨੇ ਗਲਤੀ ਕਰਤੀ, ਤਾਂ that's normal, ਹੈ ਨਾ। ਜੇ ਤੁਸੀਂ ਇੱਕ ਵਧੀਆ, ਜੇ ਤੁਸੀਂ ਕੇਸ ਰੱਖ ਲਏ, ਤੁਸੀਂ ਅੰਮ੍ਰਿਤ ਛਕ ਲਿਆ, ਤੁਸੀਂ ਸਾਰਾ ਕੁਝ ਕਰ ਲਿਆ, ਇਹ ਤੁਹਾਡਾ ਚੋਇਸ ਆ। ਤੁਹਾਡੇ ਬੱਚਿਆਂ ਨੇ ਸਿੱਖੀ ਸਰੂਪ ਚ ਹੋਣਾ ਆ, ਪਰ ਉਹਨਾਂ ਨੇ ਆਪ ਦੇ ਚੋਇਸਿਸ ਆਪ ਬਣਾਉਣੇ ਆ, ਹੈ ਨਾ। ਸੋ ਉਹ ਸ਼ਾਇਦ ਗਲਤੀਆਂ ਕਰ ਸਕਦੇ ਆ, ਹੈ ਨਾ। ਗੁਰੂ ਨਾਨਕ ਦੇ ਬੱਚੇ ਨੇ ਵੀ ਗਲਤੀਆਂ ਕੀਤੀਆਂ ਸੀ। ਆਪਣੇ ਗੁਰੂ ਸਾਹਿਬ ਦੇ ਇਤਿਹਾਸ ਦੇਖੋ, ਕਿੰਨੇ ਬੱਚਿਆਂ ਨੇ ਗਲਤੀਆਂ ਕੀਤੀਆਂ ਸੀ। ਰਾਮ ਰਾਏ ਇੱਕ ਪਾਸੇ ਨੂੰ ਚੱਲ ਗਿਆ ਸੀ, ਗੁਰੂ ਸਾਹਿਬ ਦੂਜੇ ਪਾਸੇ ਨੂੰ ਚੱਲ ਗਏ ਸੀ। ਸੋ these things are normal, ਹੈ ਨਾ। But what you have to understand is that don't compare your Sikhi with other people's Sikhi। That's a big mistake people make। That's why people clone themselves। ਤਾਂ ਹੀ ਲੋਕ ਜਥੇਬੰਦੀਆਂ ਚ ਇੰਨੇ ਚੱਲ ਜਾਂਦੇ ਕਿ ਮੈਂ ਤਾਂ ਜੇ ਹੋਰ ਕੋਈ ਜਥੇਬੰਦੀਆਂ ਵਾਲਾ ਬੰਦਾ, ਮੈਂ ਤਾਂ ਉਹਨੂੰ ਫਤਿਹ ਨਹੀਂ ਬੁਲਾਉਣੀ, ਹੈ ਨਾ। ਉਹ ਆ because they get so much into this whole thing ਕਿ basically ਅਸੀਂ ਉਹਦੇ ਵੱਲ ਦੇਖਣਾ ਆ, ਉੱਦਾਂ ਹੀ ਬਣਨਾ ਹੈ, ਉੱਦਾਂ ਹੀ ਕੱਪੜੇ ਪਾਉਣੇ ਆ, ਉੱਦਾਂ ਹੀ ਦਸਤਾਰ ਬੰਨ੍ਹਣੀ ਆ, ਉੱਦਾਂ ਹੀ ਬਣਨਾ, because ਅਸੀਂ ਉਹਦੇ ਅੰਗਰ ਹੀ ਬਣਨਾ ਆ, ਹੈ ਨਾ। Better is be yourself। ਤੁਸੀਂ ਗੁਰੂ ਸਾਹਿਬ ਨਾਲ ਪਿਆਰ ਕਰੋ, ਹੈ ਨਾ। ਗੁਰੂ ਸਾਹਿਬ ਨਾਲ ਪਿਆਰ ਕਰੋ, ਗੁਰੂ ਸਾਹਿਬ ਤੁਹਾਡੇ ਨਾਲ ਪਿਆਰ ਕਰਦਾ ਹੈ। ਮੇਰੇ ਖਿਆਲ ਭਾਈ ਸਾਹਿਬ ਜੋ ਵੀ ਆਪਾਂ ਕਹਿ ਸਕਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਵੀ ਜੇ ਆਪਾਂ ਆਈਡੀਅਲ ਕਿ ਇਨਸਾਨ ਨੂੰ ਬਣਾਉਂਦੇ ਆ ਤਾਂ ਜਿਹੜਾ ਇਨਸਾਨ ਆ ਉਹ ਗਲਤੀਆਂ ਦਾ ਪੁਤਲਾ, ਉਹ ਕਿਤੇ ਨਾ ਕਿਤੇ ਗਲਤੀ ਕਰਦਾ। ਪਰ ਜੇ ਆਪਾਂ ਗੁਰੂ ਸਾਹਿਬ ਨੂੰ ਆਪਣਾ ਆਈਡੀਅਲ ਬਣਾ ਕੇ ਰੱਖਦੇ ਹਾਂ, ਦੈਨ ਆਈ ਥਿੰਕ ਦੈਟਸ ਦ ਬੈਸਟ। ਉਹਨਾਂ ਵੱਲ ਦੇਖੀਏ ਕਿ ਉਹਨਾਂ ਦਾ ਕੀ ਜੀਵਨ ਸੀ। ਦੂਸਰੀ ਗੱਲ ਇਹ ਆ ਕਿ ਡੂ ਯੋਰ ਅਰਦਾਸ ਕਿ ਮਹਾਰਾਜ ਮੇਰੀ ਰਹਿਤ ਰੱਖਿਓ, ਮੇਰੇ ਕੋਲ ਕੋਈ ਕਰੈਤ ਨਾ ਹੋ ਜਾਵੇ, ਮੇਰੇ ਕੋਲ ਕੋਈ ਗਲਤੀ ਨਾ ਹੋ ਜਾਵੇ। So all of this stuff, you have to realize that every ਗੁਰਸਿੱਖ ਦੇ ਸਿਰ ਦੇ ਉੱਤੇ ਏਦਾਂ ਸ਼ਾਸਤਰ ਹੈਗਾ ਆ, ਉਹਦੇ ਗਰਦਨ ਦੇ ਉੱਤੇ,
है ना। एंड तुसी ऐदा अपना जीवन जियो दैट बेसिकली मैं गुरु दे शरण दे विच रहना आ, मैं गुरु दे नाल रहना आ, then you'll be fine. But if you look at other people, this is how people get disillusioned, है ना। पता नहीं बहुत सारे, I would all advise all of the people on this webinar to read Bhai Jagjit Singh's autobiography. It's the most read book in UK. ਸਾਰੇ mass level ਤੇ ਇੱਥੇ ਨਾਲ it doesn't matter ਕਿਹੜੀ ਵੀ ਜਥੇਬੰਦੀ ਦੀ ਆ, ਹਨਾ, ਜਿਹੜੇ ਟਕਸਾਲ ਦੇ ਵੀ ਆ, ਨਾਨਕ, ਉਹ ਵੀ ਸਾਰੇ ਕਹਿੰਦੇ ਭਾਈ ਸਾਹਿਬ ਦੀ ਪੁਸਤਕ ਪੜ੍ਹੋ, ਹਨਾ। there's so many good stories in ਭਾਈ ਸਾਹਿਬ ਦੀ ਜਿਹੜੀ ਜੇਲ੍ਹ ਚਿੱਠੀਆਂ ਆ ਜਾਂ autobiography, and ਉਹਦੇ ਵਿੱਚ one of the first stories in there, ਉਹ ਇੱਕ ਯੋਗੀ ਨੂੰ ਦੇਖਦਾ ਕਿ ਯੋਗੀ ਦਾ ਉਹਦਾ ਰੂਪ ਇਦਾਂ ਦਾ ਆ ਕਿ ਉਹ ਬਹੁਤ ਅਵਸਥਾ ਵਾਲਾ ਆ, ਉਹਨੂੰ ਫੋਲੋ ਕਰਨਾ ਪੈਂਦਾ ਆ। ਤੇ ਇੱਕ ਦਿਨ ਫਿਰ ਉਹ ਸ਼ੌਪ 'ਚ ਜਾ ਕੇ ਬਾਹਰ ਆ ਕੇ ਉਹ ਯੋਗੀ ਦੇ ਮੂੰਹ ਦੇ ਵਿੱਚ ਬੀੜੀ ਆ, ਫਿਰ ਉਹ ਸਾਰਾ ਫਿਲਟਰ ਟੈਪ ਹੁੰਦਾ। ਮੈਨੂੰ ਬਿਕਾਜ਼ ਮੈਂ ਪਹਿਲਾਂ ਕੀਰਤਨ ਦੇ ਵਿੱਚ ਜਾਂਦਾ ਰਹਿਣਾ, ਸਮਾਗਮਾਂ 'ਚ ਆਉਂਦਾ ਰਹਿਣਾ ਆ, ਮੈਂ ਬਾਲਾ ਸੰਤਾਂ ਸਾਧਨ ਦੇ ਮਗਰ ਨਹੀਂ, ਮੈਂ ਆਈ ਹੈਵ ਨੋ ਇੰਟਰਸਟ ਇਨ them, ਬਿਕਾਜ਼ ਮੈਨੂੰ ਇਹ ਆ ਕਿ ਸਾਰੇ ਗੁਰਸਿੱਖ ਸੰਤ ਬਣਨਾ ਚਾਹੀਦਾ ਹੈ, ਇੱਕ ਬੰਦੇ ਦੇ ਮਗਰ ਨਹੀਂ ਲੱਗਣਾ। ਪਰ ਮੇਰੇ ਕਈ ਫਰੈਂਡਸ ਆ, ਉਹ ਡੇਰਿਆਂ 'ਚ ਏਦਾਂ ਜਾਂਦੇ ਆ, ਫਿਰ ਬਾਅਦ 'ਚ ਉਹਨਾਂ ਕਹਿਣਾ ਯਾਰ ਉਹ ਬੰਦਾ ਮੈਂ ਸੋਚਦਾ ਸੀ ਕਿ ਬਹੁਤ ਵੱਡਾ ਸੰਤ ਆ, ਫਿਰ ਉਹ ਹੁਣ ਏਦਾਂ ਹੋ ਗਿਆ, ਉਹਨੇ ਆਹ ਕੀਤਾ, ਉਹ ਤੇ ਫਰੋਡ ਚੱਲਦੀ ਆ। ਮੈਂ ਉਹਨੂੰ ਕਿਹਾ ਕਿ ਮੈਂ ਤੂੰ ਪਹਿਲਾਂ ਹੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਸੀ, ਤੂੰ ਸ਼ਬਦ ਗੁਰੂ ਦੇ ਮਗਰ ਲੱਗ। ਹੁਣ ਮੈਂ ਸ਼ਬਦ ਗੁਰੂ ਨੂੰ ਫੋਲੋ ਕਰਦਾ ਆ, ਮੈਂ ਕਦੀ ਡਿਸਅਪੁਆਇੰਟ ਨਹੀਂ ਹੋ ਸਕਦਾ। ਜਿਹੜਾ ਸਿੱਖ ਤੋਂ ਰਾਹੀਂ, ਹੋਰ ਸਿੱਖ ਤੋਂ ਰਾਹੀਂ, ਨਾਲ ਜਿੰਨਾ ਮਰਜੀ ਉਹ ਸਿੰਸੇਅਰ ਹੋ ਸਕਦਾ, ਵਧੀਆ ਹੋ ਸਕਦਾ ਆ, ਪਰ ਕੋਈ ਵੀ ਬੰਦਾ ਡਿੱਗ ਸਕਦਾ ਆ ਕਿਸੇ ਵੀ ਟਾਈਮ ਤੇ। ਨਾਲੇ ਕਈ ਵਾਰੀ ਵਾਹਿਗੁਰੂ ਜਾਣ ਕੇ ਕਰਦਾ ਆ ਤੁਹਾਨੂੰ ਅਕਲ ਆਉਣ ਲਈ। So let's say you glorify, for example, you glorify me, ਹੈ ਨਾ, ਤੁਹਾਡੇ ਅੱਖਾਂ ਦੇ ਸਾਹਮਣੇ ਕੋਈ ਜਾਣ ਕੇ ਕੋਈ ਚੀਜ਼ ਹੋਣੀ ਹੈ ਜਿਹੜੇ ਮੈਂ ਗਲਤ ਬੋਲ ਲੈਣੀ ਆ, ਤੁਹਾਨੂੰ ਅਕਲ ਆਉਣ ਲਈ ਕਿ ਮੇਰੇ ਮਗਰ ਨਹੀਂ ਲੱਗਣਾ ਚਾਹੀਦਾ, ਸ਼ਬਦ ਗੁਰੂ ਦੇ ਮਗਰ ਲੱਗਣਾ ਚਾਹੀਦਾ ਹੈ ਨਾ। ਸੋ ਹਮੇਸ਼ਾ ਜਿਹੜਾ ਸਿੱਖ ਸ਼ਬਦ ਗੁਰੂ ਨੂੰ ਪੂਜਦਾ ਆ ਉਹ ਕਦੀ ਡਿਸਅਪੁਆਇੰਟ ਨਹੀਂ ਹੁੰਦਾ। ਆਈ ਥਿੰਕ ਜੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਕ ਵਾਰੀ ਆਪਣੇ ਸਿੱਖਾਂ ਦਾ ਟੈਸਟ ਲਿਆ ਸੀ, ਜਦੋਂ ਉਹਨਾਂ ਨੇ ਦਾਦੂ ਦੀ ਦਰਗਾਹ ਵੱਲ ਤੀਰ ਨਿਵਾਇਆ ਸੀ। ਹੀ ਵਾਂਟਡ ਟੂ ਬੇਸਿਕਲੀ ਟੈਸਟ ਕਿ ਸਿੱਖ ਜਿਹੜੇ ਆ ਜਿਸ ਤਰ੍ਹਾਂ ਆਉਂਦਾ ਨਾ ਜਾਗਤ ਜੋਤ ਜਪੈ ਨਿਸਬਾਸੁਰ, ਹੈ ਨਾ, ਤੇ ਉਹ ਉਹਨਾਂ ਨੇ ਟੈਸਟ ਕਰਨਾ ਸੀਗਾ ਵੀ ਇਹ ਵੀ ਪੀਰ ਦੀ ਦਰਗਾਹ ਨੂੰ ਮੱਥਾ ਟੇਕਦੇ ਆ। ਬਟ ਦੈਨ ਸਿੱਖਾਂ ਨੇ ਗੁਰੂ ਸਾਹਿਬ ਨੂੰ ਹੀ ਅੱਗੋਂ ਇਹ ਸਵਾਲ ਕੀਤਾ ਸੀਗਾ ਕਿ ਗੁਰੂ ਸਾਹਿਬ ਤੁਸੀਂ ਸਾਨੂੰ ਸਿਖਾਇਆ ਆ ਕਿ ਇਹਨਾਂ ਮੜੀਆਂ ਨੂੰ ਮਸਾਣਾ ਨੂੰ ਮੱਥਾ ਨਹੀਂ ਟੇਕਣਾ, ਤੇ ਤੁਸੀਂ ਤੀਰ ਨਿਵਾਇਆ ਸੀਗਾ। ਸੋ ਗੁਰੂ ਸਾਹਿਬ ਉਹਨਾਂ ਨੂੰ ਦੱਸਿਆ, ਗੁਰੂ ਸਾਹਿਬ ਨੇ ਕਿ ਵਾਕਈ ਤੁਸੀਂ ਜਿਹੜੀ ਸ਼ਬਦ ਜਿਹੜਾ ਦੱਸਿਆ, ਸ਼ਬਦ 'ਚ ਜਿਹੜੀ ਸਿੱਖਿਆ ਮਿਲੀ, ਤੁਸੀਂ ਸਿੱਖਿਆ ਨੂੰ ਚੰਗੀ ਤਰ੍ਹਾਂ ਸਮਝਿਆ ਹੈ ਨਾ। ਇਵਨ ਗੁਰੂ ਸਾਹਿਬ ਟੈਸਟਡ। I'm going to finish off with one really important thing, ਜਿਹੜੇ ਮੈਂ ਬੇਨਤੀ ਆ ਕਿ ਤੁਸੀਂ ਸਾਰੀ ਇਹ ਚੀਜ਼ ਬਾਰੇ ਸੋਚੋ, ਹੈ ਨਾ, ਬਿਕਾਜ਼ ਇਟਸ ਵੈਰੀ ਇੰਪੋਰਟੈਂਟ। ਤੁਸੀਂ ਪਹਿਲਾ ਜਨਰੇਸ਼ਨ ਆ ਜਿਹੜੇ ਹੁਣ ਇੱਥੇ ਮੈਲਬਨ ਆਏ ਆ, you're going to set the standard of Sikhi in Melbourne, and ਇੱਥੇ ਕਈ ਸੌ ਸਾਲਾਂ ਲਈ ਸਿੱਖਾਂ ਨੇ ਜੀਣਾ ਆ ਮੈਲਬਨ ਦੇ ਵਿੱਚ, ਫਿਊਚਰ ਦੇ ਵਿੱਚ, ਪਰ ਉਹਨਾਂ ਨੇ ਤੁਹਾਡੇ ਸਟੈਂਡਰਡ ਜਿਹੜਾ ਤੁਸੀਂ ਸੈੱਟ ਕਰਨਾ ਆ ਉਹਦੇ ਹਿਸਾਬ ਜੀਣਾ ਆ। ਹੁਣ ਜਿੱਦਾਂ ਮੈਂ ਕਿਹਾ ਸੀ, ਜਦੋਂ ਮੈਂ ਦਾਸ ਨੇ 92 ਦੇ ਵਿੱਚ ਕੇਸ ਰੱਖੇ ਤਾਂ 95 ਦੇ ਵਿੱਚ ਅੰਮ੍ਰਿਤ ਛਕਿਆ ਸੀ। ਉਸ ਟਾਈਮ ਹਜੇ ਵੀ 84 ਦਾ ਕਾਫੀ ਦੌਰ ਚੱਲਦਾ ਸੀ, ਹੈ ਨਾ। ਇੱਥੇ ਆਪਣੇ UK ਦੇ ਵਿੱਚ ਮੈਜੋਰਟੀ ਵੈਲਾ ਤੁਹਾਨੂੰ ਬੰਦਾ ਮਿਲਣਾ ਹੈ ਜਿਹੜਾ ਖਾਲਿਸਤਾਨੀ ਨਹੀਂ ਹੈਗਾ, ਬਿਕਾਜ਼ ਇੱਥੇ ਐਜੂਕੇਸ਼ਨ ਕਾਫੀ ਹੋਈ ਆ ਇਸ ਟੌਪਿਕ ਦੇ ਉੱਤੇ। ਅਤੇ ਮੈਂ ਜਦੋਂ ਅੰਮ੍ਰਿਤ ਛਕਣ ਗਿਆ ਸੀ, ਜਿਹੜੇ 5 ਪਿਆਰੇ ਆ ਉਹ ਮੈਨੂੰ ਅੰਮ੍ਰਿਤ ਨਹੀਂ ਛਕਾਉਂਦੇ ਸੀ। ਮੈਂ ਅਖੰਡਗੀਰੀ ਜਥੇ ਦੇ ਵਿੱਚ ਜਿਹੜੇ ਸਮਾਗਮ ਦਾ ਉੱਥੇ ਜਾਂਦਾ ਸੀ, ਬਿਕਾਜ਼ ਮੈਨੂੰ ਪਤਾ ਸੀ ਸਭ ਤੋਂ ਜੀਵਨ ਵਾਲੇ ਸਿੰਘ ਉਹ ਆ, ਭਾਈ ਰਾਮਾ ਸਿੰਘ ਸੀਗਾ, ਭਾਈ ਜਰਨੈਲ ਸਿੰਘ, ਭਾਈ ਰਘਬੀਰ ਸਿੰਘ, ਭਾਈ ਸੋਹਣ ਸਿੰਘ। ਜਦੋਂ ਤੁਸੀਂ ਉਹਨਾਂ ਨਾਲ ਦੇਖੋ ਹੈ ਨਾ, ਸਾਰੇ ਇੰਗਲੈਂਡ ਕਹਿੰਦੇ ਸੀ ਜੇ ਕਿਸੇ ਦਾ ਜੀਵਨ ਆ ਸਿੰਘਾਂ ਦਾ ਜੀਵਨ ਹੈ ਨਾ। ਹਜੇ ਵੀ ਹੁਣ ਕਈ ਚੜਾਈ ਕਰਕੇ ਹਜੇ ਵੀ ਲੋਕ ਭਾਈ ਰਾਮਾ ਸਿੰਘ ਦੀ ਗੱਲਾਂ ਕਰਦੇ ਆ ਐਕਸੈਟਰਾ, ਹੈ ਨਾ। ਸੋ ਮੈਂ ਉੱਥੇ ਗਿਆ ਸੀ ਜਿੱਥੇ ਸਾਰੇ ਜੀਵਨ ਵਾਲੇ ਗੁਰਸਿੱਖ ਆ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਅੰਮ੍ਰਿਤ ਨਹੀਂ ਛਕਾਉਣਾ ਬਿਕਾਜ਼ ਤੂੰ 18 ਸਾਲਾਂ ਦਾ ਹੈ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਨਹੀਂ ਮੈਂ ਅੰਮ੍ਰਿਤ ਛਕਣਾ ਹੈ। ਉਹ ਕਹਿੰਦੇ ਨਹੀਂ ਤੈਨੂੰ ਅੰਮ੍ਰਿਤ ਨਹੀਂ ਛਕਾਉਣਾ ਬਿਕਾਜ਼ ਬਹੁਤ ਸਾਰੇ ਨੌਜਵਾਨ ਅੰਮ੍ਰਿਤ ਛਕੀ ਜਾਂਦੇ ਸੀ ਖਾਲਿਸਤਾਨ ਕਰਕੇ, ਫਿਰ ਬਾਅਦ 'ਚ ਕਰੈਤਾਂ ਕਰਦੇ ਸੀ। ਉਹ ਕਹਿੰਦੇ ਤੂੰ ਯੂਨੀਵਰਸਿਟੀ ਚੱਲ ਜਾ, ਬਾਅਦ 'ਚ ਅੰਮ੍ਰਿਤ ਛਕ ਲਾ। ਏਦਾਂ ਗੱਲ ਮੈਨੂੰ ਕਈ ਵਾਰੀ ਮੈਂ ਗਿਆ ਨਹੀਂ, ਸਾਡੀ ਅੱਧਾ ਘੰਟਾ ਬਹਿਸ ਹੁੰਦੀ ਰਹੀ, ਹੈ ਨਾ, ਅੰਮ੍ਰਿਤਸਰ ਦੇ ਵਿੱਚ। ਉਹ ਕਹਿੰਦੇ ਤੂੰ ਚੱਲ ਜਾ, ਮੈਂ ਕਿਹਾ ਮੈਂ ਜਾਣਾ ਨਹੀਂ। ਉਹ ਕਹਿੰਦੇ ਤੂੰ ਚੱਲ ਜਾ, ਮੈਂ ਕਿਹਾ ਮੈਂ ਜਾਣਾ ਨਹੀਂ। ਮੈਂ ਕਿਹਾ ਮੈਂ ਅੰਮ੍ਰਿਤ ਛਕਣ ਲਈ ਆਇਆ। ਉਹ ਕਹਿੰਦੇ ਨਹੀਂ ਤੇਰਾ ਟਾਈਮ ਨਹੀਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਤੇ ਇੱਕ ਕੰਡੀਸ਼ਨ ਆ,
ਤੈਨੂੰ ਤਾਂ ਹੀ ਅਮਰ ਛਕਾਉਣਾ ਜੇ ਤੂੰ ਆਹ ਸਿੰਘ ਜਿਹੜਾ ਭਾਈ ਸੋਹਣ ਸਿੰਘ ਆ ਮੇਰੇ ਸ਼ਹਿਰ ਦੇ ਵਿੱਚ ਰਹਿੰਦਾ ਸੀ, ਜੇ ਤੂੰ ਭਾਈ ਸੋਹਣ ਸਿੰਘ ਦੇ ਘਰ ਜਾਣਾ 2-3 ਮਹੀਨਿਆਂ ਲਈ ਅਤੇ ਰੋਜ਼ ਉਹਦੇ ਨਾਲ ਅੰਮ੍ਰਿਤ ਵੇਲਾ ਕਰਨਾ। ਮੈਂ ਕਿਹਾ ਚਲੋ 7 ਵਚਨ ਮੇਰੇ ਲਈ ਤਾਂ ਵਧੀਆ ਹਨਾ। ਉਹਨੇ ਫਿਰ ਮੈਨੂੰ ਅੰਮ੍ਰਿਤ ਛਕਾਤਾ ਹਨਾ। ਫਿਰ ਐਵਰੀ ਡੇ ਮੈਂ ਭਾਈ ਸੋਹਣ ਸਿੰਘ ਦੇ ਘਰ ਜਾਂਦਾ ਹੁੰਦਾ ਸੀ ਅੰਮ੍ਰਿਤ ਵੇਲਾ ਕਰਨ। ਤੇ 90 ਦਿਨਾਂ ਦਾ ਮੇਰਾ ਕੰਡੀਸ਼ਨ ਸੀਗਾ, 2-3 ਸਾਲ ਏਦਾਂ ਹੋ ਗਏ। ਜੇ ਮੈਂ ਕਦੀ ਵੀ ਮਹਾਰਾਜ ਲੇਟ ਹੋ ਗਿਆ, ਉਹਨੇ ਮੈਨੂੰ ਫੋਨ ਕਰ ਦੇਣਾ ਕਿ ਪੁੱਤ 1 ਵੱਜ ਗਿਆ 2 ਵੱਜ ਗਿਆ, ਬਸ ਉਹਨੇ ਇਸ਼ਨਾਨ ਕਰਕੇ ਆ ਜਾ। ਐਂਡ ਇਦਾਂ ਦੇ ਗੁਰਸਿੱਖ ਤੁਹਾਡੇ ਇਲਾਕੇ 'ਚ ਬਣਨਾ ਬਹੁਤ ਇੰਪੋਰਟੈਂਟ ਆ। ਜਿਹੜੇ ਆਪ ਵੀ ਨਾਮ ਜਪਦੇ ਆ ਪਰ ਆਪਣਾ ਘਰ ਖੁੱਲਾ ਰੱਖਦੇ ਆ, ਤਾਂ ਫਿਰ ਕੋਈ ਵੀ ਤੁਹਾਡੇ ਇਲਾਕੇ 'ਚ ਨਾਮ ਜਪਣਾ ਚਾਹੁੰਦਾ ਆ, ਉਹ ਤੁਹਾਡੇ ਨਾਲ ਆ ਕੇ ਅੰਮ੍ਰਿਤ ਵੇਲਾ ਕਰ ਸਕਦਾ। ਬਿਕਾਜ਼ ਏਦਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਲੋਕਾਂ ਨੂੰ ਪ੍ਰੇਰਨਾ ਕਰੋ ਕਿ ਅੰਮ੍ਰਿਤ ਛਕ ਲਓ, ਫਿਰ ਬਾਅਦ 'ਚ ਕੋਈ ਸਪੋਰਟ ਸਟਰਕਚਰ ਨਾ ਉਹਨਾਂ ਨੂੰ ਦਿਓ। ਫਿਰ ਅਸੀਂ ਬਹੁਤ ਇੱਥੇ ਸਿਮਰਨ ਰਹਿਣ ਸਵਾਈਆਂ ਸਿਮਰਨ, ਫਿਰ ਉਹਨਾਂ ਨੇ ਮੈਨੂੰ ਉਹ ਚੀਜ਼ਾਂ ਦਿਖਾ ਲਈਆਂ ਜਿਹੜੀ ਮੈਂ ਕਦੀ ਸੋਚੀਆਂ ਨਹੀਂ ਸੀਗੀਆਂ ਸਿੱਖੀ ਦੇ ਵਿੱਚ, ਅੰਮ੍ਰਿਤ ਵੇਲੇ ਦੇ ਵਿੱਚ। ਪਰ ਬਹੁਤ ਸਾਰਿਆਂ ਨੂੰ ਕੀ ਹੁੰਦਾ, ਅੰਮ੍ਰਿਤ ਛਕ ਲੈਂਦੇ ਆ ਐਂਡ ਦੈਟਸ ਦ ਹਾਈ ਪੁਆਇੰਟ ਇਨ ਸਿੱਖੀ, ਫਿਰ ਬਾਅਦ 'ਚ ਉੱਥੇ ਡਾਊਨ ਹਿੱਲ ਹੀ ਆ। ਬਿਕਾਜ਼ ਕਿਸੇ ਨੇ ਉਹਨਾਂ ਨੂੰ ਕੋਈ ਸਪੋਰਟ ਨਹੀਂ ਦਿੱਤੀ ਕਿ ਨਾਮ ਕਿੱਦਾਂ ਜਪਣਾ ਆ, ਨਾਮ ਕਿੱਦਾਂ ਤੁਹਾਡੇ ਨਾਲ ਬੈਠ ਕੇ ਨਾਮ ਕਰਨਾ। ਅਸੀਂ ਤਾਂ 9-10 ਘੰਟੇ ਸਿਮਰਨ ਰਹਿਣ ਸਵਾਈਆਂ 'ਚ ਬੈਠੇ ਹੁੰਦੇ ਸੀ। ਬਿਕਾਜ਼ ਸਾਡਾ ਉਦੋਂ ਇਹ ਹੁੰਦਾ ਸੀ ਕਿ ਜੇ ਤੁਹਾਡੇ ਕੋਲ ਨਹੀਂ ਕੋਈ ਰਹਿਣ ਸਵਾਈ ਜਾਂ ਕੀਰਤਨ ਦਰਬਾਰ ਉਸ ਵੀਕਐਂਡ, ਫਿਰ 5-6 ਗੁਰਸਿੱਖ ਅਸੀਂ ਇਦਾਂ ਕਰਦੇ ਹੁੰਦੇ ਸੀ ਕਿ ਮਹਾਰਾਜ ਦਾ ਸਰੂਪ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਪ੍ਰਕਾਸ਼ ਕਰਕੇ 9 ਵਜੇ ਰਾਤ ਨੂੰ ਲੈ ਕੇ 6 ਵਜੇ ਸਵੇਰ ਤੱਕ ਸਿਮਰਨ ਨਹੀਂ ਕਰਨਾ। ਐਂਡ ਏਦਾਂ ਆਪਣਾ ਜੀਵਨ ਬਣਾਓ, ਵੱਧ ਤੋਂ ਵੱਧ ਸਿਮਰਨ ਕਰੋ, ਵੱਧ ਤੋਂ ਵੱਧ ਸਿਮਰਨ ਕਰੋ। ਜੇ ਤੁਸੀਂ ਏਦਾਂ ਸਿਮਰਨ ਕਰੋਗੇ, ਤੁਹਾਡੇ ਜਿਹੜੇ ਬੱਚੇ ਆ, ਤੁਹਾਡੇ ਨੌਜਵਾਨ ਨਾਲ ਉਹ ਦੇਖੂਗੇ ਕਿ ਏਦਾਂ ਦੇ ਗੁਰਸਿੱਖ ਆ। ਮੈਂ ਕਈ ਵਾਰੀ ਭਾਈ ਸੋਹਣ ਸਿੰਘ ਦੇ ਕਮਰੇ 'ਚ ਆਉਂਦਾ ਹੁੰਦਾ ਸੀ ਦਿਨ ਦੇ ਵਿੱਚ ਸਕੂਲ ਤੋਂ ਵੀ ਬਾਅਦ, ਅਤੇ ਸਕੂਲ ਤੋਂ ਬਾਅਦ ਮੈਂ ਉੱਥੇ ਆ ਜਾਣਾ 5-6 ਵਜੇ। ਉੱਥੇ 30-40 ਗੁਰਸਿੱਖ ਹੁੰਦੇ ਸੀ, ਇੱਕ ਵੱਡੀ ਸਾਰੀ ਮਾਲਾ, ਸਾਰੇ ਇਕੱਠੇ ਸਾਸ ਗਰਾਸ ਇੱਕ ਲਿਵ ਦੇ ਵਿੱਚ ਸਿਮਰਨ, ਇੰਨਾ ਸਿਮਰਨ ਚੱਲਦਾ ਹਨਾ। ਤੁਸੀਂ ਕੈਨੇਡਾ ਜਾਓ, ਇੰਗਲੈਂਡ ਦੇ ਵਿੱਚ ਸਿਮਰਨ ਬਹੁਤ ਚੱਲਦਾ ਹੈ ਕਈ ਗੁਰਸਿੱਖਾਂ ਦੇ ਘਰਾਂ ਦੇ ਵਿੱਚ। ਤੁਸੀਂ ਏਦਾਂ ਦੇ ਜੀਵਨ ਬਣਾਓ ਹਨਾ। ਬਿਕਾਜ਼ ਤੁਸੀਂ ਸੋਚੋ, ਵਾਹਿਗੁਰੂ ਨੇ ਕਾਹਤੇ ਤੁਹਾਨੂੰ ਮੈਲਬਰਨ ਭੇਜਿਆ ਜਾਂ ਸਿਡਨੀ ਜਾਂ ਬ੍ਰਿਸਬਨ, ਜਿੱਥੇ ਵੀ ਤੁਸੀਂ ਇੱਥੇ ਰਹਿੰਦੇ ਆ। ਵਾਹਿਗੁਰੂ ਨੇ ਤੁਹਾਨੂੰ ਦਿੱਲੀ ਕਾਹਤੇ ਨਹੀਂ ਭੇਜਦਾ, ਟੋਰਾਂਟੋ ਕਾਹਤੇ ਨਹੀਂ ਭੇਜਦਾ, ਇੰਗਲੈਂਡ ਕਾਹਤੇ ਨਹੀਂ ਭੇਜਦਾ। ਤੁਹਾਨੂੰ ਸਪੈਸੀਫਿਕਲੀ ਕਾਹਤੇ ਚੁਣਿਆ ਸੀਗਾ ਮੈਲਬਰਨ ਜਾਣ ਲਈ। ਸ਼ਾਇਦ ਤੁਹਾਡੇ ਬਜ਼ੁਰਗਾਂ ਨੇ ਅਰਦਾਸ ਕੀਤੀ ਕਿ ਮਹਾਰਾਜ ਮੇਰੇ ਬੱਚਿਆਂ ਨੂੰ ਬਾਹਰ ਲੈ ਜਾ। ਵਾਹਿਗੁਰੂ ਨੇ ਉਹ ਅਰਦਾਸ ਸੁਣ ਲਈ, ਤੁਹਾਨੂੰ ਬਾਹਰ ਭੇਜਤਾ, ਤੁਸੀਂ ਇੱਥੇ ਆਏ। ਫਿਰ ਸ਼ਾਇਦ ਹੋਰ ਕਿਸੇ ਨੇ ਅਰਦਾਸ ਕੀਤੀ ਕਿ ਮਹਾਰਾਜ ਮੈਨੂੰ ਜੌਬ ਦੇ ਦਿਓ, ਤੁਹਾਨੂੰ ਜੌਬ ਦੇਤੀ। ਤੁਹਾਨੂੰ ਐਜੂਕੇਸ਼ਨ ਦੇ ਦਿਓ, ਮਹਾਰਾਜ ਮੈਨੂੰ ਐਜੂਕੇਸ਼ਨ ਦੇ ਦਿਓ, ਉਹ ਵੀ ਤੁਹਾਨੂੰ ਦੇਤੀ। ਮੈਨੂੰ ਘਰ ਦੇ ਦਿਓ, ਮੈਨੂੰ ਇੱਕ ਸਾਥੀ ਦੇ ਦਿਓ, ਤੁਹਾਡਾ ਆਨੰਦ ਕਾਰਜ ਵੀ ਹੋ ਗਿਆ। ਤੁਹਾਡੀਆਂ ਸਾਰੀਆਂ ਅਰਦਾਸਾਂ, ਮੈਨੂੰ ਗੱਡੀ ਦੇ ਦਿਓ, ਮੈਨੂੰ ਬੱਚੇ ਦੇ ਦਿਓ, ਤੁਹਾਡੀਆਂ ਸਾਰੀਆਂ ਅਰਦਾਸਾਂ ਮਹਾਰਾਜ ਨੇ ਸੁਣੀਆਂ ਆ। ਤੁਸੀਂ ਮਹਾਰਾਜ ਨੂੰ 2 ਪਲ ਦੇ ਸਕਦੇ ਆ ਜਾਂ ਨਹੀਂ? ਉਹਨੇ ਤੁਹਾਨੂੰ ਸਾਰਾ ਕੁਝ ਦੇ ਦਿੱਤਾ, ਤੁਸੀਂ ਉਹਨੂੰ 2 ਪਲ ਦੇ ਦਿਓ ਕਿ ਕਦੀ ਵਾਹਿਗੁਰੂ ਵਾਹਿਗੁਰੂ ਸਿਮਰਨ ਕਰ ਲਓ। ਬਿਕਾਜ਼ ਲੋਕ ਤਾਂ ਇੱਥੇ ਮੈਲਬਰਨ ਦੇ 200 ਸਾਲ ਹੋ ਗਏ ਰਹਿੰਦਿਆਂ ਨੂੰ। ਲੋਕ ਤਾਂ ਇੱਥੇ ਜਿੱਥੇ ਅਸੀਂ ਰਹਿੰਦੇ ਆ 400-500 ਸਾਲ ਹੋ ਗਏ, ਕਈ ਸਾਡੇ ਸ਼ਹਿਰ ਇੰਗਲੈਂਡ ਦੇ ਵਿੱਚ ਹਨਾ। ਪਰ ਉਹਨਾਂ ਨੇ, ਵਾਹਿਗੁਰੂ ਨੇ ਤੁਹਾਨੂੰ ਉੱਥੇ ਤਾਂ ਭੇਜਿਆ ਤਾਂ ਫਿਰ ਉੱਥੇ ਗੁਰਸਿੱਖ ਵਸਣ ਮੈਲਬਰਨ ਦੇ ਵਿੱਚ। ਫਿਰ ਗੁਰਸਿੱਖ ਇਕੱਠੇ ਹੋ ਕੇ ਉੱਥੇ ਗੁਰਦੁਆਰਾ ਬਣਾਉਣ, ਫਿਰ ਉੱਥੇ ਗੁਰੂ ਮਹਾਰਾਜ ਆਵੇ। ਪਰ ਜੇ ਤੁਸੀਂ ਇੱਥੇ ਜਾ ਕੇ ਉਹੀ ਕੰਮ ਕਰਨੇ ਆ ਜਿਹੜੇ ਲੋਕਾਂ ਨੇ 200-300 ਸਾਲ ਪਹਿਲਾਂ ਕੀਤੇ ਆ, ਉਹੀ ਨਾਂ ਰੱਖਣੇ, ਉਹੀ ਮਾਂ ਛਕਣਾ, ਉਹੀ ਸ਼ਰਾਬਾਂ ਪੀਣੀਆਂ, ਉਹੀ ਸਿਗਰਟ ਪੀਣਾ, ਉਹੀ ਡਰੱਗਸ ਕਰਨੇ, ਤਾਂ ਤੁਹਾਨੂੰ ਭੇਜਣ ਦਾ ਫਾਇਦਾ ਕੀ ਸੀ ਮਹਾਰਾਜ ਨੂੰ? ਮਹਾਰਾਜ ਨੇ ਤੁਹਾਨੂੰ ਤਾਂ ਇੱਥੇ ਭੇਜਿਆ ਆ ਤਾਂ ਫਿਰ ਤੁਸੀਂ ਬਾਕੀ ਸੰਸਾਰ ਨੂੰ ਦਿਖਾ ਲਓ ਕਿ ਏਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਮਾਂਸ ਤੋਂ ਬਗੈਰ ਜੀ ਸਕਦੇ ਆ, ਜਿਹੜੇ ਸਿਗਰਟਾਂ ਤੋਂ ਬਗੈਰ ਜੀ ਸਕਦੇ ਆ, ਜਿਹੜੇ ਕੇਸ ਰੱਖ ਸਕਦੇ ਆ, ਜਿਹੜੇ ਦਸਤਾਰਾਂ ਰੱਖ ਸਕਦੇ ਆ, ਤੇ ਵਧੀਆ ਇਨਸਾਨ ਆ। ਤੇ ਹੌਲੀ ਹੌਲੀ ਤੁਸੀਂ ਉਹਨਾਂ ਅੰਗਰ ਨਾ ਬਣੋ, ਉਹ ਤੁਹਾਡੇ ਅੰਗਰ ਬਣਨਾ ਪਣ। ਉਹਨਾਂ ਨੂੰ ਦੇਖਣ ਤੁਹਾਡੇ ਵੱਲ
actually I can be vegetarian, I can stop drinking, I can stop doing all this other stuff. And ਫਿਰ ਹੌਲੀ ਹੌਲੀ ਤਾਂ ਹੀ ਮਹਾਰਾਜ ਨੇ ਤੁਹਾਨੂੰ ਭੇਜਣ ਦਾ ਫਾਇਦਾ ਸੀਗਾ, ਨਹੀਂ ਤਾਂ ਫਾਇਦਾ ਕੀ ਸੀਗਾ। ਪਰ ਇਹ ਤਾਂ ਹੀ ਹੋਣਾ ਜੇ ਤੁਸੀਂ ਇਦਾਂ ਦੇ ਜੀਵਨ ਬਣਾਓ, ਵੱਧ ਤੋਂ ਵੱਧ ਸਿਮਰਨ ਕਰੋ। ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਅੰਮ੍ਰਿਤ ਛਕੇ, ਤੁਸੀਂ ਕਹੋ ਵੀਰ ਜੀ ਭੈਣ ਜੀ ਸਾਡੇ ਘਰ ਆਓ, ਸਾਡੇ ਨਾਲ ਸਿਮਰਨ ਕਰਿਆ ਕਰੋ। ਗੁਰਦੁਆਰਿਆਂ ਦੇ ਵਿੱਚ ਸਿਮਰਨ ਪ੍ਰੋਗਰਾਮ ਰੱਖੋ, ਕੈਂਪ ਰੱਖੋ, ਪ੍ਰਚਾਰ ਕਰੋ, ਇੱਕ ਦੂਜੇ ਦੀ ਸਪੋਰਟ ਕਰੋ, ਸਾਰੀਆਂ ਚੀਜ਼ਾਂ ਦੇ ਵਿੱਚ ਬਣੋ, ਤਾਂ ਫਿਰ ਤੁਸੀਂ ਸਾਰਾ ਮੈਲਬਨ ਹੀ ਬਦਲੋ। ਹੁਣ ਅਸੀਂ ਕਾਹਤੇ ਇੰਨੇ ਕੌਨਫੀਡੈਂਟ ਆ, ਬਿਕਾਜ਼ ਸਾਨੂੰ ਪਤਾ ਸਾਡਾ ਮਿਸ਼ਨ ਹੀ ਆ ਇੰਗਲੈਂਡ ਨੂੰ ਬਦਲਣ ਦੀ, ਅਤੇ ਅਸੀਂ ਤਾਂ ਸਾਰਾ ਪੰਥ ਬਦਲਣਾ ਆ। ਅਸੀਂ ਤਾਂ ਪੰਥ ਨੂੰ ਇੰਟੈਲੀਜੈਂਟ ਬਣਾਉਣਾ ਆ, ਐਜੂਕੇਟਿਡ ਬਣਾਉਣਾ ਆ, ਕੌਨਫੀਡੈਂਟ ਬਣਾਉਣਾ ਆ, ਗਲੋਬਲਾਈਜ਼ਡ ਬਣਾਉਣਾ ਆ। ਦੈਟਸ ਹੂ ਵੀ ਆਰ। ਪਰ ਇਹ ਸੋਝੀ ਸਾਨੂੰ ਕਿੱਥੇ ਮਿਲੀ ਆ? ਸਾਨੂੰ ਸੋਝੀ ਮਿਲੀ ਆ ਨਾਮ ਜਪ ਕੇ। ਜੇ ਤੁਸੀਂ ਨਾਮ ਜਪਦੇ ਆ, you will never get anxious. ਜੇ ਤੁਸੀਂ ਨਾਮ ਜਪਦੇ ਆ, you will never have mental health issues. ਜੇ ਤੁਸੀਂ ਨਾਮ ਜਪਦੇ ਆ, you will have so much inner strength ਕਿ ਕੋਈ ਤੁਹਾਡੇ ਸਾਹਮਣੇ ਖੜ ਨਹੀਂ ਸਕਦਾ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ। ਮੈਨੂੰ ਇੱਕ ਵਾਰੀ ਇੱਥੇ UK ਪਾਰਲੀਮੈਂਟ 'ਚ ਬੁਲਾਇਆ ਸੀਗਾ ਬੋਲਣ ਲਈ, ਇੱਥੇ ਸਾਰੇ ਜਥੇਬੰਦੀਆਂ ਨੂੰ। ਉੱਥੇ ਇੱਕ ਗੋਰਾ ਜਿਹੜਾ MP ਆ, ਉਹਨੇ ਥੋੜੀ ਜਿਹੀ ਜਿੱਦਾਂ ਹੰਕਾਰ ਦੇ ਵਿੱਚ ਆਇਆ ਸੀ ਕਿ who are you Sikhs, what are Vaisakhi and etc. ਜਿੱਦਾਂ ਸਾਨੂੰ ਸਬ ਕਲਾਸ, ਅਸੀਂ ਇੱਥੇ ਜੰਪ ਲਿਆ। ਸਾਨੂੰ ਪਤਾ ਆ ਕਿ ਕਿਸੇ ਦੇ ਟੋਨ ਆਫ ਵੌਇਸ ਦੇ ਵਿੱਚ ਉਹ ਜਦੋਂ ਬੰਦਾ ਸਪੀਕਿੰਗ ਡਾਊਨ ਟੂ ਅਸ, ਉਹ ਬੰਦਾ ਸਪੀਕਿੰਗ ਟੂ ਅਸ ਵਿਦ ਰਿਸਪੈਕਟ, ਹੈ ਨਾ। ਅਸੀਂ ਆਪਣੇ ਪੈਰੈਂਟ ਅੰਗਰ ਨਹੀਂ ਹੈਗਾ ਕਿ ਗੋਰਿਆਂ ਨੇ ਜੋ ਕਹਿਤਾ ਬਸ ਹਾਂਜੀ ਹਾਂਜੀ ਕਹਿ ਦਿਓ। ਅਸੀਂ ਹਾਂਜੀ ਹਾਂਜੀ ਕਰਨ ਵਾਲੇ ਨਹੀਂ ਹੈਗੇ। ਫਿਰ ਜਦੋਂ ਮੇਰਾ ਟਾਈਮ ਆਇਆ, ਮੈਂ ਕਿਹਾ ਸੀ ਆਹ ਫਲਾਨਾ MP ਨੇ ਮੈਨੂੰ ਕਿਹਾ ਕਿ what is Vaisakhi, ਹੈ ਨਾ। ਐਂਡ ਮੈਨੂੰ ਪਤਾ you live in a globalized world but based on colonial ਰਾਜ, ਕਿ ਤੁਸੀਂ ਗੋਰਿਆਂ ਨੇ ਰਾਜ ਕੀਤਾ ਆ, ਹੈ ਨਾ। ਤੁਸੀਂ ਕਹਿੰਦੇ ਕਿ ਸਾਡੇ ਰਾਜ ਦੇ ਵਿੱਚ ਧੁੱਪ ਕਦੀ ਡੁੱਬਦੀ ਨਹੀਂ ਹੁੰਦੀ ਸੀ, ਜਿਹੜੀ ਸਨ, ਬਿਕਾਜ਼ ਆਸਟ੍ਰੇਲੀਆ ਤੋਂ ਲੈ ਕੇ ਕੈਨੇਡਾ ਤੱਕ ਤੁਹਾਡਾ ਰਾਜ ਚੱਲਿਆ। ਪਰ ਮੈਂ ਤੁਹਾਨੂੰ ਦੱਸਦਾ ਹਾਂ ਨਾ, ਜੇ ਤੁਸੀਂ ਸੱਚੀ ਵਿਸਾਖੀ ਸਮਝਣਾ ਚਾਹੁੰਦੇ ਆ ਨਾ, ਤੁਹਾਡਾ ਇੱਕ ਜੀਸਸ ਸੀਗਾ ਅਤੇ ਅਸੀਂ ਵੀ ਉਹਦਾ ਸਤਿਕਾਰ ਕਰਦੇ ਹਾਂ। ਵੀ ਕਾਲ ਹਿਮ ਈਸਾ, ਹੈ ਨਾ। ਅਸੀਂ ਕਹਿੰਦੇ ਹਾਂ ਕਿ ਚੰਗਾ ਬੰਦਾ ਸੀਗਾ। ਉਹਦਾ ਰੂਪ ਮੇਰੇ ਅੰਗਰ ਸੀਗਾ, ਤੁਹਾਡੇ ਅੰਗਰ ਨਹੀਂ ਸੀਗਾ। ਮੈਂ ਸਿੱਧਾ ਉਹਨਾਂ ਨੂੰ ਸੁਣਾਤਾ ਸੀ ਪਹਿਲਾਂ। ਪਰ ਮੈਂ ਤੁਹਾਨੂੰ ਪਤਾ ਵਿਸਾਖੀ ਤੇ ਕੀ ਹੋਇਆ? ਤੁਹਾਡਾ ਇੱਕ ਜੀਸਸ ਉਹ ਮਰ ਕੇ ਰੈਜ਼ਰੈਕਟ ਹੋਇਆ ਸੀਗਾ। That's why you celebrate Easter. ਤਾਂ ਤੁਸੀਂ ਈਸਟਰ ਮਨਾਉਂਦੇ ਆ, ਕਿਉਂਕਿ ਉਹ ਮਰ ਗਿਆ ਸੀ, ਫਿਰ ਉਹ ਫੇਰ ਜ਼ਿੰਦਾ ਹੋ ਗਿਆ ਅਤੇ ਉਹਨਾਂ ਨੇ ਤੁਹਾਡੇ ਪਾਪਾਂ ਨੂੰ ਸਾਰਿਆਂ ਨੂੰ ਸਾਫ਼ ਕੀਤਾ। ਮੈਂ ਕਿਹਾ ਸੀ ਜਿਹੜਾ ਵਿਸਾਖੀ ਤੇ ਹਨਾ ਤੁਹਾਡੇ 5 ਗੁਰਸਿੱਖ ਉਹ ਮਰ ਗਏ ਸੀ, ਗੁਰੂ ਗੋਬਿੰਦ ਸਿੰਘ ਨੇ ਫੇਰ ਉਹਨਾਂ ਨੂੰ ਜ਼ਿੰਦਾ ਕਰਤਾ ਸੀ ਅੰਮ੍ਰਿਤ ਦੇ ਕੇ, ਹੈਨਾ। ਅਤੇ ਮੈਂ ਕਿਹਾ ਸੀ ਸਾਡਾ ਗੁਰੂ ਉਹਨਾਂ ਤੋਂ ਵੀ ਵੱਡਾ ਸੀਗਾ। ਜਦੋਂ ਤੁਸੀਂ ਇਹ ਗੱਲ ਸਮਝੋਗੇ, ਇਹਦਾ ਮਤਲਬ ਮੈਂ ਉਹਨਾਂ ਨੂੰ ਦੱਸਦਾ ਸੀਗਾ ਕਿ ਤੁਹਾਡਾ ਜੀਸਸ ਹੈ ਨਾ, ਸਾਡਾ ਇੱਕ ਸਿੰਘ ਦੇ ਬਰਾਬਰ ਆ। And this is the thing, when you speak with ਪਿਆਰ but you speak with conviction, people, ਉਹ ਸਾਰੇ ਗੋਰੇ ਐਮਪੀਆਂ ਦੇ ਮੂੰਹ ਉੱਡੇ ਰਹੇ, ਹਨਾ। ਅਤੇ ਜਿਹੜਾ ਉੱਥੇ ਆਰਚ ਬਿਸ਼ਪ ਸੀਗਾ ਉਹ ਹੱਸਣ ਲੱਗ ਪਿਆ। ਉਹ ਮੈਨੂੰ ਕਹਿੰਦਾ ਸੀ ਜਗਜੀਤ ਬਹੁਤ ਸਾਰਾ ਬੋਲਿਆ ਤੂੰ, ਹਨਾ। ਚਾਹੀਦਾ ਵੀ ਆ, ਸਾਨੂੰ ਹੰਕਾਰ ਆ ਕਿ ਅਸੀਂ ਦੁਨੀਆ ਤੇ ਰਾਜ ਕੀਤਾ, ਪਰ ਐਕਚੁਅਲੀ ਸਾਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਲੱਗਾ ਕਿ ਗੁਣ ਕੀ ਆ, ਹਨਾ। ਕਿ ਜਿਹੜੇ ਅਸਲੀ ਧਰਮੀ ਲੋਕ ਆ ਉਹ ਧਰਮ ਦੀ ਗੱਲ ਸਮਝਦੇ ਆ, ਹਨਾ। ਸੋ ਬੇਸਿਕਲੀ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਆ ਕਿ you're there in a bigger picture, ਅਤੇ ਵੱਡੀ ਪਿਕਚਰ ਸਮਝੋ। ਤੁਸੀਂ ਆਪਣੇ ਆਪ ਨੂੰ ਬਚਾਉਣਾ ਆ ਸਿਮਰਨ ਰਾਹੀਂ, ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਆ ਸਿਮਰਨ ਰਾਹੀਂ, ਪਰ ਤੁਸੀਂ ਦੁਨੀਆ ਦਾ ਨਕਸ਼ਾ ਵੀ ਬਦਲਣਾ ਆ, ਹਨਾ। ਤੁਸੀਂ ਇਹ ਨਹੀਂ ਜੰਮੇ ਕਿ ਬਸ ਕੰਮ ਕਰ ਲਓ, ਟੈਕਸ ਲੈ ਲਓ, ਨਿਆਣੇ ਜਮਾ ਲਓ, ਉਹ ਯੂਨੀਵਰਸਿਟੀਆਂ ਨੂੰ ਭੇਜ ਦਿਓ, ਉਹਨਾਂ ਦੇ ਆਨੰਦ ਕਾਰਜ ਕਰਕੇ ਬਾਅਦ ਚ ਮਾਰ ਜਾਓ। ਇਹ ਤੁਹਾਡੀ ਲਾਈਫ ਨਹੀਂ ਹੈਗੀ, ਇਹ ਤੁਹਾਡੀ ਲਾਈਫ ਦੀ ਇੱਕ ਜ਼ਿੰਮੇਵਾਰੀ ਆ। ਪਰ ਤੁਹਾਡੀ ਲਾਈਫ ਇਹ ਆ ਕਿ ਤੁਸੀਂ ਆਪ ਨਾਮ ਜਪੋ, ਅਵਰਾ ਨਾਮ ਜਪਾਓ, ਹਨਾ। that you have a bigger picture of what you need to think about. Has that been helpful? ਭਾਈ ਸਾਹਿਬ ਜੀ most helpful. ਆਪਣੇ ਕੋਲ ਸਵਾਲ ਬਹੁਤ ਸਾਰੇ ਆ ਗਏ ਜੀ ਸੰਗਤ ਦੇ, ਸੋ is this okay ਭਾਈ ਸਾਹਿਬ ਜੀ, ਆਪਾਂ ਹੋਰ ਸਵਾਲਾਂ ਤੇ ਵੀ ਥੋੜੀ ਡਿਸਕਸ਼ਨ ਕਰ ਲਈਏ? ਹਾਂਜੀ ਭਾਈ ਸਾਹਿਬ, ਇੱਕ ਸਵਾਲ ਆਇਆ ਸੀ ਆਪਣੇ ਕੋਲ।
since we always encourage our kids, they shouldn't hit anyone at school, yet kids struggle to understand how they should respond to a violent behavior towards them by someone else. Australian schools have zero tolerance violence policies in place, and even if the kid retaliates, it gets them into trouble. Okay, so basically we have the same policies in UK. So at the end of the day, Hannah, there's a law of the jungle. मैं frankly ਤੁਹਾਡੇ ਨਾਲ ਗੱਲ ਕਰ ਲੈਣਾ. There's the law of the jungle. ਇੱਕ ਹੁੰਦਾ ਕੁੱਟਦਾ, ਇੱਕ ਹੁੰਦਾ ਕੁੱਟਣ ਵਾਲਾ, ਹਨਾ? And basically ਜੇ ਤੁਸੀਂ ਕੁੱਟ ਖਾਈ ਜਾਣੀ ਆ, then you're not going to survive, ਹਨਾ? So ਅਸੀਂ ਆਪਣੇ ਬੱਚਿਆਂ ਨੂੰ ਇਦਾਂ ਸਿਖਾਉਂਦੇ ਆ ਕਿ ਕਿਸ ਨੂੰ ਕੁੱਟਣਾ ਕਿੱਦਾਂ ਆ ਤੇ ਉਹ ਤੇ ਨਿਸ਼ਾਨ ਨਹੀਂ ਛੱਡਣੇ, ਹਨਾ? I'm being quite frank with you. ਅਤੇ ਸਾਨੂੰ ਕਈ ਟੈਕਨੀਕਸ ਆਉਂਦੀਆਂ, ਮੈਂ ਗੁਰਦੁਆਰੇ ਕੈਂਪਾਂ 'ਚ ਸਿਖਾ ਲਿਆ ਵੀ ਬੱਚਿਆਂ ਨੂੰ, because ultimately there is the bullied and then there's the bully. ਅਸੀਂ ਨਾ bully ਬਣਨਾ ਆ, ਨਾ ਕਿਸੇ ਤੋਂ bully ਹੋਣਾ ਆ. Is very, very clear. ਨਾ ਅਸੀਂ ਕਿਸੇ ਨੂੰ ਡਰਾਉਣਾ ਆ, ਨਾ ਕਿਸੇ ਤੋਂ ਡਰਨਾ ਆ. And if you make your children so soft ਕਿ ਉਹ ਕਿਸੇ ਨੂੰ ਕੁੱਟ ਨਹੀਂ ਸਕਦੇ, because ਸਕੂਲ ਦੀ ਪਾਲਿਸੀ ਤਾਂ ਸਕੂਲ ਦੀ ਪਾਲਿਸੀ, ਉਹ ਤਾਂ ਹੋਰ ਕੋਈ ਪਾਲਿਸੀ ਬਣਾ ਨਹੀਂ ਸਕਦੇ. ਉਹ ਥੋੜ੍ਹਾ ਕਹਿ ਸਕਦੇ ਆ ਕਿ ਤੁਸੀਂ ਇੱਕ ਦੂਜੇ ਨੂੰ ਕੁੱਟੀ ਜਾਓ ਤੇ ਠੀਕ ਹੈ. ਉਹਨਾਂ ਨੇ ਤਾਂ ਕਹਿਣਾ ਆ, ਪਰ ਉਹਨਾਂ ਨੂੰ ਵੀ ਪਤਾ ਆ that society works in the way that we live in a civilized society. But even in a civilized society, whether it's in business, whether it's in life and everything else, there is the bullied and there's the bully. And that's the law of the jungle. And the other thing is, je thode children are basically too much into technology and screens, they have a higher chance of being the bully or being bullied, because they're not socially confident. ਪਰ ਮੈਨੂੰ ਪਤਾ ਆ, ਮੈਨੂੰ ਸਕੂਲ ਵਿੱਚ ਕਈ ਮੁੰਡੇ ਮੇਰੇ ਤੋਂ ਵੱਡੇ ਸੀਗੇ, ਪਰ ਅਸੀਂ ਗੱਲਾਂ ਦੇ ਵਿੱਚ ਉਹਨਾਂ ਨੂੰ ਥੱਲੇ ਸੱਟ ਦਿੰਦੇ ਹੁੰਦੇ ਸੀ. ਹੱਥ ਚੱਕਣ ਦੀ ਲੋੜ ਹੀ ਨਹੀਂ ਹੈਗੀ. ਤੁਸੀਂ ਇੱਕ ਗੱਲ ਹੀ ਉਹਨਾਂ ਨੂੰ ਸੁਣਾ ਸਕਦੇ ਆ ਤੇ ਉਹ ਉਦਾਂ ਹੀ ਡਿੱਗ ਜਾਂਦੇ ਤੁਹਾਡੇ ਸਾਹਮਣੇ, ਹੈਨਾ? And that comes from living in life, being socially aware, ਹੈਨਾ? So basically you have to teach your children. And this is what I show in that parenting course when I do the section of the effects of technology on children. ਉਹਦੇ ਵਿੱਚ ਇਹ ਅਸੀਂ ਸਿਖਾਉਂਦੇ ਆ ਕਿ ਜਿਹੜੇ ਬੱਚੇ ਹਨਾ Xboxਾਂ ਦੇ ਸਾਹਮਣੇ ਰਹਿੰਦੇ ਆ, they become socially uncomfortable, and therefore they have a higher chance of bullying others or being bullied themselves. And in society ਇਹ ਚੀਜ਼ਾਂ ਵਧਣੀਆਂ ਆ. So in there, what it shows that in a scientific study over 20 years, on an aid the generation that has more screen time than the generation before, the generation that has more screen time has 40% less empathy than the previous generation. On 40% less empathy, ਇਹਦਾ ਮਤਲਬ ਕਿ ਤੁਹਾਡੇ ਬੱਚਿਆਂ ਨੂੰ ਦੂਸਰੇ ਬੱਚਿਆਂ ਨੂੰ ਸਮਝਣਾ ਨਹੀਂ ਆਉਂਦਾ. So what's going to happen more? Divorces are going to increase. Mental health is going to increase. Suicide is going to increase. But most importantly, in schools, bullying is going to increase. Because ਜਿਹੜੇ ਬੱਚੇ ਬੱਚਿਆਂ ਨਾਲ ਖੇਲਦੇ ਆ, ਉਹਨੂੰ ਪਤਾ ਆ ਕਿ ਮੈਂ ਇਹਦੀ ਖੇਲ ਖੋਲੀ, ਉਹ ਰੋਣ ਨਾ ਪਿਆ ਆ, ਹੈਨਾ? So ਬੱਚਾ ਦੂਜੇ ਬੱਚੇ ਨੂੰ ਸਮਝਣ ਲੱਗ ਪੈਂਦਾ ਆ. ਪਰ ਜੇ ਬੱਚਾ ਉਹਦੇ ਨਾਲ ਖੇਲਿਆ ਨਹੀਂ ਹੈਗਾ, ਉਹ ਤਾਂ ਆਈਪੈਡ ਤੇ ਖੇਲੀ ਜਾਂਦਾ ਆ, ਉਹਨੂੰ ਇਹ ਥੋੜ੍ਹਾ ਪਤਾ ਕਿ ਮੈਂ ਦੂਜੇ ਬੱਚੇ ਚੀਜ਼ ਖੋਲੀ, ਉਹਨੇ ਰੋਣ ਨਾ ਪੈਣਾ ਆ. And this is what's happening. From a young age, children ਜਿਹੜੇ ਅੱਗੇ ਇੱਕ ਦੂਜੇ ਨੂੰ ਸਮਝਦੇ ਹੁੰਦੇ ਸੀ, empathy ਹੁੰਦੀ ਸੀ, ਹਨਾ? ਹੁਣ you know as a husband and wife, ਮੈਂ ਤੁਹਾਡੀ I say something to my wife or my wife says something to her husband, ਉਹ ਮਰਜੀ ਦੋ ਲਫ਼ਜ਼ਾਂ ਨਾਲ ਤੁਹਾਨੂੰ ਇੱਕ ਦੂਜੇ ਨੂੰ ਸਮਝ ਲੱਗਦਾ ਕਿ ਉਹਨੂੰ ਦੁੱਖ ਲੱਗਾ ਆ, or they're happy or their thing, because you understand empathy. Those of us who've had good parents, ਸਾਨੂੰ ਪਤਾ ਆ ਕਿ ਸਾਡੇ ਡੈਡੀ ਅੰਗਰ ਮਾਰਜਾ ਇੱਕ ਗੱਲ ਕਹਿਣ ਦੀ ਲੋੜ ਆ, ਉਹਨੇ ਅੱਖਾਂ ਨਾਲ ਮਾਰਜਾ ਤੁਹਾਡੇ ਵੱਲ ਦੇਖਿਆ, ਤੁਹਾਨੂੰ ਪਤਾ ਹੁਣ ਚੁੱਪ ਹੋ ਜਾਓ, ਬਸ ਹੁਣ ਨਹੀਂ ਕੋਈ ਗੱਲ ਕਰਨੀ, ਹੈਨਾ? ਔਰ ਅੱਖਾਂ ਨਾਲ, because you understand empathy. And ਸਾਰਿਆਂ ਨੂੰ ਪਤਾ ਆ, ਤੁਸੀਂ ਤਾਂ ਹੀ ਹੱਸਦੇ ਆ ਕਿ ਤੁਹਾਨੂੰ ਪਤਾ ਆ, you understand that, ਹੈਨਾ? ਪਰ ਜੇ ਤੁਹਾਡੇ ਬੱਚਿਆਂ ਨੇ ਇਹ ਚੀਜ਼ਾਂ ਸਮਝਦੇ ਨਹੀਂ ਹੈਗੇ, ਬਸ ਉਹਨਾਂ ਨੇ ਕੰਪਿਊਟਰ ਗੇਮਾਂ ਖੇਲੀ ਜਾਂਦੇ ਆ, so when they're in the school, ਉਹਨਾਂ ਨੇ ਇੱਕ ਹੋਰ ਬੱਚੇ ਤੋਂ ਚੀਜ਼ ਖੋਲ ਲਈ, ਜਾਂ ਇੱਕ ਬੱਚੇ ਤੋਂ ਕੁਛ ਕਹਿਤਾ,
then that's what's going to happen. They're going to either be the bully or they're going to get bullied. So that's why ਤੁਸੀਂ ਜਿੰਨਾ ਮਰਜੀ ਇਹ ਕਹਿ ਦੋ ਕਿ ਬਈ ਅਸੀਂ ਨਹੀਂ ਇਦਾਂ ਕਰਨਾ, ਅਸੀਂ ਨਹੀਂ ਕਿਸੇ ਨਾਲ ਲੜਨਾ, ਅਸੀਂ ਨਹੀਂ ਕਿਸੇ ਨਾਲ ਕਰਨਾ, ਤੁਹਾਨੂੰ ਕਦੇ ਨਹੀਂ ਪਤਾ ਕਿਹੜੇ ਟਾਈਮ who is going to start on you. You look at California, ਇੱਕ 90 ਸਾਲਾਂ ਦਾ ਬਜ਼ੁਰਗ ਤੁਰਨ ਗਿਆ ਸੀ, 2 ਗੋਰੇ ਮੁੰਡੇ ਉਹਦੀ ਦਸਤਾਰ ਲਾ ਕੇ ਉਹਨੂੰ ਥੱਲੇ ਸੱਟਤਾ. You can be attacked at any time. And that's why in UK, ਸਾਡੀ ਖਾਸ ਕਰਕੇ ਕੁੜੀਆਂ ਵੀ, Lions MMA has a girls division. And girls and boys, they need to learn how to fight. They need to learn how to, whether it's gatka, kickboxing, everything, we teach it all here. Because ultimately, if your children are being bullied, they are not confident. If your children know how to handle themselves, they're extremely confident. But the martial arts skalo, the first thing I did taekwondo, and I was actually in the national champions. I'm a bronze medalist at national champion in taekwondo at the age of 16. The first thing my teacher taught me when I walked into the class, he said that if you ever hit anyone, I'm going to come and hit you. Basically, he says that the only thing that happens in a fight is one person gets hurt more than the other person. The only person that wins the fight is a person who never gets in a fight. So that is, so ਇਹ ਹੁੰਦਾ ਆ ਕਿ ਤੁਸੀਂ ਆਪਣੇ ਹਉਮੈ ਚ ਆ ਕੇ ਦੂਸਰਿਆਂ ਨੂੰ ਨਾ ਨਹੀਂ ਲੜਨਾ, ਪਰ ਇਹ ਆ ਕਿ ਜੇ ਕੋਈ ਲੜਾਈ ਹੋ ਜਾਵੇ ਤਾਂ ਤੁਸੀਂ ਦੂਸਰੇ ਨੂੰ ਛੱਡਣਾ ਵੀ ਨਹੀਂ ਹੈਗਾ. That is the key thing. ਅਤੇ ਜੇ ਤੁਹਾਡੇ ਕੋਲ ਇਦਾਂ ਦੀ ਸਾਈਕੋਲੋਜੀ ਆ ਜਾਵੇ ਤੁਹਾਡੇ ਬੱਚਿਆਂ ਦੇ ਵਿੱਚ, this is what we put in our kids. ਹੁਣ ਮੇਰਾ ਮੁੰਡਾ ਆ, they go to private school. ਉੱਥੇ ਮੈਨੂੰ ਲੱਗਦਾ 2-3 ਆਪਣੇ ਸਿੱਖਿਆ, majority maybe 10 ਹਿੰਦੂ ਆ ਤੇ 300-400 ਗੋਰੇ ਆ. ਪਰ ਮੇਰੇ ਜਿਹੜਾ ਨੈਫਿਊ ਉਹ ਤੋਂ ਥੋੜਾ ਜਿਹਾ 3 ਮਹੀਨੇ ਛੋਟਾ ਆ, ਉਹਦੀ ਇੰਨੀ ਬੋਡੀ ਨਹੀਂ ਹੈਗੀ. 2-3 ਗੋਰੇ ਇੱਕ ਦਿਨ ਉੱਤੇ ਸ਼ੁਰੂ ਹੋ ਗਏ ਸੀ. ਮੇਰੇ ਮੁੰਡਾ ਮਨਵੀਰ, ਉਹਨੇ ਜਾ ਕੇ ਉਹ 3-4 ਗੋਰਿਆਂ ਨੇ ਇਕੱਲੇ ਨੇ ਉਹਨੇ ਠੋਕਤਾ. ਹੁਣ ਤੁਸੀਂ ਕੀ ਸੋਚਦੇ ਆ ਬਾਕੀ ਸਕੂਲ ਹੁਣ ਸਾਡੇ ਮੁੰਡੇ ਵਾਂਗੂ ਉਹਨਾਂ ਦੇ ਦਸਤਾਰ ਵਾਲ ਦੇਖੋਗੇ? ਬਿਕਾਜ਼ ਉਹਨਾਂ ਪਤਾ ਆ ਕਿ ਜੇ ਅਸੀਂ ਇਹਨਾਂ ਨੂੰ ਕੁਛ ਕਹੋਗੇ ਇਹਨੇ ਸਾਨੂੰ ਠੋਕ ਦੇਣਾ. ਅਤੇ ਮੇਰੇ ਬ੍ਰਦਰ ਨੇ ਵੀ ਮੈਨੂੰ ਇਹ ਚੀਜ਼ ਸਿਖਾ ਲਈ ਸੀ. ਅਸੀਂ ਵੀ ਇਹ ਜਨਰੇਸ਼ਨਲ ਆ. ਜਦੋਂ ਤੁਸੀਂ ਆਪਣੇ ਸਿੱਖ ਕਲਚਰ ਦੇ ਵਿੱਚ ਇਹ ਹੁੰਦਾ ਸੀ ਕਿ ਜਦੋਂ ਤੁਸੀਂ ਇੱਕ ਏਜ ਤੇ ਪਹੁੰਚ ਕੇ ਤੁਹਾਡੇ ਬਜ਼ੁਰਗ ਤੁਹਾਨੂੰ ਦਸਤਾਰ ਦਿੰਦੇ ਸੀ ਤੇ ਸ਼ਾਸਤਰ ਦਿੰਦੇ ਸੀ. ਹੁਣ ਏਦਾਂ ਬਣਾਤਾ ਕਿ ਇਕੱਲੀ ਦਸਤਾਰ ਦਿੰਦੇ ਆ, ਨਹੀਂ, ਸ਼ਾਸਤਰ ਵੀ ਦਿੰਦੇ ਹੁੰਦੇ ਸੀ ਕਿ ਹੁਣ ਤੂੰ ਏਜ ਤੇ ਪਹੁੰਚ ਗਿਆ, ਹੁਣ ਤੂੰ ਏਦਾਂ ਕਰਨਾ ਆ ਕਿ ਤੈਨੂੰ ਕੋਈ ਹੱਥ ਨਹੀਂ ਲਾਉਣ ਵਾਲਾ ਹੋਵੇ. ਹਾਲੇ ਮੈਂ ਇਹ ਵੀ ਕਹਿ ਦੇਵਾਂ ਕਿ ਜੇ ਤੁਸੀਂ ਆਪਣੇ ਸਿੱਖਾਂ ਦਾ ਇਤਿਹਾਸ ਦੇਖੋ, ਤੁਸੀਂ ਇਹ ਸਟੋਰੀਆਂ ਤੁਸੀਂ ਸੁਣਨੀਆਂ ਆ ਕਿ ਸਿੱਖਾਂ ਨੇ ਜਾ ਕੇ ਹਿੰਦੂ ਬੀਬੀਆਂ ਨੂੰ ਬਚਾਇਆ. ਤੁਸੀਂ ਕਦੀ ਨਹੀਂ ਇਹ ਸਟੋਰੀ ਸਿੱਖਣੀ ਆ ਕਿ ਸਿੱਖਾਂ ਨੇ ਜਾ ਕੇ ਸਿੱਖ ਬੀਬੀਆਂ ਨੂੰ ਬਚਾਇਆ. ਕਿਉਂ? ਬਿਕਾਜ਼ ਗੋਰਿਆਂ ਤੇ ਜਦੋਂ ਰਾਜ ਤੋਂ ਪਹਿਲਾਂ ਹਰੇਕ ਸਿੱਖ ਬੀਬੀ ਕੋਲ ਵੀ ਕਿਰਪਾਨ ਹੁੰਦੀ ਸੀ. ਸਿੱਖ ਬੀਬੀਆਂ ਨੇ ਆਪੇ ਹੀ ਆਪਣੇ ਆਪ ਨੂੰ ਬਚਾਇਆ. ਤਾਂ ਹੀ ਸਾਨੂੰ ਰੱਖੜੀਆਂ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਕਰੇ ਆ. ਸਾਡੀ ਬੀਬੀਆਂ ਨੂੰ ਏਦਾਂ ਨਾ ਹੋਵੇ. That's why I openly say, ਜਿੰਨੀ ਵੀ ਤੁਹਾਡੀਆਂ ਇੱਥੇ ਬੱਚੀਆਂ ਆ, ਸਾਰਿਆਂ ਨੂੰ ਏਦਾਂ ਸਿਖਾਲਣਾ that they can be independent in life. And I don't believe in divorce, but ਜੇ ਤੁਹਾਡੀਆਂ ਬੱਚੀਆਂ ਏਦਾਂ ਦੀਆਂ ਆ ਕਿ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਕੁੱਟਦੇ ਆ, they should walk away. Because ਉਹ ਮਰਦ ਨਹੀਂ ਹੈਗਾ ਜਿਹੜੇ ਆਪਣੀ ਘਰ ਵਾਲੀ ਨੂੰ ਕੁੱਟਦਾ ਹੈ. Your children, your daughters got to have that mental strength that I can get my own job, I can live by myself, I am never going to be beaten by my husband. And ਜੇ ਤੁਸੀਂ as a community tolerate that. ਮੈਨੂੰ ਯਾਦ ਆ when I was 3 or 4 years old, ਮੈਂ ਮੰਮੀ ਨੂੰ ਪੁੱਛਦਾ ਸੀ, ਮੰਮੀ ਉਹ ਆਂਟੀ ਗੁਰਦੁਆਰੇ ਦੇ ਵਿੱਚ ਹੈ ਨਾ, ਉਹਦੇ ਮੂੰਹ ਤੇ ਏਦਾਂ ਨੀਲ ਕਾਤੇ ਪਿਆ ਆ? ਅਤੇ ਮੰਮੀ ਕਹਿੰਦਾ ਪੁੱਤ ਚੁੱਪ ਕਰ ਜਾ, ਕੋਈ ਨਹੀਂ, ਗੱਲ ਕਰਨ ਦੀ ਲੋੜ ਨਹੀਂ ਹੈਗੀ ਸਾਨੂੰ. ਨਹੀਂ, ਗੱਲ ਕਰਨ ਦੀ ਲੋੜ ਆ. ਜੇ ਇੱਥੇ ਬੀਬੀਆਂ ਦੇ ਕੋਲ ਮੂੰਹਾਂ ਤੇ ਨਿਸ਼ਾਨ ਆ, ਤੁਹਾਨੂੰ ਪੁੱਛਣਾ ਚਾਹੀਦਾ ਕਿ ਭੈਣ ਜੀ ਤੂੰ ਠੀਕ ਆ ਜਾਂ ਨਹੀਂ. ਬੀਬੀਆਂ ਨੂੰ ਪੁੱਛਣਾ ਚਾਹੀਦਾ ਆ. ਇੱਥੇ ਜੇ ਕੋਈ ਅੰਮ੍ਰਿਤਧਾਰੀ ਵੀ ਹੋਵੇ ਤੇ ਆਪਣੀ ਘਰ ਵਾਲੀ ਨੂੰ ਕੁੱਟਦਾ ਆ, ਅਸੀਂ ਜਿਹੜੇ ਸਾਰੇ ਸਿੰਘ ਆ ਉਹ ਬੰਦੇ ਨੂੰ ਪੈ ਜਾਂਦੇ ਆ. There's a certain level of behavior ਤੁਹਾਨੂੰ as a community ਕਦੀ tolerate ਨਹੀਂ ਕਰਨਾ ਚਾਹੀਦਾ.
and you have to draw lines. That is, no one should sell drugs to your children. You got to draw that line. ਇਹ ਨਹੀਂ ਕਿ ਉਹ ਪੰਜਾਬੀ ਕਰਦੇ ਆ ਅਸੀਂ ਕਹਿ ਦੇਣਾ ਚਲੋ ਅਸੀਂ ਠੀਕ ਆ. No, draw the line. ਕੋਈ ਸਾਡੇ ਬੱਚਿਆਂ ਨੂੰ drugs ਵੇਚ ਨਹੀਂ ਸਕਦਾ, but at the same time so ਕੋਈ ਵੀ ਸਾਡੇ ਬੱਚਿਆਂ ਨਾਲ grooming ਨਹੀਂ ਕਰ ਸਕਦਾ, ਪਰ ਸਾਡੀ ਬੱਚਿਆਂ ਨੂੰ ਕੋਈ ਵੀ ਘਰ ਵਾਲਾ ਉਹਨੂੰ ਕੁੱਟ ਵੀ ਨਹੀਂ ਸਕਦਾ. There's certain lines of behavior as a community you have to draw. And ਇਹ ਵੀ ਬੀਬੀਆਂ ਨੂੰ ਇਹ ਵੀ ਹੋਣਾ ਚਾਹੀਦਾ, ਇਹ ਨਹੀਂ ਕਿ ਅਸੀਂ ਬਸ ਏਦਾਂ ਆਪਣੇ ਬੰਦਿਆਂ ਨੂੰ, because it happens the other way is round. ਕਈ ਬੀਬੀਆਂ they manipulate their husbands, and ਏਦਾਂ ਕਰਦੇ ਫਿਰ ਬਾਅਦ ਚ ਆਪ victims ਬਣ ਜਾਂਦੀਆਂ. Even that is wrong. Every ਕਰਮ ਜਿਹੜਾ ਤੁਸੀਂ ਕਰਦੇ ਆ ਨਾ, ਉਹਦਾ ਤੁਹਾਡਾ ਬੱਚੇ ਦੇਖਦੇ ਆ, ਅਤੇ ਉਹ ਕਰਮ ਤੁਹਾਨੂੰ ਵਾਪਸ ਆ ਕੇ ਤੁਹਾਨੂੰ ਬਹੁਤ ਮਹਿੰਗੇ ਪੈਣੇ ਆ. But we got to get out of this thing, and it happens with first generation, doesn't happen with second generation, where people get married and they're not compatible. ਬਾਅਦ ਚ ਜਦੋਂ ਤੁਹਾਡੇ ਬੱਚਿਆਂ ਦੇ ਇੱਥੇ ਆਨੰਦ ਕਾਰਜ ਹੋਣੇ ਆ, you're going to select people who are compatible with each other. Their thinking could be the same. The other things, what they want in life is the same. But ਉੱਥੇ ਕੀ ਕਰਦੇ ਆ, ਵੀਜ਼ਾ ਲਈ ਬਸ ਵਿਆਹ ਕਰਤਾ. ਜਿਹੜਾ ਮੁੰਡਾ ਨਕੰਮਾ ਆ, ਉਹ ਬਾਅਦ ਚ ਜਿੱਦਾਂ ਡਰੱਗਸ ਪੀਂਦਾ ਆ, ਕੰਮ ਕੋਈ ਕਰਦਾ ਨਹੀਂ ਹੈਗਾ, ਕੋਈ ਨਹੀਂ ਪੰਜਾਬ ਦੀ ਕੋਈ ਕੁੜੀ ਲੈ ਲਓ. ਕੀ ਉਹ ਪੰਜਾਬ ਦੀ ਕੁੜੀ ਕੋਈ ਬੇਗਾਨੀ ਕੁੜੀ ਆ? ਉਹ ਵੀ ਸਾਡੀ ਕਮਿਊਨਿਟੀ ਦੀ ਕੁੜੀ ਆ. ਇਹ ਥੋੜ੍ਹਾ ਉਹ ਬਣਾਈਆਂ ਪੰਜਾਬ ਦੀ ਕੁੜੀਆਂ ਸਿਰਫ ਇਹ ਆ ਕਿ ਨਿਕੰਮਿਆਂ ਨਾਲ ਵਿਆਹ ਕਰਨ ਲਈ ਆ. No, you got to look at is basically you got to treat people as human beings. And therefore we as a community, we've got to think. ਇਹ ਨਾ ਹੋਵੇ ਹੁਣ ਅਸੀਂ ਤਾਂ ਆਪ ਕਹਿੰਦੇ ਆ, we openly say ਜਿਹੜੇ ਮੁੰਡੇ ਇੱਥੇ ਖਰਾਬ ਆ ਨਹੀਂ ਹੈਗਾ ਨਾ, ਉਹਨਾਂ ਦਾ ਵਿਆਹ ਹੀ ਨਾ ਕਰੋ. ਇਹ ਥੋੜ੍ਹਾ ਕਿ ਕਿਸੇ ਪੰਜਾਬ ਦੀ ਕੁੜੀ ਲਾ ਕੇ ਉਹਦੀ ਲਾਈਫ ਖਰਾਬ ਕਰ ਦੋ. What is that? That's poor. That's bad behavior. And ਫਰਕ ਇਹ ਆ, like ਤੁਹਾਨੂੰ ਦੱਸਦਾ, I will say these in ਗੁਰਦੁਆਰੇ, ਮੈਂ ਗੱਲਾਂ ਗੁਰਦੁਆਰੇ ਸਟੇਜਾਂ 'ਚ ਖੁੱਲ੍ਹਾ ਕਰ ਦਿੰਦਾ, because as a community ਕਰਨੀਆਂ ਵੀ ਪੈਂਦੀਆਂ, ਨਹੀਂ ਤਾਂ ਬਾਅਦ. and ਦੂਈ ਚੀਜ਼ ਆ, ਜਿਹੜੇ ਲੋਕ ਇੱਥੋਂ ਜਾ ਕੇ ਮਲਟੀਪਲ ਵਿਆਹ ਕਰਦੇ ਆ ਪੰਜਾਬ ਦੇ ਵਿੱਚ, ਤਾਂ ਫਿਰ ਇੱਥੇ ਵੀ ਵਿਆਹੇ ਆ, ਉੱਥੇ ਜਾ ਕੇ ਪ੍ਰਟੈਂਡ ਕਰਦੇ ਕਿ ਨਹੀਂ ਵਿਆਹੇ, ਹੋਰ ਕਿਸੇ ਕੁੜੀ ਨਾਲ ਵਿਆਹ ਕਰ ਲੈਂਦੇ ਆ, ਬਾਅਦ ਚ ਉਹ ਕੁੜੀ ਨੂੰ ਉਦਾਂ ਹੀ ਛੱਡ ਦਿੰਦੇ, ਉਹਨਾਂ ਦਾ ਸੋਨਾ ਸਾਰੀਆਂ ਚੀਜ਼ਾਂ ਲੈ ਕੇ ਵਾਪਸ ਇੱਥੇ ਆ ਜਾਂਦੇ ਆ. ਜੇ ਤੁਹਾਨੂੰ ਏਦਾਂ ਦੇ ਕੇਸ ਮਿਲਦੇ ਆ, ਸਾਡੇ ਕੋਲ ਏਦਾਂ 2-3 ਕੇਸ ਸੀਗਾ, ਅਸੀਂ ਫਿਰ ਸਾਰੇ ਸਿੰਘ 3-4 ਸਿੰਘ ਉੱਥੇ ਚਲ ਗਏ ਉਹ ਬੰਦੇ ਦੇ ਘਰ, ਉਹਨੂੰ ਫਿਰ ਉਹਦੀ ਵੀਡੀਓ ਬਣਾਈ, ਉਹ ਸਾਰਾ ਕੁਛ ਕੀਤਾ, ਉਹਦੀ ਵਾਈਫ ਨੂੰ ਦੱਸਿਆ, ਉਹਦੇ ਘਰ ਕਮਿਊਨਿਟੀ ਨੂੰ ਦੱਸਿਆ ਕਿ ਆਹ ਬੰਦੇ ਨੇ ਉੱਥੇ ਜਾ ਕੇ ਏਦਾਂ ਦਾ ਕੰਮ ਕੀਤਾ ਆ. ਫਿਰ ਲੋਕਾਂ ਨੂੰ ਡਰ ਪੈ ਜਾਂਦਾ ਹੈ ਕਿ ਨਹੀਂ, ਸਾਰੇ ਚੀਜ਼ਾਂ ਸਾਡੀ ਕਮਿਊਨਿਟੀ ਨੇ ਰਿਐਕਟ ਕਰਨਾ ਆ. ਤਾਂ ਫਿਰ ਜਿਹੜੇ ਲੋਕਾਂ ਨੂੰ ਸਪੋਰਟ ਚਾਹੀਦੀ ਆ, ਜਿਹੜੀ ਯੰਗ ਗਰਲਸ ਮੇਕ ਮਿਸਟੇਕਸ, ਯੰਗ ਬॉयਜ਼ ਮੇਕ ਮਿਸਟੇਕਸ, ਉਹਨਾਂ ਲਈ ਸਪੋਰਟ ਸਟਰਕਚਰ ਬਣਾਓ. ਪਰ ਜਿਹੜੇ ਲੋਕ ਏਦਾਂ ਦਾ ਬਿਹੇਵੀਅਰ which is intolerable, ਉਹਦੇ ਵਿੱਚ ਟੋਲਰੇਟ ਨਾ ਕਰੋ. So you got to have a moral standing which is not based on hypocrisy but based on gurmat usuls. ਐਸਾ ਮੇਰੇ ਖਿਆਲ ਇਹਦੇ ਨਾਲ ਹੀ ਰਲਦਾ ਮਿਲਦਾ ਅਗਲਾ ਸਵਾਲ ਹੈ ਜਿਹੜਾ ਆਪਣੇ ਕੋਲ, ਕਿ in Australia some Amritdhari community had Punjabi thinking about divorced ladies. They didn't help them even after divorce, didn't give them time to do kirtan in sangat, and looked at them as if those divorced ladies are wrong. How to teach these Gursikhs to understand pain of single parents? So basically England ਦੇ ਵਿੱਚ ਵੀ ਇਦਾਂ ਬਹੁਤ ਕੁਛ ਹੁੰਦਾ ਸੀ, ਕੈਨੇਡਾ 'ਚ ਵੀ ਬਹੁਤ ਕੁਛ ਹੁੰਦਾ ਸੀ. ਜਿਹੜਾ ਪਹਿਲਾ ਜਨਰੇਸ਼ਨ ਆ, ਉਹ ਉਦਾਂ ਹੀ ਕਰਦੇ ਆ ਜਿੱਦਾਂ ਪੰਜਾਬ 'ਚ ਹੁੰਦਾ ਹੈ, ਜੋ ਉੱਥੇ ਹੁੰਦਾ ਉਹੀ ਚੀਜ਼ ਕਰਦੇ ਆ. ਜਿੰਨੇ ਚਿਰ ਤੁਹਾਡੇ ਕੋਲ ਕੈਂਪਸ ਨਹੀਂ ਹੁੰਦੇ ਜਾਂ ਤੁਹਾਡੇ ਕੋਲ ਓਪਨ ਫੋਰਮਸ ਨਹੀਂ ਹੁੰਦੇ, ਫਿਰ ਇਹ ਚੀਜ਼ਾਂ ਦੀ ਵਿਚਾਰ ਨਹੀਂ ਹੁੰਦੀ. ਇਹ not necessarily ਕਿ ਉਹ ਲੋਕ ਗਲਤ ਸੋਚਦੇ ਆ ਜਾਂ ਮਾਰੇ ਸੋਚਦੇ ਆ, ਕਈ ਵਾਰੀ ਇਹ ਚੀਜ਼ ਆ ਕਿ ਉਹਨਾਂ ਨੇ ਇਹ ਚੀਜ਼ਾਂ ਕਦੀ ਸੋਚੀਆਂ ਨਹੀਂ ਹੈਗੀਆਂ. So you have to be able to talk to people with ਪਿਆਰ. ਫਿਰ ਜਦੋਂ ਸਾਡੇ ਕੈਂਪਸ ਹੋ ਗਏ, ਜਦੋਂ ਮੈਂ ਉੱਥੇ ਕੈਂਪਾਂ 'ਚ ਜਾ ਕੇ ਉਹਨਾਂ ਨੂੰ ਬਜ਼ੁਰਗਾਂ ਨੂੰ ਵੀ ਕਹਿਤਾ ਕਿ ਤੁਹਾਡੇ ਬੱਚਿਆਂ ਦੇ ਉਹ ਕੀਰਤਨ ਕਰ ਲੈਂਦੇ ਆ, ਪਰ ਇਹ ਨਾ ਸੋਚੋ ਕਿ ਉਹਨਾਂ ਦੇ ਵਿੱਚ ਸਿੱਖੀ ਸਿੱਧਕ ਆ. ਫਿਰ ਉਹ ਸੋਚਣ ਲੱਗ ਪੈਂਦੇ, ਬਿਕਾਜ਼ ਉਹਨਾਂ ਨੂੰ ਇਹ ਆ ਕਿ ਬੱਚਿਆਂ ਨੂੰ ਕੀਰਤਨ ਸਿਖਾਲਤਾ, ਉਹਨਾਂ ਸਿਰਾਂ ਤੇ ਕੇਸਕੀਆਂ ਬੰਨ੍ਹਤੀਆਂ ਤਾਂ ਬਸ ਠੀਕ ਆ, ਮੇਰੇ ਬੱਚੇ ਸੈੱਟ ਆ. ਜਦੋਂ ਅਸੀਂ ਦੱਸਦੇ ਆ ਕਿ ਉਹਨਾਂ ਦਾ ਸਿੱਖੀ ਸਿੱਧਕ ਕੀ ਆ, ਉਹਨਾਂ ਦੀ ਸੋਚ ਕੀ ਆ. ਕਈ ਵਾਰੀ ਆਹ ਜਿਹੜੇ ਲੋਕ ਆ ਜਿਹਨਾਂ ਕੋਲ ਨਹੀਂ ਕੇਸ ਆ, ਉਹਨਾਂ ਕੋਲ ਜ਼ਿਆਦਾ ਅਸੂਲਸ ਆ ਤੁਹਾਡੇ ਬੱਚਿਆਂ ਨਾਲ, ਫਿਰ ਉਹ ਸੋਚਣ ਲੱਗ ਪੈਂਦੇ. So what it is opening the paradigms of people's thinking.
ਉਹ ਤਾਂ ਹੀ ਹੋਣਾ ਆ if you expand your camps and you expand these kind of webinars. ਕਿਹੜੀ ਵਿਚਾਰ ਆ is very important. ਤਾਂ ਫਿਰ if you have ਵਿਚਾਰ, and ਬਹੁਤ ਸਾਰੇ ਜਿਹੜੇ ਬਜ਼ੁਰਗ ਆ ਉਹ ਚੇਂਜ ਨਹੀਂ ਹੋਣਾ ਚਾਹੁੰਦੇ, because ਉਹਨਾਂ ਨੂੰ ਇਹ ਆ ਕਿ ਅਸੀਂ ਆਹੀ ਚੀਜ਼ ਦੇਖੀ ਆ, ਏਦਾਂ ਹੀ ਹੋਣੀ ਚਾਹੀਦੀ ਆ। ਤਾਂ ਫਿਰ ਉਹ ਮੇਰੀ ਗੱਲ ਸੁਣ ਲਓਗੇ, because we've got a track record of ਸੇਵਾ। So I can go to Canada, ਉੱਥੇ ਕਈ ਪ੍ਰੋਬਲਮਸ ਹੁੰਦੀਆਂ ਆ, ਉਹ ਕਹਿੰਦੇ ਜਗਜੀਤ ਸਿੰਘ ਜਾਂ ਮਨਵੀਰ ਸਿੰਘ ਤੋਂ ਕਹਾ ਦੋ, ਬਜ਼ੁਰਗਾਂ ਨੇ ਸੁਣ ਲੈਣੀਆਂ, ਅਸੀਂ ਜੇ ਕਹੀਏ ਤਾਂ ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ। So why are you relying on us? ਤੁਸੀਂ ਵੀ ਆਪਣੀ ਟਰੈਕ ਰੈਕੋਰਡ ਤੋਂ ਸੇਵਾ ਬਣਾਓ, ਤਾਂ ਫਿਰ ਤੁਹਾਡੀ ਗੱਲ ਸੁਣ, ਹਨਾ। ਬਹੁਤ ਸਾਰੇ ਗੁਰਦੁਆਰਿਆਂ 'ਚ ਕੀ ਹੁੰਦਾ ਆ, ਉਹ ਬਜ਼ੁਰਗਾਂ ਨਾਲ ਫੈਡ ਅਪ ਹੁੰਦੇ ਆ, ਉਹ ਕਹਿੰਦੇ ਯੂਥ ਸਲੇਟ ਬਣਾਈ ਗਏ, ਨੌਜਵਾਨਾਂ ਦੀ ਕਮੇਟੀ ਬਣਾ ਲਈ ਗਏ, ਅਤੇ we say no, that fails as well. You need the energy of the youth, but you need the wisdom of the elders, ਹਨਾ, ਕਿ ਉਹਨਾਂ ਦੇ ਵਿੱਚ ਸਹਿਜ ਹੁੰਦਾ ਹੈ, ਉਹਨਾਂ ਦੇ ਵਿੱਚ ਟੋਲਰੈਂਸ ਹੁੰਦਾ, ਉਹਨਾਂ ਵਿੱਚ ਲਾਈਫ ਐਕਸਪੀਰੀਅੰਸ ਹੁੰਦਾ ਆ, ਯੂਥ ਵਿੱਚ ਐਨਰਜੀ ਹੁੰਦੀ ਆ। ਪਰ ਇਹ ਤਾਂ ਹੀ ਕੰਮ ਕਰਦਾ ਆ if you learn ਇੱਕ ਦੂਜੇ ਨਾਲ ਨਿਮਰਤਾ ਨਾਲ ਬੋਲਣਾ। ਹੁਣ ਕਈ ਨੌਜਵਾਨ ਆ, ਉਹਨਾਂ ਨੇ ਜਾ ਕੇ ਬਜ਼ੁਰਗਾਂ ਨੂੰ ਕਹਿੰਦਾ, so just take that example, ਕਿ ਉਹ ਬੀਬੀ ਨੂੰ ਕੀਰਤਨ ਕਾਤੇ ਨਹੀਂ ਕਰਨ ਦਿੱਤਾ, ਹਨਾ। ਸੋ ਜੇ ਉਹ ਕਹਿੰਦਾ ਕਿ ਭਾਈ ਸਾਹਿਬ ਤੁਸੀਂ ਉਹ ਬੀਬੀ ਨੂੰ ਕੀਰਤਨ ਕਾਤੇ ਨਹੀਂ ਕਰਨ ਦਿੱਤਾ, ਉਹ ਭਾਈ ਸਾਹਿਬ ਨੇ ਕਹਿਣਾ ਤੂੰ ਚੁੱਪ ਕਰਕੇ ਬਹਿ ਜਾ, ਤੂੰ ਕੌਣ ਹੁੰਦਾ ਮੇਰੇ ਨਾਲ ਏਦਾਂ ਬੋਲਣ ਨਾਲ। ਜੇ ਤੁਸੀਂ ਭਾਈ ਸਾਹਿਬ ਨੂੰ ਕਹੋ ਭਾਈ ਸਾਹਿਬ ਮੈਂ ਤੁਹਾਡੇ ਨਾਲ ਥੋੜੀ ਵਿਚਾਰ ਕਰਨਾ ਚਾਹੁੰਦਾ ਆ, ਇੱਕ ਵਾਰੀ ਇਦਾਂ ਦੀ ਇੱਕ ਸਟੋਰੀ ਹੋਈ ਸੀ, ਤੁਸੀਂ ਮੈਨੂੰ ਦੱਸੋ ਹਨਾ ਕਿ ਮੈਨੂੰ ਕੀ ਕਰਨਾ ਚਾਹੀਦਾ ਆ। ਇੱਕ ਬੀਬੀ ਹੁੰਦੀ ਸੀ, ਉਹਦਾ ਘਰ ਵਾਲਾ ਉਹਨੂੰ ਕੁੱਟਦਾ ਸੀਗਾ, ਹਨਾ, ਪਰ ਉਹ ਬੀਬੀ ਪਿਆਰ ਕਰਦੀ ਸੀ ਗੁਰਬਾਣੀ ਨਾਲ, ਉਹ ਆਪਣੇ ਘਰ ਵਾਲੇ ਤੋਂ ਕੁੱਟ ਨਹੀਂ ਖਾਣਾ ਚਾਹੁੰਦੀ ਸੀ। ਐਂਡ ਆਫ ਦ ਡੇ ਉਹਨਾਂ ਦਾ ਡਿਵੋਰਸ ਹੋ ਗਿਆ। ਕੀ ਉਹ ਬੀਬੀ ਨੂੰ ਆਪਣਾ ਗੁਰੂ ਛੱਡਣਾ ਚਾਹੀਦਾ ਹੈ ਜਾਂ ਨਹੀਂ? ਭਾਈ ਸਾਹਿਬ ਨੇ ਕਿਹਾ ਨਹੀਂ, ਕਦੇ ਨਹੀਂ ਛੱਡਣਾ ਚਾਹੀਦਾ। ਫਿਰ ਭਾਈ ਸਾਹਿਬ ਤੁਸੀਂ ਏਦਾਂ ਕਰੋ, ਬੀਬੀ ਨੂੰ ਕਦੀ ਕਦੀ ਕੀਰਤਨ ਕਰਨ ਦੇ ਦਿਆ ਕਰੋ, ਹਨਾ। You see, you're saying the same thing, but you're saying it in a ਪਿਆਰ way, and ਤੁਸੀਂ ਏਦਾਂ ਤਰੀਕੇ ਨਾਲ ਕਰ ਰਹੇ ਆ ਜਿਹਦੇ ਵਿੱਚ ਬਜ਼ੁਰਗ ਉਹ ਸੁਣਨ ਨੂੰ ਤਿਆਰ ਹੁੰਦੇ ਆ। So we got to get better at communicating. If you get better at communicating, ਤੁਹਾਡੇ problems will disappear. But if you communicate badly, your problems will increase. You know? So we've got to look about how we're going to talk to each other. You know? That's why the biggest section in the Sikh parenting course is the things we say. ਕਿ ਸਾਡਾ ਬੋਲਣ ਦਾ ਤਰੀਕਾ ਕੀ ਹੈ, you know? So ਠੀਕ ਹੈ ਭਾਈ ਸਾਹਿਬ ਜੀ। ਇਹਦੇ 'ਚ ਹੀ ਜਿਹੜਾ ਇੱਕ ਸੰਗਤ ਦੇ ਅੱਗੇ ਬੇਨਤੀ ਸੀਗੀ ਕਿ ਜਿਸ ਤਰ੍ਹਾਂ ਕਾਫੀ ਸਵਾਲ ਆਏ ਨੇ ਰਿਲੇਟਿਡ ਟੂ ਕਿ ਅੰਮ੍ਰਿਤ ਵੇਲੇ ਰਿਲੇਟਿਡ ਜਾਂ ਕੋਰਸ ਗਰੁੱਪ ਦੇ ਰਿਲੇਟਿਡ, ਜਿਹੜਾ ਇਹ ਗੁਰੂ ਸਾਹਿਬ ਨੇ ਜਿਹੜਾ ਸੰਗਤ ਕੋਲੋਂ ਇਨੀਸ਼ੀਏਟਿਵ ਸ਼ੁਰੂ ਕਰਵਾਇਆ ਜੀ, ਇਹਦੇ ਵਿੱਚ 3 ਗਰੁੱਪਸ ਨੇ ਜੀ। ਓਜ਼ੀ ਸਿੱਖ ਯੂਥ, ਜਿਹੜੇ ਕਿ ਬੱਚਿਆਂ ਵਾਸਤੇ ਸ੍ਰੀ ਜਪਜੀ ਸਾਹਿਬ ਦੀ ਸੰਥਿਆ ਕਲਾਸਿਸ, ਐਂਡ ਜਿਹੜੇ ਵੱਡੇ ਬੱਚਿਆਂ ਵਾਸਤੇ ਸੰਥਿਆ ਦੇ ਨਾਲ ਨਾਲ ਜਿਹੜਾ ਉਹਨਾਂ ਨੂੰ ਲਾਈਫ ਦੇ ਵਿੱਚ ਗਾਈਡੈਂਸ ਦੇਣ ਵਾਸਤੇ ਜਿਹੜਾ ਸ਼ੁਰੂ ਹੋਇਆ। ਓਜ਼ੀ ਸਿੱਖ ਫੈਮਿਲੀ, ਜਿਹਦੇ ਅੰਡਰ ਜਿਹੜੇ ਸਿੱਖ ਪੈਰੈਂਟਿੰਗ ਜਿਹੜੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਦੇ ਦੁਆਰਾ ਕੋਰਸ ਚੱਲ ਰਿਹਾ ਜੀ। ਉਸ ਤੋਂ ਇਲਾਵਾ ਤੀਸਰਾ ਜਿਹੜਾ ਗਰੁੱਪ ਹੈ ਕੋਰਸ ਆਸਟ੍ਰੇਲੀਆ, ਜਿਹਦੇ 'ਚ ਕਿ ਬੀਬੀਆਂ ਦੇ ਜਿਹੜੇ ਇਸ਼ੂਜ਼ ਨੇ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਇੱਕ ਸਪੋਰਟ ਸਟਰਕਚਰ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਜਿਹੜੀਆਂ ਫੀਮੇਲਸ ਆ, ਸਿੱਖ ਫੀਮੇਲਸ, ਉਹਨਾਂ ਨੂੰ ਜੋ ਪ੍ਰੋਬਲਮਸ ਫੇਸ ਹੁੰਦੀਆਂ ਡੇਲੀ ਲਾਈਫ 'ਚ, ਦੇ ਕੈਨ ਟਾਕ ਅਬਾਊਟ ਦੋਜ਼ ਪ੍ਰੋਬਲਮਸ ਇਨ ਦੈਟ ਫੋਰਮ। ਇੱਥੇ ਹੀ ਇੱਕ ਸਵਾਲ ਭਾਈ ਸਾਹਿਬ ਦੇ ਰਿਲੇਟਿਡ ਆਇਆ ਕਿ ਆਪਾਂ ਜਿਹੜਾ ਇੱਕ ਬੀਬੀਏ ਦਾ ਗਰੁੱਪ ਬਣਿਆ ਆ, ਉਹਦੇ ਵਿੱਚ ਆਪਾਂ ਕਿਸ ਤਰ੍ਹਾਂ ਹਾਊ ਦੇ ਕੈਨ ਸ਼ੇਅਰ ਪਰਸਨਲ ਇਸ਼ੂਜ਼ ਐਂਡ ਟਰਸਟ, ਕਿਉਂਕਿ ਕੋਈ ਫਿਲਟਰ ਨਹੀਂ ਹੈ। ਜੇ ਉਹਨਾਂ ਨੂੰ ਜੱਜ ਕੀਤਾ ਜਾਂਦਾ, ਇੱਕ ਬੰਦਾ ਜਿਹੜਾ ਇੱਕ ਜਿਹੜੀ ਫੀਮੇਲ ਉਹ ਆਪਣਾ ਕੁਝ ਦੱਸਦੀ ਹੈ, ਐਂਡ ਦੈਨ ਦੇਰ ਆਰ ਕਪਲ ਮੋਰ ਫੀਮੇਲਸ, ਉਹ ਗੱਲ ਫੈਲਦੀ ਹੈ ਐਂਡ ਦੇ ਗੈਟ ਜੱਜਡ ਮੈਨੀ ਟਾਈਮਸ। ਉਹਦਾ ਕੋਈ ਇਹਦੇ ਬਾਰੇ ਤੁਹਾਨੂੰ ਓਪਨਲੀ ਗੱਲ ਕਰਨੀ ਚਾਹੀਦੀ ਹੈ ਕਿ what is safeguarding. So ਇੰਗਲੈਂਡ ਦੇ ਵਿੱਚ ਅਸੀਂ ਇਹਨੂੰ ਸੇਫਗਾਰਡਿੰਗ ਕਹਿੰਦੇ ਆ, ਨਾਲੇ confidentiality, ਹਨਾ। ਸੋ ਬੇਸਿਕਲੀ ਸੇਫਗਾਰਡਿੰਗ ਇਹ ਆ ਕਿ ਸਾਡੇ ਕੋਲ, ਮੈਂ ਪ੍ਰੋਫੈਸ਼ਨਲ ਕੰਮ ਦੇ ਵਿੱਚ ਗੱਲ ਕਰਦਾ ਹਾਂ ਨਾ, ਹੈਲਥ ਕੇਅਰ। ਸੋ ਸਾਡੇ ਕੋਲ ਕਈ ਪ੍ਰੋਬਲਮਾਂ ਹੁੰਦੀਆਂ, ਹਨਾ, ਫੈਮਲੀਆਂ ਪ੍ਰੋਬਲਮਾਂ, ਹੋਰ ਚੀਜ਼ਾਂ, ਤਾਂ ਹੀ ਉਹ ਲੋਕਾਂ ਨੂੰ ਹੈਲਥ ਕੇਅਰ ਦੀ ਲੋੜ ਹੁੰਦੀ ਆ। ਪਰ ਅਸੀਂ ਬਾਹਰ ਜਾ ਕੇ ਉਹ ਗੱਲ ਨਹੀਂ ਕਰਨੀ ਕਿਤੇ। ਸੋ ਫੋਰ ਐਗਜ਼ਾਮਪਲ, ਜੇ ਕੋਈ ਡਾਕਟਰ ਆ, ਤੁਸੀਂ ਉਹਦੇ ਕੋਲ ਆਪਣਾ ਹੈਲਥ ਦੇ ਬਾਰੇ ਗੱਲ ਕਰੋ, ਇਹ ਨਹੀਂ ਕਿ ਤੁਹਾਡਾ ਡਾਕਟਰ ਬਾਅਦ 'ਚ ਹੋਰ ਕਿਸੇ ਨਾਲ ਤੁਹਾਡੇ ਬਾਰੇ ਗੱਲ ਕਰੇ। So that is called confidentiality and safeguarding. And in our jobs, if we talk outside, breach confidentiality, we can get sacked. ਹਨਾ, ਸਾਡੀ ਜੌਬ ਜਾ ਸਕਦੀ ਹੈ ਕਿ ਅਸੀਂ confidentiality ਕਦੀ ਬ੍ਰੇਕ ਨਹੀਂ ਕਰਨੀ। So you have to talk about that, because ਕਈ ਵਾਰੀ ਹਨਾ, ਜਿਹੜੇ ਲੋਕ ਇਹ ਪ੍ਰੋਫੈਸ਼ਨਲ এনवायरमेंट ਦੀ ਚੀਜ਼ਾਂ ਸਮਝਦੇ ਨਹੀਂ ਹੁੰਦੇ, ਉਹ ਫਿਰ ਬਾਹਰ ਇਦਾਂ ਗੱਲ ਕਰਦੇ ਆ।
एंड तुहानू हौली हौली पता लग जाना वो ग्रुपां दे विच कि केड़े लोग ट्रस्टवर्दी आ केड़े नहीं, है ना. So most of the time है ना ਜਿਹੜੇ ਇਦਾਂ ਦੇ groups ਆ you will have some discussions but ਉਹਦੇ ਵਿੱਚ personal ਗੱਲਾਂ only share them if you're comfortable sharing them, है ना. Otherwise you can go to individual ਬੀਬੀਆਂ or individual singhs ਜਿੱਦਾਂ ਕਈ ਇੱਥੇ ਸਾਡੇ ਕੋਲ ਆ ਜਾਂਦੇ ਆ etc ਜਿਹੜੇ ਆਪ one to one individual ਗੱਲ ਕਰ ਸਕਦੇ because ਉਹ ਦੂਸਰੇ ਨੂੰ trust ਕਰਦੇ ਆ ਨਾ. But ultimately ਇਹ ਗਰੁੱਪਾਂ ਦੇ ਵਿੱਚ ਹੈ ਨਾ the most important thing for Sikh ਬੀਬੀਆਂ in these groups is to learn how to laugh. There's so many people that never laugh and that's why they're unhealthy. ਉਹਨਾਂ ਨੂੰ ਚੇਤਾ ਹੀ ਭੁੱਲ ਗਿਆ ਕਿ ਹੱਸਣਾ ਕਿੱਦਾਂ ਆ because ਉਹ ਇੰਨਾ ਹੀ ਬਿਜ਼ੀ ਆ ਆਪਣੇ ਘਰ ਦੇ ਵਿੱਚ ਕੰਮਾਂ ਦੇ ਵਿੱਚ ਬੱਚਿਆਂ ਦੇ ਕੰਮਾਂ ਦੇ ਵਿੱਚ ਕਿਸੇ ਨੂੰ ਸਕੂਲ ਲਈ ਰੈਡੀ ਕਰਨਾ ਆ ਮੈਂ ਆਪ ਕੰਮ ਤੇ ਜਾਣਾ ਆ ਉਹਨੂੰ ਦੇਖੂਗੇ ਤੇ ਕਈ ਸਾਲ ਹੋ ਗਏ ਮੈਂ ਤਾਂ ਕਦੇ ਹੱਸਿਆ ਨਹੀਂ ਹੈਗਾ ਹੈਨਾ. And when they get into these groups they have some jokes with each other ਹੈਨਾ. ਹੁਣ ਸਾਡੀ ਉਹ ਬੀਬੀਆਂ ਦਾ ਗਰੁੱਪ ਆ ਉਹਨਾਂ ਨੇ ਅੱਧਾ ਟਾਈਮ ਪਾਠ ਸਿਮਰਨ ਕਰਨਾ ਆ ਬਾਕੀ ਟਾਈਮ ਉਹਨਾਂ ਨੇ ਹੱਸੀ ਜਾਣਾ ਇੱਕ ਦੂਜੇ ਨਾਲ ਹੈਨਾ. So it's not always talking about serious issues. It's not, sometimes it is, sometimes it's not, but the most important thing is you just enjoy yourself, Anna, because life is very serious, Anna, and people got to learn to laugh, Anna. And in healthcare sometimes ਅਸੀਂ ਲੋਕਾਂ ਨੂੰ ਕਹਿੰਦੇ ਹੁੰਨੇ ਆ that you need to go and learn to laugh, Anna. ਉਹ ਲਾਈਫ ਨੂੰ ਇੰਨਾ ਸੀਰੀਅਸ ਬਣਾ ਲੈਂਦੇ ਆ ਇੰਨਾ ਕੁਛ ਕਰ ਲੈਂਦੇ ਆ ਯਾਰ ਤੁਸੀਂ ਸੋਚਦੇ ਕਿ that's the biggest problem with them, ਹੈ ਨਾ. ਕਿ ਮੇਰੇ ਬੱਚਿਆਂ ਨੇ ਆਹ ਕਰਤਾ ਮੇਰੇ ਬੱਚਿਆਂ ਨੇ ਆਹ ਕਰਤਾ ਕੰਮ ਤੇ ਆਹ ਹੋ ਗਿਆ this is what you call is being a hypochondriac, ਹੈ ਨਾ. hypochondriac ਇਹ ਆ ਕਿ ਕਿਸੇ ਨੇ ਫੇਸਬੁੱਕ ਤੇ ਜਾਂ ਆਹ ਪੜ੍ਹ ਲਿਆ ਕਿ ਆਹ ਬਿਮਾਰੀ ਆ ਦੂਸਰੇ ਦਿਨ ਉਹਨੇ ਸੋਚਿਆ ਮੇਰੇ ਕੋ ਆਹ ਬਿਮਾਰੀ ਆ ਫਿਰ ਦੂਸਰੇ ਦਿਨ ਉਹਨੇ ਆਹ ਬਿਮਾਰੀ ਸਮਝ ਪੜ੍ਹ ਲਈ ਉਹਨੂੰ ਫਿਰ ਹੋ ਗਿਆ ਮੈਨੂੰ ਆਹ ਵੀ ਬਿਮਾਰੀ ਹੋ ਗਈ ਹੈ ਨਾ. ਫਿਰ ਬਾਅਦ ਚ ਉਹਨੇ ਆਹ ਬਿਮਾਰੀ ਹਫਤੇ ਦੇ ਵਿੱਚ ਉਹਨੂੰ 7 ਬਿਮਾਰੀਆਂ ਹੋ ਗਈਆਂ ਬਿਕਾਜ਼ 7 ਚੀਜ਼ਾਂ ਉਹਨੇ ਫੇਸਬੁੱਕ ਤੇ ਪੜ੍ਹ ਲਈਆਂ ਹਨਾ. ਇਹਨੂੰ ਕਹਿੰਦੇ ਹਾਈਪਰਕੌਂਡਰੀਐਕ ਐਂਡ ਕਈ ਲੋਕਾਂ ਦੀ ਲਾਈਫ ਵੀ ਇਦਾਂ ਦੀ ਆ ਹਨਾ ਕਿ ਐਵਰੀ ਉਹਨਾਂ ਦੇ ਬੱਚਿਆਂ ਦੀ ਪ੍ਰੋਬਲਮ ਉਹਨਾਂ ਦੀ ਪ੍ਰੋਬਲਮ ਹੈ ਐਵਰੀ ਉਹਦੇ ਸਹੁਰਿਆਂ ਦੀ ਪ੍ਰੋਬਲਮ ਉਹਨਾਂ ਦੀ ਪ੍ਰੋਬਲਮ ਹੈ ਉਹਨਾਂ ਦੀ ਭੂਆ ਦੀ ਪ੍ਰੋਬਲਮ ਵੀ ਉਹਦੀ ਪ੍ਰੋਬਲਮ ਆ ਉਹਦੀ ਗੁਆਂਢੀਆਂ ਦੀ ਪ੍ਰੋਬਲਮ ਵੀ ਉਹਦੀ ਪ੍ਰੋਬਲਮ ਆ ਹਨਾ ਅਤੇ ਉਹਨੇ ਕਦੀ ਹੱਸਿਆ ਨਹੀਂ ਹੈਗਾ. So one of the biggest things you need to have in these groups is just go have some jokes, have some laughs, do some simran, just enjoy yourselves, relax. Dunya khatam nahi ho rahi. One of the best things about Australia na here Australia the ideology hai na main thonu das dana in UK saadi property bahut mehengi hai thodi property hon mehengi hon napi par us level te nahi hegi jinni saadi hai ਅਤੇ ਲੋਕ ਇੱਥੇ ਗੱਲ ਕਰਦੇ ਹੁੰਦੇ ਆ ਨਾ ਕਿ basically we work to pay our mortgages and Australia people work to play. ਗੋਰਿਆਂ ਦੀ ਕਹਿਣੀ ਆ because ਬਹੁਤ ਸਾਰੇ ਕਿਹੜੇ ਇੰਗਲੈਂਡ ਦੇ ਗੋਰੇ ਆ ਉਹ ਬਾਅਦ ਚ ਆਸਟ੍ਰੇਲੀਆ ਮੂਵ ਹੋ ਜਾਂਦੇ ਆ ਹਨਾ because ਉਹ fed up ਹੋ ਜਾਂਦੇ ਕਿ ਇੱਥੇ ਮਹਿੰਗਾਈ ਕਿੰਨੀ ਹੈ ਇੰਗਲੈਂਡ ਦੇ ਵਿੱਚ ਹਨਾ. and that's important because ਜਿਹੜੀ ਇੰਗਲੈਂਡ ਦੇ ਵਿੱਚ ਉਹਨਾਂ ਨੇ ਨਿਊਜ਼ ਦੇਖਣਾ because ਉਹਨਾਂ ਦਾ ਰਾਜ ਆ ਸਾਰੇ ਦੁਨੀਆ ਦਾ ਨਿਊਜ਼ ਇੰਗਲੈਂਡ ਚ ਆਉਂਦਾ. so we know ਅਮਰੀਕਾ ਚ ਕੀ ਹੋ ਰਿਹਾ ਆ ਉੱਥੇ ਕੀ ਹੋ ਰਿਹਾ ਜਾਪਾਨ ਚ ਕੀ ਹੋ ਰਿਹਾ ਚਾਈਨਾ ਚ ਕੀ ਹੋ ਰਿਹਾ. ਅਤੇ ਜਦੋਂ ਮੈਂ ਆਸਟ੍ਰੇਲੀਆ ਗਿਆ ਸੀ ਪਹਿਲੀ ਵਾਰੀ ਮੈਂ ਦੇਖਿਆ ਬਹੁਤ ਸਾਰੇ ਗੋਰਿਆਂ ਦੇ ਕੋਲ ਤੇ ਆਪਣੇ ਗੁਰਸਿੱਖਾਂ ਦੇ ਕੋਲ ਟੈਲੀ ਨਹੀਂ ਸੀਗਾ ਜਿੱਥੇ ਮੈਂ ਰਹਿੰਦਾ ਸੀ ਜਿਹਨਾਂ ਦੇ ਕੋਲ ਮੈਂ ਅਤੇ ਮੈਨੂੰ ਇੱਕ ਯਾਦ ਹੈ ਇੱਕ ਸਿੰਘ ਆਪਣਾ ਸਿਡਨੀ ਚ ਹੀ ਰਹਿੰਦਾ ਆ ਗੋਵਿੰਦ ਉਹ ਮੈਨੂੰ ਲੱਗਦਾ ਦੂਏ ਚ ਕੰਮ ਕਰਦਾ ਆ in mergers and acquisitions so he's got a good job. he goes ਮੈਨੂੰ ਤਾਂ ਫੋਨ ਤੋਂ ਨਿਊਜ਼ ਮਿਲ ਜਾਂਦਾ ਆ ਪਰ ਮੈਂ ਦੁਨੀਆ ਦਾ ਪਾ ਰਿਹਾ ਕਾਤੇ ਵਰੀ ਕਰਨਾ ਇੱਥੇ ਸੋਹਣਾ ਬੀਚ ਆ ਸਨਸ਼ਾਈਨ ਹੈਗੀ ਆ ਹਨਾ ਚਾਈਨਾ ਚ ਜੋ ਮਰਜੀ ਹੋ ਜਾਵੇ ਅਮਰੀਕਾ ਜੋ ਮਰਜੀ ਹੋਵੇ what do I care ਮੈਂ ਤਾਂ ਆਪਣਾ ਆਨੰਦ ਮਾਣਨਾ ਆ and that's not a bad way of thinking ਹਨਾ. learn to just chill ਹਨਾ help each other ਦੂਸਰਿਆਂ ਦਾ ਭਲਾ ਕਰੋ and ਆਪਣਾ ਸਮਾਈਲ ਕਰੋ. ਠੀਕ ਹੈ ਭਾਈ ਸਾਹਿਬ ਜੀ. ਇਹਦੇ ਤੇ ਇੱਕ ਹੋਰ ਸਵਾਲ ਆਇਆ ਜੀ ਕਿ can you talk about ਖਾਲਸੇ ਦਾ ਪਾਤਸ਼ਾਹੀ ਦਾਵਾ. there is some confusion about ਖਾਲਸਾ is always ਆਜ਼ਾਦ. ਖਾਲਸਾ is ਆਜ਼ਾਦ on ਸਾਡੇ ਵਿੱਚ ਇਹ ਕਾਫੀ discussion ਚੱਲ ਰਹੀ ਆ ਖਾਸ ਕਰਕੇ last 4 years ਹਨਾ because we're involved in politics. I'm involved in political parties. Other people we will go and speak in parliaments etc ਹਨਾ. ਕਈ ਸਾਡੇ ਨੌਜਵਾਨਾਂ ਦਾ ਸੋਚ ਆ ਕਿ ਬਿਲਕੁਲ ਐਂਟਰ ਨਹੀਂ ਹੋਣਾ ਪਾਰਲੀਮੈਂਟ ਚ ਹਨਾ ਅਸੀਂ ਆਪਣੀ ਪਾਤਸ਼ਾਹੀ ਰੱਖਣੀ ਆ. ਮੈਂ ਉਹਨਾਂ ਦਾ ਸਤਿਕਾਰ ਕਰਦਾ but I disagree
I believe that you need to be based in the decision making of the place that you live. ਜਿੱਥੇ ਤੁਸੀਂ ਰਹਿ ਰਹੇ ਆ ਉੱਥੇ ਸਕੂਲ ਦੇ ਜਿਹੜੇ ਸਕੂਲ ਬੋਰਡਸ ਆ ਤੁਹਾਡੇ ਵਿੱਚ ਉਹਨਾਂ ਦਾ ਹਿੱਸਾ ਹੋਣਾ ਚਾਹੀਦਾ ਆ ਬਿਕਾਜ਼ ਉਹ ਤੁਹਾਡੇ ਬੱਚਿਆਂ ਦੇ ਸਕੂਲਾਂ ਦੀ ਪਾਲਿਸੀ ਨੂੰ ਅਫੈਕਟ ਕਰਦਾ ਆ ਹੈਨਾ ਹੌਲੀ ਹੌਲੀ ਤੁਸੀਂ ਆਪਣੇ ਖਾਲਸਾ ਸਕੂਲ ਬਣਾ ਲੈਣੇ ਫਿਰ ਤੁਹਾਡਾ ਇੱਕ ਜਨਰੇਸ਼ਨ ਲੱਗ ਜਾਣਾ ਹੈਨਾ ਉਸ ਮੀਨ ਟਾਈਮ ਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਬੱਚੇ ਸਕੂਲ 'ਚ ਆ you get on their school boards, you get on their parenting clubs ਹੈਨਾ and ਹੌਲੀ ਹੌਲੀ you get involved in local politics ਪਰ ਜਿਹੜੀ ਪਾਤਸ਼ਾਹੀ ਆ is basically ਜਿਹੜੀ ਤੁਹਾਡੀ mindset ਆ ਕਿ ਅਸੀਂ ਕਿਸੇ ਦੇ ਥੱਲੇ ਗੁਲਾਮ ਨਹੀਂ ਹੋਣਾ you could even be gulam to your business you could even be gulam to your ਆਦਤਾਂ ਹੈਨਾ ਜਦੋਂ ਆਪਾਂ ਕਹਿੰਦੇ ਬੰਦੀ ਛੋੜ ਦਿਵਸ ਹੈਨਾ ਬੰਦੀ ਛੋੜ ਦਿਵਸ ਇਹ ਨਹੀਂ ਹੈਗਾ ਕਿ ਬਸ ਉੱਥੇ ਜੇਲ੍ਹਾਂ ਦੇ ਵਿੱਚ ਜਿਹੜੇ ਸਿੰਘ ਕੱਢਨੇ ਆ ਉਹ ਬਹੁਤ ਜ਼ਰੂਰੀ ਪੰਥ ਦਾ ਕੰਮ ਆ ਪਰ ਬੰਦੀ ਛੋੜ ਦਿਵਸ ਇਹ ਵੀ ਆ ਕਿ ਮੈਂ ਆਪਣੀ ਨੀਂਦ ਤੋਂ ਵੀ ਬੰਦੀ ਛੋੜ ਕਰਨਾ ਮੈਂ ਆਪਣੀ ਲੇਜ਼ੀਨੈਸ ਤੋਂ ਵੀ ਬੰਦੀ ਛੋੜ ਕਰਨਾ ਆ ਮੈਂ ਆਪਣੀ ਸੋਸ਼ਲ ਮੀਡੀਆ ਤੋਂ ਵੀ ਬੰਦੀ ਛੋੜ ਕਰਨਾ ਆ ਹੈਨਾ ਮੈਂ ਐਵਰੀ ਲੈਵਲ ਜਿੱਥੇ ਮੈਨੂੰ ਅਟੈਚਮੈਂਟ ਆ ਬਿਕਾਜ਼ ਉਹ ਇੱਕ ਵਿਕਾਰ ਆ ਉਹ ਅਟੈਚਮੈਂਟ ਤੋਂ ਵੀ ਮੈਂ ਬੰਦੀ ਛੋੜ ਕਰਨਾ ਆ ਹੈਨਾ ਸੋ ਜਿਹੜੀ ਪਾਤਸ਼ਾਹੀ ਆ as my interpretation and everyone has their own interpretations ਕੋਈ ਚੰਗਾ ਨਹੀਂ ਕੋਈ ਮਾੜਾ ਨਹੀਂ but I believe that Padshahi is that you're basically never gulam to anything. ਤੁਸੀਂ ਗੁਲਾਮੀ ਤੋਂ ਉੱਠ ਗਏ ਹੈਨਾ ਪਰ if I believe that the ਜਿਹੜੇ ਗੁਰਸਿੱਖਿਆ that involved in Canadian cabinet of government that is a very positive thing. ਜੇ ਸਾਡੇ ਇੱਥੇ UK ਦੇ ਵਿੱਚ MP ਬਣ ਗਏ ਆ that's a positive thing. ਜੇ ਤੁਹਾਡੇ ਆਸਟ੍ਰੇਲੀਆ 'ਚ ਪਰ ਜੇ ਤੁਹਾਡੇ ਆਸਟ੍ਰੇਲੀਆ ਦੇ ਵਿੱਚ ਉਹ MP ਬਣ ਗਏ ਆ ਤੇ ਸਾਰਾ ਕੁਝ ਬਣਨ ਨੱਪੂਗੇ ਅਤੇ ਬਾਅਦ 'ਚ ਆਪਣੀ ਸਿੱਖੀ ਸੋਚ ਛੱਡ ਜੂਗੇ ਉਹ ਦੂਸਰਿਆਂ ਦੇ ਭਲਾ ਨਹੀਂ ਕਰ ਸਕਦੇ ਦੂਸਰਿਆਂ ਦੇ ਭਲਾ ਇਹ ਹੁੰਦਾ ਆ ਕਿ ਤੁਸੀਂ ਆਪਣੀ ਸਿੱਖੀ ਸੋਚ your Sikh values become Australian values not that your Australian values become your values ਹੈਨਾ ਇਹ ਕੈਨੇਡਾ ਦੇ ਵਿੱਚ ਕਾਫੀ ਇਹ ਗੱਲ ਚੱਲਦੀ ਆ ਕਿ ਉਹ ਕਈ ਵਾਰੀ ਕਹਿੰਦੇ ਹੁੰਦੇ Canadian values are Sikh values ਹੈਨਾ but nahi Sikh values are higher in terms of their dungai of soch is higher because Sikh values is above capitalism Sikh values is above socialism and it involves a lot of very dungi cheezeं par eh dungiyan gallan hai na is you need to have a webinar on Padshahi by itself hai na because eh holi holi ਪਰ ਤੁਹਾਡੇ ਬੱਚੇ ਪਾਤਸ਼ਾਹੀ ਤਾਂ ਕਦੀ ਸਮਝ ਨਹੀਂ ਸਕਦੇ ਜੇ ਗੋਰਿਆਂ ਤੋਂ ਕੁੱਟ ਖਾਈ ਜਾਂਦੇ ਹੈਨਾ So basically, let's start at step 1. Padshahi ta gaan top te aundy hai, hai na? So basically, some of the old people in Punjabi community want baby boys to be born. They don't prefer baby girls. If girls are born, they'll say, "Chalo koi nahi." How can we change that mentality? And that is funny because it's like me going back in time. Because aithe bhi same cheez hundi si, on ਘਟਿਆ ਪਰ ਫੇਰ ਵੀ ਕਈ ਲੋਕਾਂ ਦੇ ਹਜੇ ਵੀ ਸੋਚ ਕੋਈ ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ ਹੈਗਾ ਮੇਰਾ ਨਰਸਿੰਗ ਹੋਮ ਬਿਜ਼ਨਸ ਆ ਮੈਂ ਤੁਹਾਨੂੰ ਸਿੱਧਾ ਦੱਸ ਦਿੰਦਾ ਕਦੋਂ ਬਜ਼ੁਰਗ ਹੁੰਦੇ ਆ ਗੋਰੇ ਉਹਨਾਂ ਦੇ ਮੁੰਡੇ ਨਹੀਂ ਕੋਈ ਉਹਨਾਂ ਕੋਲ ਦੇਖਣ ਆਉਂਦੇ ਸਾਰੀ ਕੁੜੀਆਂ ਹੀ ਆਉਂਦੀਆਂ ਉਹਨਾਂ ਨੂੰ ਦੇਖਣ ਹੈਨਾ ਅਲਟੀਮੇਟਲੀ ਜੇ ਤੁਸੀਂ ਸੋਚਦੇ ਹੋ ਨਾ ਕਿ ਤੁਹਾਡੇ ਮੁੰਡੇ ਆਫ ਮੋਰ ਵੈਲਿਊ ਐਂਡ ਕੁੜੀ ਮਾਰ ਕਰ ਰਹੇ ਆ you don't understand life if you look at educationally girls are outclassing boys Anna socially in jobs women are now outclassing men Anna because that generation is now coming up becoming confident Anna there's no difference between girls and boys and haji bhi because agge hunda si ki kuri da vyah bahar hunda si munde apni jehdi zameen ya idaਂ ਇਹ ਉਸ ਜਿਹੜੀ ਪੁਰਾਣੀ ਸੋਚ ਆ ਭੁੱਲ ਜਾਓ ਤੁਸੀਂ ਨਾ ਕੋਈ ਜ਼ਮੀਨ ਆ ਤੁਹਾਡੇ ਕੋਲ ਹੁਣ ਨਾ ਤੁਸੀਂ ਹੋ ਰਿਹਾ ਬਿਕਾਜ਼ ਤੁਸੀਂ ਹੁਣ ਉੱਥੇ ਰਹਿ ਨਹੀਂ ਰਹੇ ਤੁਸੀਂ ਮੈਲਬਨ 'ਚ ਰਹਿ ਰਹੇ ਆ ਹੈਨਾ you have to understand how life works now life works ਜਿਹੜਾ ਬੱਚਿਆਂ ਨੂੰ ਤੁਸੀਂ ਪਿਆਰ ਕਰੋਗੇ ਉਹਨਾਂ ਤੁਹਾਨੂੰ ਵਾਪਸ ਪਿਆਰ ਕਰਨਾ ਆ ਜਿਹੜੇ ਬੱਚਿਆਂ ਨੂੰ ਤੁਸੀਂ ਸਤਿਕਾਰ ਦੋਗੇ ਉਹਨਾਂ ਨੂੰ ਤੁਹਾਨੂੰ ਬੱਚਿਆਂ ਨੂੰ ਸਤਿਕਾਰ ਦੇਣਾ ਆ ਜਿਹੜੇ ਬੱਚਿਆਂ ਨੂੰ ਤੁਸੀਂ ਖਰਾਬ ਕਰੋਗੇ basically ਚਮਲਾ ਕੇ ਉਹਨਾਂ ਨੂੰ ਤੁਹਾਨੂੰ ਬਾਅਦ 'ਚ ਖਰਾਬ ਕਰਨਾ ਹੈ that's the reality of life it all goes in a circle ਸਾਰਾ ਕੁਝ ਵਾਪਸ ਹੀ ਹੋ ਜਾਂਦਾ ਆ ਹਨਾ ਕੈਨੇਡਾ 'ਚ ਤੁਸੀਂ ਜਾਓ ਉਹਨਾਂ ਦੇ ਕੋਲ ਇੱਕ ਚੀਜ਼ ਆ ਪਿੰਕ ਲੱਡੂ ਪ੍ਰੋਜੈਕਟ ਉਹ ਇਹ ਆ ਕਿ ਜਦੋਂ ਕੋਈ ਮੁੰਡਾ ਹੁੰਦਾ ਹਨਾ ਹੁਣ ਮੇਰੀ ਪਹਿਲਾ ਚਾਈਲਡ ਵਾਸ ਅ ਡਾਟਰ
ਅਸੀਂ ਉਹਦੇ ਵੀ ਲੱਡੂ ਵੰਡੇ ਸੀ ਕਿ ਸਾਡੇ ਕੋਲ ਡੋਟਰ ਹੋਈ। ਅਤੇ ਕਈ ਲੋਕ ਹੁੰਦੇ ਆ ਨਾ, ਉਹ ਕਹਿੰਦੇ ਇਹਨਾਂ ਦੇ ਲੱਡੂ ਵੰਡੇ ਸੀ, ਇਹਨਾਂ ਦੇ ਕੋਲ ਕੁੜੀ ਹੋਈ ਆ। ਰਿਐਲਿਟੀ ਅਸੀਂ ਗੁਰੂ ਦੇ ਸਿੱਖਿਆ, ਸਾਡੇ ਘਰ ਮਹਾਰਾਜ ਨੇ ਇੱਕ ਇੰਨਾ ਸੋਹਣਾ ਜੀ ਭੇਜਿਆ ਆ, ਤਾਂ ਅਸੀਂ ਖੁਸ਼ੀ ਮਨਾਉਣੀ ਆ। ਸੋ ਬੇਸਿਕਲੀ ਪਰ ਕੈਨੇਡਾ 'ਚ ਕੀ ਕਰਦੇ ਆ, ਬਿਕਾਜ਼ ਇੱਕ ਫੈਮਿਲੀ ਸੀ, ਉਹਨਾਂ ਦੇ ਕੋਲ 5 ਕੁੜੀਆਂ ਆ, ਹਨਾ, ਅਤੇ ਜਦੋਂ ਵੀ ਕੁੜੀ ਹੁੰਦੀ ਸੀ ਉਹ ਕਹਿੰਦੇ ਸੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹਨਾ। ਐਂਡ ਬੇਸਿਕਲੀ ਬਾਅਦ 'ਚ ਉਹਨਾਂ ਨੇ ਫਿਰ ਪ੍ਰੋਜੈਕਟ ਹੀ ਸ਼ੁਰੂ ਕਰਤੀ ਕਿ ਪਿੰਕ ਲੱਡੂ, ਜੇ ਕਿਸੇ ਕੁੜੀ ਹੋਵੇ ਲੱਡੂ ਲੈ ਲਓ ਪਰ ਪਿੰਕ ਰੰਗ ਦੇ ਤੁਸੀਂ ਵੰਡ ਦਿਓ, ਅਸੀਂ ਤੁਹਾਡੇ ਲਈ ਬਣਾ ਦੂੰਗੇ। That's very nice name, ਭਾਈ ਸਾਹਿਬ, ਪਿੰਕ ਲੱਡੂ ਪ੍ਰੋਜੈਕਟ। ਸੋ ਬੇਸਿਕਲੀ ਮੈਂ ਤੁਹਾਨੂੰ ਆਪਣੀ ਵਾਈਫ ਦੀ ਸਟੋਰੀ ਦੱਸ ਦਿੰਦਾ, ਹਨਾ। ਮੇਰੀ ਵਾਈਫ ਦੇ ਕੋਲ 3 ਸਿਸਟਰਸ ਆ, 4 ਕੁੜੀਆਂ 1 ਮੁੰਡਾ, ਹਨਾ। ਅਤੇ 87-88 ਦੇ ਵਿੱਚ ਉਹਨਾਂ ਦਾ ਡੈਡੀ ਸ਼ਹੀਦ ਹੋ ਗਿਆ, ਹਨਾ। ਅਤੇ ਸਾਰੇ ਜਿਹੜੇ ਉਹ ਪਿੰਡ ਵਾਲੇ ਉਹਨਾਂ ਦੇ ਰਿਸ਼ਤੇਦਾਰ, ਉਹ ਕਹਿੰਦੇ ਹੁਣ ਡੈਡੀ ਤਾਂ ਹੈ ਨੀਗਾ, ਉਹ ਕਹਿੰਦੇ ਕੁੜੀਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਬੰਨ੍ਹਨੀਆਂ, ਹਨਾ। ਕੁੜੀਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਬੰਨ੍ਹਨੀਆਂ, ਇਹਨਾਂ ਦੇ ਵਿਆਹ ਨਹੀਂ ਹੋਣੇ, ਹਨਾ। ਮੇਰੀ ਮਦਰ ਇਨ ਲੋ ਨੂੰ ਕਹਿੰਦੇ ਸੀ। ਨਾਲੇ ਮੇਰੀ ਮਦਰ ਇਨ ਲੋ ਪੰਜਾਬੀ ਨਹੀਂ ਸੀ, ਉਹ ਬਾਹਰਲੇ ਸਟੇਟ 'ਚੋਂ ਆਈ ਸੀ, ਉਹ ਹਿੰਦੂ ਬੈਕਗਰਾਊਂਡ ਦੀ ਸੀ, ਪਰ ਉਹਨੇ ਸਿੱਖੀ ਸੋਚ ਅਪਣਾ ਲਈ ਸੀ। ਅਤੇ ਉਹਦੇ ਕੋਲ ਉਹਦੇ ਕੋਲ ਸਿੱਖੀ ਦੇ ਵਿੱਚ ਉਹਦਾ ਵਿਸ਼ਵਾਸ ਸੀਗਾ। ਉਹ ਕਹਿੰਦੇ ਨਹੀਂ, ਬੱਚੇ ਗੁਰਸਿੱਖ ਹੋਣੇ ਆ ਤੇ ਉਹਨਾਂ ਸਾਰਿਆਂ ਦੇ ਕੇਸਕੀਆਂ ਹੋਣੀਆਂ। ਜਿਹੜੇ ਲੋਕ ਉਹ ਮੇਰੀ ਮਦਰ ਇਨ ਲੋ ਨੂੰ ਕਹਿੰਦੇ ਸੀ ਕਿ ਇਹਨਾਂ ਦੇ ਵਿਆਹ ਨਹੀਂ ਹੋਣੇ, ਸਾਰੇ ਕੁੜੀਆਂ ਦੇ ਵਿਆਹ ਹੋ ਗਏ, ਸਾਰੇ ਗੁਰਸਿੱਖਾਂ ਨਾਲ ਵਿਆਹ ਹੋ ਗਏ, ਤੇ 3-4 ਬਾਹਰ ਆ ਗਈਆਂ ਸਿੱਖੀ ਕਰਕੇ, ਹਨਾ। ਲੋਕਾਂ ਨੇ ਤੁਹਾਡੇ ਜਦੋਂ ਬੱਚੀ ਵੱਲ ਦੇਖਣਾ ਆ, ਉਹਨਾਂ ਨੇ ਉਹਦੇ ਗੁਣ ਦੇਖਣੇ ਆ। ਜਿਹੜੇ ਬੱਚਿਆਂ ਦੇ ਦਸਤਾਰ ਆਉਂਦੀਆਂ ਇੱਥੇ ਇੰਗਲੈਂਡ ਦੇ ਵਿੱਚ, ਉਹਨਾਂ ਦੇ ਰਿਸ਼ਤੇ ਸਮੇਂ ਤੇ ਛੇਤੀ ਹੋ ਜਾਂਦੇ ਆ, ਬਿਕਾਜ਼ ਫੈਮਲੀਆਂ ਨੂੰ ਪਤਾ ਆ, ਨਾਲੇ ਉਹਨਾਂ ਨੂੰ ਪਤਾ ਆ ਕਿ ਮੇਰੀ ਜੇ ਬੱਚੀ ਦੇ ਰਿਸ਼ਤਾ ਹੋ ਗਿਆ, ਇਦਾਂ ਦੇ ਮੁੰਡੇ ਨਾਲ ਨਹੀਂ ਹੋਣਾ ਜਿਹੜਾ ਨੇ ਘਰ ਆ ਕੇ ਸ਼ਰਾਬ ਪੀ ਕੇ ਬਾਅਦ 'ਚ ਆਪਣੀ ਬੱਚੀ ਨੂੰ ਕੁੱਟਣਾ ਹੈ। ਤੁਸੀਂ ਆਪਣੇ ਬੱਚਿਆਂ ਤੇ ਇਹ ਜਿਹੜੀ ਹੈ ਨਾ ਸੋਚ ਆ, ਇਹ ਸਾਰਾ ਪੁੱਠੀ ਮੈਂਟੈਲਿਟੀ ਆ, ਜਿਹੜੇ ਪੰਜਾਬੀ ਲੋਕ ਐਵੇਂ ਬਕਵਾਸ ਕਰਦੇ ਰਹਿੰਦੇ ਆ, ਹਨਾ। ਕੁੜੀਆਂ ਨੂੰ ਗੁਰਦੁਆਰੇ ਭੇਜ ਦੋ, ਕੀਰਤਨ ਸਿਖਾਲ ਦੋ, ਪਰ ਦਸਤਾਰ ਨਾ ਬੰਨੋ, ਇਹਨਾਂ ਦੇ ਵਿਆਹ ਨਹੀਂ ਹੋਣੇ। ਐਕਚੁਅਲੀ ਇਹਨਾਂ ਦੇ ਪਹਿਲਾਂ ਵਿਆਹ ਹੋਣੇ ਆ, ਨਾਲੇ ਵਧੀਆ ਗੁਰਸਿੱਖਾਂ ਨਾਲ ਵਿਆਹ ਹੋਣੇ ਆ। ਹੁਣ ਮੇਰਾ ਵੀ ਜਦੋਂ ਆਨੰਦ ਕਾਰਜ ਹੋਣਾ ਸੀ, ਮੈਨੂੰ ਕਈ ਲੋਕ ਕਹਿੰਦੇ ਸੀ ਆਹ ਬੀਬੀ ਨਾਲ ਵਿਆਹ ਕਰ ਲਾ, ਇਹਨੇ ਬਾਅਦ 'ਚ ਦਸਤਾਰ ਬੰਨ ਲੈਣੀ ਤੇਰੇ ਕਰਕੇ। ਮੈਂ ਪਹਿਲਾਂ ਹੀ ਜਵਾਬ ਦਿੱਤਾ ਕਿ ਜੇ ਮੇਰੇ ਕਰਕੇ ਉਹਨੇ ਦਸਤਾਰ ਬੰਨ੍ਹਣੀ ਆ ਤਾਂ ਫੇਰ ਫੋਰਸ ਕਰਦਾ, ਮੈਨੂੰ ਇਦਾਂ ਦੀ ਬੀਬੀ ਚਾਹੀਦੀ ਜਿਹਨੇ ਪਹਿਲਾਂ ਹੀ ਦਸਤਾਰ ਬੰਨ੍ਹਣੀ ਆ, ਬਿਕਾਜ਼ ਆਪ ਗੁਰੂ ਨਾਲ ਪਿਆਰ ਕਰਦੀ ਆ, ਹਨਾ। ਇੱਥੇ ਸਾਰੇ ਏਦਾਂ ਹੀ ਸੋਚਦੇ ਆ, ਜੇ ਉਹਨੂੰ ਗੁਰੂ ਨਾਲ ਪਿਆਰ ਆ ਉਹਨੇ ਦਸਤਾਰ ਬੰਨ੍ਹ ਲੈਣੀ। ਐਂਡ ਇੱਥੇ ਇਹ ਹੁੰਦਾ ਕਿ ਜਿਹੜੀ ਕੁੜੀਆਂ ਦੇ ਕੋਲ ਦਸਤਾਰਾਂ ਆ, ਉਹ ਸਾਰਿਆਂ ਦੇ ਰਿਸ਼ਤੇ ਛੇਤੀ ਹੋ ਜਾਂਦੇ ਤੇ ਵਧੀਆ ਘਰਾਂ 'ਚ ਹੋ ਜਾਂਦੇ ਆ, ਹਨਾ। ਸੋ ਬੇਸਿਕਲੀ ਇਦਾਂ ਦੀ ਜਿਹੜੀ ਪੁੱਠੀ ਮੈਂਟੈਲਿਟੀ ਨਾ ਪਾਓ, ਹਨਾ, ਬਿਕਾਜ਼ that's the whole thing। ਤੁਸੀਂ ਆਪ ਹੀ ਆਪਣੇ ਬੱਚਿਆਂ ਦੇ ਵਿੱਚ, ਆਪਣੀ ਕਮਿਊਨਿਟੀ ਦੇ ਸਿੱਖੀ ਪ੍ਰੋਗਰੈਸ ਦੇ ਵਿੱਚ ਤੁਸੀਂ ਵੋਲਸ ਪਾ ਰਹੇ ਆ, ਬਾਉਂਡਰੀਜ਼ ਪਾ ਰਹੇ ਆ, ਬਿਕਾਜ਼ ਤੁਹਾਨੂੰ ਆਪ ਹੀ ਨਹੀਂ ਪਤਾ। ਸੋ ਮਾਈ ਨੀਸਿਸ ਇਨ ਪੰਜਾਬ, ਅਸੀਂ ਇੱਕ ਵਾਰੀ ਉੱਥੇ ਗਏ ਸੀ, ਅਸੀਂ ਉਹਨਾਂ ਨੂੰ ਬੱਚਿਆਂ ਨੂੰ ਕਿਹਾ ਸੀ ਕਿ ਤੁਸੀਂ ਇਹ ਬੱਚਿਆਂ ਨੂੰ ਨਾ ਕੀਰਤਨ ਸਿਖਾ ਲਓ। ਉਹ ਘਰ ਦੇ ਵਿੱਚ ਕੋਈ ਕੇਸਾ ਧਾਰੀ ਨਹੀਂ ਸੀਗਾ, ਇਹਨਾਂ ਨੂੰ ਕੀਰਤਨ ਸਿਖਾ ਲਓ, ਹਨਾ। ਬਹੁਤ ਸੋਹਣੀਆਂ ਕੁੜੀਆਂ ਕੀਰਤਨ 'ਚ ਕਰਨ ਲੱਗ ਪਈਆਂ, ਕੰਪੀਟੀਸ਼ਨ 'ਚ ਜਾਣ ਲੱਗ ਪਈਆਂ। ਕਿਸੇ ਪਿੰਡ ਦੇ ਵਿੱਚ ਇੱਕ ਬੀਬੀ ਨੇ ਕਹਿਤੇ ਇਹਨਾਂ ਨੇ ਕੀਰਤਨ ਕਰਨਾ ਨਾ, ਤਾਂ ਪਤਾ ਨਹੀਂ ਕੀਰਤਨ ਟੀਚਰ ਕੀ ਕਰਦਾ ਆ, ਉਹ ਸ਼ਾਇਦ ਬਾਅਦ 'ਚ ਕੁੜੀਆਂ ਨੂੰ ਖਰਾਬ ਕਰ ਦਿੰਦਾ। ਏਦਾਂ ਦੀ ਪੁੱਠੀ ਗੱਲ ਉਹਨਾਂ ਦੇ ਮਾਈਂਡ 'ਚ ਪਾਤੀ, ਉਹ ਕੁੜੀਆਂ ਕੀਰਤਨ ਕਰਨੋਂ ਹਟ ਗਈਆਂ, ਹਨਾ। ਸਾਲ ਲੱਗਾ ਜਦੋਂ ਅਸੀਂ ਵਾਪਸ ਗਏ, ਅਸੀਂ ਕਿ ਤੈਨੂੰ ਕੀ ਪਤਾ ਆ, ਉਹ ਆਪ ਦੀ ਕੁੜੀ ਜਿਹੜੀ ਬੀਬੀ ਗੱਲ ਕਰਦੀ, ਆਪ ਉਹਨੇ ਨਾ ਆਪਣੇ ਬੱਚੇ ਸੰਭਾਲੇ ਆ, ਨਾ ਹੋਰ ਕਿਸੇ ਦੇ ਕਰਦੇ ਆ, ਤੁਸੀਂ ਉਹਨਾਂ ਦੀ ਆਈਡੀਆ ਕਾਹਤੇ ਲੈ ਰਹੇ ਆ। ਐਂਡ ਦਿਸ ਇਜ਼ ਦ ਥਿੰਗ, ਤੁਹਾਡੀ ਆਪ ਦੀ ਕੋਈ ਕੌਨਫੀਡੈਂਸ ਨਹੀਂ ਹੈਗੀ। ਉਹ ਬੱਚੇ ਫੇਰ ਕੀਰਤਨ ਕਰ ਗਏ, ਉਹ ਸਾਰੀਆਂ ਹੁਣ ਕੁੜੀਆਂ ਬਾਹਰ ਆ, ਉਹ ਸਾਰੀਆਂ ਇੱਥੇ ਸਮੇਂ ਤੇ ਵਧੀਆ ਪੜ੍ਹੀਆਂ ਲਿਖੀਆਂ, ਕੇਸਕੀ ਆਲੀਆਂ ਆ, ਵਧੀਆ ਜੋਬਾਂ 'ਚ ਆ ਤੇ ਵਧੀਆ ਘਰਾਂ 'ਚ ਵਿਆਹੀਆਂ। So why go backwards? This is the whole thing. Start going forwards. ਗੁਰੂ ਤੇ ਵਿਸ਼ਵਾਸ ਰੱਖੋ। ਜੇ ਤੁਹਾਡੇ ਬੱਚਿਆਂ ਦੇ ਕੋਲ ਦਸਤਾਰਾਂ ਹੈਗੀਆਂ ਆ, ਉਹਨਾਂ ਨੇ ਉਹ ਘਰ 'ਚ ਵਿਆਹ ਕਰਨੇ ਆ ਜਿੱਥੇ ਉਹਨਾਂ ਨੂੰ ਕੁੱਟ ਨਹੀਂ ਖਾਣੀ ਸ਼ਰਾਬ ਕਰਕੇ। ਜੇ ਤੁਹਾਨੂੰ ਏਦਾਂ ਦੀਆਂ ਕੁੜੀਆਂ ਚਾਹੀਦੀਆਂ ਆ, ਜਿਹੜੇ ਬਸ ਮੁੰਡੇ ਏਦਾਂ ਦੇ ਹੋਣ ਜਿਹੜੇ ਭੰਗੜਾ ਪਾਈ ਜਾਣ, ਤੇ ਕੁੜੀਆਂ ਏਦਾਂ ਦੀਆਂ ਹੋਣ ਜਿਹੜੇ ਭੰਗੜਾ ਪਾਈ ਜਾਣ ਤੇ ਸੂਟ ਏਦਾਂ ਦੇ ਪਾਉਣ ਜਿੱਦਾਂ ਕ੍ਰਿਸਮਸ ਟਰੀ ਆ, ਹਨਾ, ਤੇ ਬਸ ਏਦਾਂ ਦੀਆਂ ਚੀਜ਼ਾਂ ਕਰੀ ਜਾਣ, ਤੇ ਫਿਰ ਬਾਅਦ 'ਚ ਕਹਿਣਾ ਕਿ ਪਤਾ ਨਹੀਂ ਯਾਰ ਸਾਡੇ ਘਰ 'ਚ ਡਿਵੋਰਸ ਕਿੱਦਾਂ ਹੋ ਗਿਆ, ਮੇਰਾ ਮੁੰਡਾ ਨਹੀਂ ਸ਼ਰਾਬ ਪੀਂਦਾ ਹੁੰਦਾ ਸੀ, ਮੇਰਾ ਮੁੰਡਾ ਨਹੀਂ ਏਦਾਂ ਕਰਦਾ ਸੀ, ਸਾਰੇ ਸ਼ਹਿਰ ਨੂੰ ਪਤਾ ਹੈ ਕਿ ਤੇਰਾ ਮੁੰਡਾ ਕਿੱਦਾਂ ਸ਼ਰਾਬ ਪੀਂਦਾ ਆ।
है ना ਤੁਸੀਂ ਆਪਣੇ ਆਪ ਨੂੰ this is what people do, they convince themselves because ਮੈਂ ਇਦਾਂ ਨਹੀਂ ਸੋਚਦੀ ਮੇਰਾ ਮੈਨੂੰ ਇਦਾਂ ਦੀਆਂ ਬੀਬੀਆਂ ਮਾਫ ਕਰਨਾ ਇਦਾਂ ਦੀ ਬੀਬੀ ਜਿਹੜੀ ਮੈਨੂੰ ਕਹਿੰਦਾ ਮੇਰਾ ਪੁੱਤ ਨਹੀਂ ਨਸ਼ਾ ਕਰਦਾ ਆ ਮੈਂ ਕਿਹਾ ਯਾਰ ਅਸੀਂ ਸਟਰੀਟ ਚੋਂ ਉਹਨੂੰ ਚੱਕ ਕੇ ਤੇਰੇ ਘਰ ਲਿਆਂਦਾ ਆ ਹਨਾ ਸਾਰੇ ਸ਼ਹਿਰ ਨੂੰ ਪਤਾ ਕਿ ਤੇਰਾ ਮੁੰਡਾ ਨਸ਼ਾ ਪੀਂਦਾ ਆ but they live in denial. Why do they live in denial? Because ਇੰਨੇ depressed ਆ ਜੇ ਉਹ reality ਨੂੰ ਸਮਝਣ ਹਨਾ ਉਹਨਾਂ ਨੇ ਹੋਰ depression ਚਲ ਜਾਣਾ so then they live in a denial ਇਹਨੂੰ ਅਸੀਂ ਕਹਿੰਦੇ in psychology we call it denial ਕਿ ਉਹ believe ਕਰਦੇ ਕਿ ਨਹੀਂ ਹੋਇਆ ਹੀ ਨਹੀਂ ਸੀਗਾ ਮੇਰਾ ਮੁੰਡੇ ਨੇ ਨਸ਼ਾ ਪੀਤਾ ਹੀ ਨਹੀਂ ਸੀਗਾ ਹਨਾ and it's sad reality ਆ ਲੋਕਾਂ ਦੀ ਹਨਾ so it's far better ਹਨਾ that basically ਹੁਣ ਮੈਂ ਆਪਣੀ ਡਾਟਰ ਦੀ ਗੱਲ ਕਰ ਉਹ ਜਦੋਂ ਵੀ ਕਈ ਥਾਂ ਜਾਣਾ ਲੋਕਾਂ ਨੇ ਕਹਿਣਾ ਇਦਾਂ ਦੇ ਸੂਟ ਪਾ ਪੁੱਤ ਜਿਹਦੇ ਵਿੱਚ ਤੇਰੇ ਇਦਾਂ ਕ੍ਰਿਸਮਸ ਟਰੀ ਅੰਗਰ ਜਿੱਦਾਂ ਉਹ ਕਹਿੰਦੀ ਇਹ ਤਾਂ ਸੂਟ ਸਾਰੇ ਚੁੱਭਦੇ ਆ ਮੈਂ ਤਾਂ ਸਿੰਪਲ ਆਪਣਾ ਸਲਵਾਰ ਕਮੀਜ਼ ਪਾਉਣੀ ਮੈਂ ਤਾਂ ਕੰਫਰਟੇਬਲ ਰਹਿਣਾ ਮੈਨੂੰ ਪੁੱਛਦੀ ਡੈਡ ਮੈਂ ਕਿਦਾਂ ਦੇ ਕੱਪੜੇ ਮੈਂ ਕਿਹਾ ਉਦਾਂ ਦੇ ਕੱਪੜੇ ਪਾ ਜੇ ਤੂੰ ਕੰਫਰਟੇਬਲ ਆ ਰਹਿਣ ਦੇ ਫੋਰਗੇਟ ਆਲ ਦੈਟ ਨੌਨਸੈਂਸ ਹਨਾ ਜੇ ਤੈਨੂੰ ਸਿੰਪਲ ਨੀਲਾ ਸੂਟ ਤੈਨੂੰ ਵਧੀਆ ਲੱਗਦਾ ਤਾਂ ਪਾ ਲਾ ਹਨਾ ਬੀ ਕੰਫਰਟੇਬਲ ਹਨਾ ਸਟਾਪ ਟ੍ਰਾਈਂਗ ਟੂ ਇੰਪ੍ਰੈਸ ਅਦਰ ਪੀਪਲ ਹਨਾ not to impress your guru ਹਾਂਜੀ ਭਾਈ ਸਾਹਿਬ ਆਪਣੇ ਕੋਲ ਲਾਸਟ 2 ਕੁਐਸਚਨ ਰਹਿ ਗਏ ਨੇ ਜੀ ਇੱਕ ਸਵਾਲ ਹੈਗਾ ਜਿਹੜਾ ਆਈ ਥਿੰਕ ਪਿਛਲੀ ਵਾਰ ਵੀ ਇਹਨਾਂ ਨੇ ਪੁੱਛਿਆ ਸੀਗਾ ਕਿ ਹਾਊ ਟੂ ਨੋ ਇਫ ਯੂ ਹੈਵ ਮੈਂਟਲ ਇਸ਼ੂਜ਼ ਔਰ ਇਟਸ ਰੀਅਲ ਅਵਸਥਾ I talked to one person who initially was saying that he can talk to Guru Sahib and sees them, but when his family took him to psychiatrist and he gave him few medicines, he couldn't see anything like that. Okay, so this is a very difficult question because I don't know who that person is. And if I say to you, "Mainu kis di avastha pata hai," then I don't know that either. Hai na? When you come into psychology, hai na, you have to understand people develop comfort zones. The people that are successful in life are people that learn how to be uncomfortable. This is a very important thing. Jera mera lecture hunda ya, which is basically, I call it how to prime your brain. ਉਹਦੇ ਵਿੱਚ ਮੈਂ ਇਹ ਸਿਖਾਉਂਦਾ ਹਾਂ ਨਾ ਕਿ ਜੇ ਤੁਸੀਂ ਆਪਣੇ ਆਪ ਨੂੰ ਸਿਖਾ ਲਓ ਮੈਂ ਅਨਕੰਫਰਟੇਬਲ ਕਿੱਦਾਂ ਹੋ ਸਕਦਾ all the time ਤੁਸੀਂ ਸਕਸੈਸਫੁਲ ਹੋਣਾ because ਤੁਸੀਂ ਹਮੇਸ਼ਾ ਗਰੋ ਕਰਨਾ ਹੈ ਹੈਨਾ so basically ਮੈਨੂੰ ਗੋਰੇ ਲੋਕਾਂ ਨੇ ਕਹਿੰਦਾ ਹੁੰਦੇ ਸੀਗੇ at the age of 22 you can't have a nursing home business because this is the elite business ਜਿਹੜੇ ਲੋਕ ਚਾਹੁੰਦੇ ਆ ਗੋਰੇ ਕੀ ਕਰਦੇ ਸੀ they run 2-3 businesses eventually ਜਦੋਂ 40-50 ਸਾਲਾਂ ਦੇ ਹੁੰਦੇ then they used to go and buy nursing homes because both expensive businesses here to buy and me at the age of 22 I was trying to buy a nursing home ਉਹ ਕਹਿੰਦੇ ਤੂੰ ਕਰ ਹੀ ਨਹੀਂ ਸਕਦਾ ਹੈਨਾ and ਅਸੀਂ ਕਰਕੇ ਦਿਖਾਲਤਾ by the age of 26 we bought it ਹੈਨਾ and then they said to me you're going to expire I want to build 80 bedrooms on it 80 bedrooms here ਮੇਰਾ care home ਹੈਨਾ ਉਹ ਕਹਿੰਦੇ ਤੂੰ ਇਸ ਲੈਵਲ ਦੇ ਪ੍ਰੋਜੈਕਟ ਕਰ ਨਹੀਂ ਸਕਦੇ ਤੁਹਾਡੇ ਐਕਸਪੀਰੀਅੰਸ ਨਹੀਂ ਹੈਗਾ ਅਸੀਂ ਕਰਕੇ ਦਿਖਾਲਤਾ because ਲੋਕਾਂ ਨੇ ਹਮੇਸ਼ਾ ਤੁਹਾਨੂੰ ਆਪਣੇ ਬਾਕਸਾਂ ਚ ਪਾਉਣਾ ਹੈ ਉਹਨਾਂ ਦੇ ਆਪ ਬਾਕਸੇ ਬਣੇ ਆ ਕਿ ਮੈਂ ਇਹ ਬਾਕਸਿਆਂ ਚ ਬਾਹਰ ਜੀ ਨਹੀਂ ਸਕਦਾ ਅਤੇ ਤੁਹਾਨੂੰ ਵੀ ਉਦੋਂ ਦੇ ਬਾਕਸਿਆਂ ਚ ਬਣਾਉਣਾ ਹੈ ਤੁਹਾਡੇ ਪੈਰੈਂਟਾਂ ਨੇ ਵੀ ਇਦਾਂ ਕਰਨਾ ਆ ਕਈ ਲੋਕਾਂ ਨੇ ਕਹਿਣਾ ਪੁੱਤ ਤੂੰ ਨਹੀਂ ਸਪੋਰਟਸ ਕਰ ਸਕਦਾ ਆ ਤੂੰ ਨਹੀਂ ਆ ਕਰ ਸਕਦਾ ਆ ਤੂੰ ਨਹੀਂ ਉਹ ਕਰ ਸਕਦਾ ਗੋਰੇ ਹੀ ਕਰ ਸਕਦੇ ਆ ਜਾਂ ਆ ਹੀ ਕਰ ਸਕਦੇ ਬਿਕਾਜ਼ ਉਹ ਆਪ ਆਪਣੇ ਬਾਕਸੇ ਚ ਰਹਿੰਦੇ ਆ ਹਨਾ so this is another important lesson my son said to me he wants to play football in the Premier League hana you have better chance of winning the lottery than playing in the Premier League in England because it's the best league in the world ਮੈਂ ਆਪਣੇ ਪੁੱਤ ਨੂੰ ਕਿਹਾ ਬਹੁਤ ਸਾਰੇ ਮੇਰੇ ਜਿਹੜੇ ਰਿਸ਼ਤੇਦਾਰ ਕਹਿੰਦੇ ਮਨਵੀਰ ਨਹੀਂ ਕਰ ਸਕਦਾ it's too hard ਮੈਂ ਮਨਵੀਰ ਨੂੰ ਕਹਿਤਾ ਮੈਂ ਕਿਹਾ ਪੁੱਤ ਤੂੰ ਅਰਦਾਸ ਕਰ ਤੂੰ ਨਿਤਨੇਮ ਕਰ ਤੂੰ ਸਿਮਰਨ ਕਰ ਜਿੱਥੇ ਮਹਾਰਾਜ ਨੇ ਲੈ ਕੇ ਜਾਣਾ ਉਹਨੇ ਲੈ ਕੇ ਚੱਲ ਜਾਣਾ he's now already at 14 he's playing in an academy which is basically where all the Premier League clubs get their people because ਉਹਨੇ ਆਪਣੀ ਅਰਦਾਸ ਕੀਤੀ ਆਪਣੀ ਪਾਠ ਕੀਤਾ ਐ ਮੇਰੇ ਡੈਡੀ ਨੇ ਮੈਨੂੰ ਯੰਗ ਏਜ ਵੀ ਸੇਮ ਗੱਲ ਦੱਸੀ ਸੀ ਕਹਿੰਦਾ ਪੁੱਤ ਤੂੰ ਆਪਣਾ ਪਾਠ ਕਰਿਆ ਕਰ ਅਰਦਾਸ ਕਰਿਆ ਕਰ ਤੂੰ ਕਿਹੜਾ ਮਰਜ਼ੀ ਲੈਵਲ ਦਾ ਬਿਜ਼ਨਸ ਚਲਾ ਸਕਦਾ ਆ ਤੂੰ ਕਿਹੜਾ ਮਰਜ਼ੀ ਲੈਵਲ ਦਾ ਕੰਮ ਕਰ ਸਕਦਾ ਆ ਹਨਾ that is your foundation ਹਨਾ ਤੂੰ ਗੁਰੂ ਨਾਲ ਜੁੜ ਗੁਰੂ ਨੇ ਤੈਨੂੰ ਸਾਰੇ ਪਾਸੇ ਲੈ ਜਾਣਾ ਹਨਾ so when you come to these things on ਮੇਰੇ ਕੋਲ ਵੀ ਡਾਕਟਰ I'm working in healthcare ਮੇਰਾ ਆਪ ਦਾ GP ਮੈਨੂੰ ਕਹਿੰਦਾ ਆ ਕਿ ਤੂੰ ਮੀਟ ਤੋਂ ਬਗੈਰ ਤੂੰ ਹੈਲਥੀ ਨਹੀਂ ਰਹਿ ਸਕਦਾ ਮੇਰਾ ਆਪ ਦਾ GP ਮੈਨੂੰ ਦੱਸਦਾ ਹੈ ਅਤੇ ਮੈਂ ਉਹਨੂੰ ਦੱਸਦਾ ਆ ਕਿ ਮੇਰਾ ਜਿਹੜਾ ਬਾਬਾ ਜੀ ਆ ਉਹ 90 ਸਾਲਾਂ ਦਾ ਆ ਹੀ ਸਟਿਲ ਵੈਰੀ ਹੈਲਥੀ ਹਨਾ from this diet ਪਰ ਕਈ ਗੋਰਿਆਂ ਦੇ ਵਿੱਚ ਹੁੰਦਾ ਆ
ਕਿ ਉਹਨਾਂ ਨੇ ਹਮੇਸ਼ਾ ਕਹਿਣਾ ਆ without the iron you're going to be anemic, but you're anemic without iron, but if you eat in iron like Sarblo, then you're not anemic. So there's always a solution to everything, but Jiri Gurmat Kol has got natural and herbal cures to all of these things. So we get our protein from dala, we don't need to get it from meat. But so when you talk about psychological things, ਕਈ ਗੋਰੇ ਕਹਿੰਦੇ ਨਹੀਂ ਆਹ ਚੀਜ਼ ਨਹੀਂ ਹੋ ਸਕਦੀ, ਆਹ ਚੀਜ਼ ਨਹੀਂ ਹੋ ਸਕਦੀ, ਆਪਣੇ ਪੰਜਾਬੀ ਵੀ ਕਹਿੰਦੇ ਆਹ ਚੀਜ਼ ਨਹੀਂ ਹੋ ਸਕਦੀ, ਕਿਸੇ ਦੀ ਇਸ ਲੈਵਲ ਤੇ ਅਵਸਥਾ ਨਹੀਂ ਬਣ ਸਕਦੀ। ਪਰ ਕਈ ਲੋਕ ਕੀ ਕਰਦੇ ਆ, ਉਹ ਅਵਸਥਾ ਏਦਾਂ ਬਣਾ ਲੈਂਦੇ ਆ ਬਿਕਾਜ਼ ਉਹਨਾਂ ਦਾ ਕੰਫਰਟ ਜ਼ੋਨ ਆ। ਮੈਂ ਲਾਈਫ ਤੋਂ ਅੱਕਿਆਂ ਪਿਆ ਆ, ਫਿਰ ਮੈਂ ਆਪਣੇ ਰੰਗ 'ਚ ਚਲ ਜਾਣਾ ਆ ਕਿ ਮੈਂ ਆਪਣੇ ਗੁਰੂ ਕੋਲ ਆ। ਪਰ ਜਦੋਂ ਤੁਸੀਂ ਭਾਈ ਸਾਹਿਬ ਦੀ ਪੁਸਤਕ ਪੜ੍ਹੋਗੇ ਅੰਮ੍ਰਿਤ ਕੀ ਹੈ, and I read that pustak every Basaki, because मैं Basaki te amrit shakya, every Basaki I read the same pustak, which is Bhai Sahib's pustak, ਅਤੇ ਉਹਦੇ ਵਿੱਚ ਉਹ ਭਾਈ ਸਾਹਿਬ ਉਹ ਪੁਸਤਕ ਤਾਂ ਇੰਪੋਰਟੈਂਟ ਹੈ ਬਿਕਾਜ਼ ਉਹ ਪੁੱਛਦੇ ਆ ਕਿ ਤੂੰ ਅੰਮ੍ਰਿਤ ਕਾਹਦੇ ਲਈ ਛਕਿਆ, ਬਿਕਾਜ਼ ਨਹੀਂ ਤਾਂ ਤੁਸੀਂ ਏਦਾਂ ਦਾ ਜੀਵਨ ਬਣਾ ਲੈਂਦੇ ਕਿ ਕਈ ਸਾਲ ਹੋ ਜਾਂਦੇ ਆ ਤੁਹਾਨੂੰ ਯਾਦ ਨਹੀਂ ਰਹਿੰਦਾ ਕਿ ਮੈਂ ਅੰਮ੍ਰਿਤ ਕਾਹਤੇ ਛਕਿਆ, ਬਿਕਾਜ਼ ਤੁਸੀਂ ਲਾਈਫ ਦੇ ਵਿੱਚ ਇੰਨਾ ਬਿਜ਼ੀ ਹੋ ਜਾਂਦੇ ਆ। ਸੋ ਹਮੇਸ਼ਾ ਤੁਹਾਨੂੰ ਏਦਾਂ ਦੇ ਲਾਈਫ ਦੇ ਵਿੱਚ you have to create times in your year where you reflect. So ਸਾਡੇ ਲਈ ਜਿਹੜਾ ਮੇਰਾ spiritual life ਹੈ ਉਹ ਵਿਸਾਖੀ ਆ, because ਉਦੋਂ ਮੈਂ ਅੰਮ੍ਰਿਤ ਛਕਿਆ। New Year's is my financial life. ਜਦੋਂ ਅਸੀਂ financially ਦੇਖਣਾ ਕਿ ਪਿਛਲੇ ਸਾਲ ਸਾਡਾ finances ਇੱਥੇ ਤੱਕ ਸੀਗਾ, ਹੁਣ ਅਸੀਂ ਇੱਥੇ ਤੱਕ ਪਹੁੰਚ ਗਏ, and you reflect, At Easter is my health, because on summer ਆਉਣ ਲੱਗੀ ਆ, summer ਦੇ ਵਿੱਚ anything you want to do with your health, you basically change it, So put these times in the year ਜਦੋਂ ਤੁਸੀਂ ਬਸ stop ਕਰਨਾ and you're going to reflect. And if you don't reflect on your spiritual life, you will basically just drift. And ਬਹੁਤ ਸਾਰੇ ਅੰਮ੍ਰਿਤਧਾਰੀਜ਼ ਏਦਾਂ ਹੀ ਹੁੰਦੇ, ਉਹ ਡ੍ਰਿਫਟ ਕਰਦੇ ਆ, ਕਦੋਂ ਸਮਾਗਮ ਹੋ ਗਿਆ ਥੋੜਾ ਜਿਹਾ ਆਨੰਦ ਲੈ ਲਿਆ, ਫਿਰ ਬਾਕੀ ਲਾਈਫ ਦੇ ਵਿੱਚ ਏਦਾਂ ਅਪ ਐਂਡ ਡਾਊਨ, ਸਮਾਗਮ ਹੋ ਗਿਆ ਫਿਰ ਆਨੰਦ ਪੈ ਗਿਆ, ਫਿਰ ਕਲ ਯੁਗ, ਫਿਰ ਆਨੰਦ, ਫਿਰ ਕਲ ਯੁਗ, ਫਿਰ ਆਨੰਦ, ਬਿਕਾਜ਼ ਤੁਹਾਡੇ ਕੋਲ ਇੱਕ ਪਲਾਨ ਨਹੀਂ ਹੈਗਾ ਕਿੱਧਰ ਨੂੰ ਜਾਣਾ ਹੈ। ਜਿਹੜੇ ਅਵਸਥਾ ਬਣਦੇ ਆ ਨਾ, ਉਹ ਮਿੰਟਾਂ 'ਚ ਵੀ ਬਣ ਸਕਦਾ ਆ, ਕਈ ਸਾਲ ਵੀ ਲੱਗ ਜਾਂਦੇ, ਕਈ ਲਾਈਫ ਟਾਈਮ ਵੀ ਲੱਗ ਜਾਂਦੇ ਆ, ਉਹ ਤੁਹਾਡੀ ਅਰਦਾਸ ਤੇ ਆ, ਪਰ ਸਭ ਤੋਂ ਇੰਪੋਰਟੈਂਟਲੀ ਤੁਹਾਡੀ ਸਿੰਸੈਰਿਟੀ ਤੇ ਆ। ਠੀਕ ਹੈ ਭਾਈ ਸਾਹਿਬ ਜੀ, ਇੱਕ ਆਪਣੇ ਕੋਲ ਸਵਾਲ ਹੈ ਜੀ, ਆਈ ਥਿੰਕ ਤੁਹਾਡੇ ਨੇਬਰਸ ਤੋਂ। We live in a small community in Scotland where only few Sikhs in Sikhi Swaroop. The next generation is my worry. We have a 5-year-old and 6 months old. How can we ensure our kids stay connected, as there is only limited opportunities available locally for them to learn and be inspired? It's such a small community that we only have 2 kids with case, one being ours and 4 teenagers. Okay, so basically I live in a small community because ਮੈਨੂੰ ਹਰਿਆਵਲੀ ਚੰਗੀ ਲੱਗਦੀ ਆ. I don't live in a big city. I left London at the age of 22. I live in Wakefield, because ਬਹੁਤ ਸਾਰੇ ਮੈਨੂੰ ਲੋਕ ਕਹਿੰਦੇ ਹਨ ਤੂੰ ਵੇਕਫੀਲਡ ਕਾਤੇ ਰਹਿੰਦਾ ਆ, ਉੱਥੇ ਤਾਂ ਕੋਈ ਸਿੱਖ ਨਹੀਂ ਰਹਿੰਦੇ, ਪਰ ਮੈਂ ਉੱਥੇ ਤਾਂ ਰਹਿੰਦਾ because ਉੱਥੇ ਹਰਿਆਵਲੀ ਆ। I look outside my window, I have very nice views, ਮੈਨੂੰ ਹਰਿਆਵਲੀ ਚਾਹੀਦੀ ਆ, I have the same challenges, ਇੱਥੇ ਕੋਈ ਸਿੱਖ ਨਹੀਂ ਹੈਗੇ, so you take your children into Sikh ਸੰਗਤ. I travel more, ਆਪਣੇ ਬੱਚਿਆਂ ਨੂੰ ਸੰਗਤ ਵਿੱਚ ਲੈ ਕੇ ਜਾਓ, make your children confident in ਸੰਗਤ, but then make your children confident to ਵਿਚਰ with ਗੋਰੇ। ਸੋ ਮਾਈ ਬੱਚੇ ਉਹ ਸੰਗਤ ਜਾਂਦੇ ਆ, ਉੱਥੇ ਸਿੱਖੀ ਮਿਲਦੀ ਹੈ, ਘਰ ਦੇ ਵਿੱਚ ਸਿੱਖੀ ਮਿਲਦੀ ਹੈ, ਘਰ ਦੇ ਵਿੱਚ ਮਹਾਰਾਜ ਪ੍ਰਕਾਸ਼ ਆ, ਸੰਥਿਆ ਮਿਲਦਾ, ਸਿਮਰਨ ਕਰਦੇ ਆ, ਸਾਰੇ ਸਮਾਗਮਾਂ 'ਚ ਜਾਂਦੇ ਆ, ਰਹਿਣ ਸਵਾਈਆਂ ਦੇ ਜਾਂਦੇ ਆ, ਐਕਸੈਟਰਾ। ਪਰ ਸੇਮ ਟਾਈਮ ਦੇ ਵਿੱਚ ਅਸੀਂ ਫਿਰ ਬੱਚਿਆਂ ਨੂੰ ਏਦਾਂ ਸਿਖਾ ਲਿਆ ਕਿ ਗੋਰਿਆਂ ਦੇ ਵਿੱਚ ਰਹਿਣਾ ਕਿੱਦਾਂ ਹੈ, ਕਿ ਗੋਰਿਆਂ ਦੇ ਥੱਲੇ ਨਹੀਂ ਰਹਿਣਾ, ਗੋਰਿਆਂ ਤੇ ਕੋਈ ਅਬਿਊਜ਼ ਨਹੀਂ ਕਰਨਾ। ਮਾਈ ਚਿਲਡਰਨ ਆਰ ਵੈਰੀ ਕੌਨਫੀਡੈਂਟ ਅਰਾਊਂਡ ਗੋਰੇ। ਉਹ ਤਾਂ ਸਿੱਧਾ ਮੈਨੂੰ ਕਹਿੰਦੇ ਆ ਗੋਰੇ ਤਾਂ ਬੇਵਕੂਫ ਆ, ਉਹ ਤਾਂ ਕਦੀ ਬੋਏਫ੍ਰੈਂਡ ਗਰਲਫ੍ਰੈਂਡਾਂ ਕਰਦੇ ਰਹਿੰਦੇ ਆ, ਉਹ ਤਾਂ ਕਦੀ ਆਹ ਕਰਦੇ, ਉਹਨਾਂ ਨੂੰ ਤਾਂ ਬੋਲਣਾ ਨਹੀਂ ਆਉਂਦਾ, ਉਹਨਾਂ ਨੂੰ ਆਹ ਨਹੀਂ ਆਉਂਦਾ। They have to develop their own boundaries of behavior, and they have to develop their own levels of confidence. ਅਤੇ ਇੱਕਦਮ ਨਹੀਂ ਆਉਂਦਾ, ਇਹ ਟਾਈਮ ਲੱਗਦਾ ਆ, and your children, but that will only happen ਜੇ ਤੁਸੀਂ ਤੁਹਾਡੇ children openly ਤੁਹਾਡੇ ਨਾਲ ਗੱਲਾਂ ਕਰਦੇ ਆ, then you can advise them accordingly. So if you live in that kind of behavior, ਕਈ ਲੋਕਾਂ ਨੂੰ ਇਹ ਹੁੰਦਾ ਨਾ ਅਸੀਂ ਪੰਜਾਬੀ ਕਮਿਊਨਿਟੀ ਚੱਲ ਜਾਵਾਂਗੇ ਸਾਡੀ ਪ੍ਰੋਬਲਮਾਂ ਸੋਲਵ ਹੋ ਜਾਣੀਆਂ, ਨਹੀਂ। ਤੁਹਾਡੇ ਕਈ ਆਸਟ੍ਰੇਲੀਆ 'ਚ ਵੀ ਹੋਣਾ, ਕਈ ਬਾਹਰਲੇ ਇਲਾਕਿਆਂ 'ਚ ਰਹਿੰਦੇ ਆ, ਉਹ ਕਹਿੰਦੇ ਅਸੀਂ ਜੇ ਸਕ੍ਰੈਗੀਬਨ ਚੱਲ ਜੀਏ, ਜਾਂ ਇੱਥੇ ਸਿਡਨੀ ਵਿੱਚ ਕੀ ਏਰੀਆ ਬਲੈਕਵੁੱਡ ਇੱਦਾਂ ਕੋਈ ਏਰੀਆ,
ਉੱਥੇ ਚੱਲ ਜੀ ਤੇ ਪੰਜਾਬੀ ਜ਼ਿਆਦਾ ਰਹਿੰਦੇ ਆ, ਸਾਡੀ ਪ੍ਰੋਬਲਮ ਸਾਰੀ ਸੋਲਵ ਹੋ ਜਾਂਦੀ ਬਿਕਾਜ਼ ਅਸੀਂ ਪੰਜਾਬੀ ਕਮਿਊਨਿਟੀ 'ਚ ਰਹਿੰਦੇ ਆ, ਹੈਨਾ। ਨਹੀਂ, ਪੰਜਾਬੀ ਕਮਿਊਨਿਟੀ 'ਚ ਯੂ ਵਿਲ ਹੈਵ ਪ੍ਰੋਬਲਮਸ ਐਜ਼ ਵੈਲ, ਹੈਨਾ। ਅਲਟੀਮੇਟਲੀ ਤੁਹਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਪੈਣਾ ਹੈ ਕਿ ਦਿਸ ਇਜ਼ ਮਾਈ ਬਾਉਂਡਰੀਜ਼ ਆਫ ਬਿਹੇਵੀਅਰ, ठीक है भाई हैना। साहब, एक You have to सवाल make है your children confident. कि we are concerned as 11 to 12-year-old kids are given sex education in school. We are very reluctant to talk to our kids about this. When is the right age to talk to them, and how do we start the conversation? The reason sex education is taught in schools at a young age, there's a reason for it, हैना। ਜਦੋਂ ਅਸੀਂ, and I'm being quite frank with you, हैना, ਜਦੋਂ ਅਸੀਂ when we were taught it in schools it was at the age of 15. ਹੁਣ ਇਹ ਤੁਸੀਂ ਦੇਖੋ ਕਿ 15 ਸਾਲ ਤੋਂ ਲੈ ਕੇ 11 ਸਾਲਾਂ ਤੱਕ ਆਤੇ ਹੁਣ ਸਕਾਲਨ ਆਪੇ ਸਕੂਲਾਂ ਦੇ ਵਿੱਚ, and the biggest reason is mobile phones. On mobile phones it's so easy to access pornography, and so you've got children at the age of 13, 14, 15 who are now watching pornography on their phones because their parents don't know how to put the family filters on. And ਇਹ ਸਾਨੂੰ ਹਨਾ ਗੁਰਦੁਆਰਿਆਂ 'ਚ ਜਾ ਕੇ ਬੋਲਣਾ ਪਿਆ ਕਿ ਤੁਸੀਂ ਫੈਮਿਲੀ ਫਿਲਟਰਸ ਤੁਹਾਡੀ ਇੰਟਰਨੈਟ ਦੇ ਉੱਤੇ ਤੇ ਹੋਰ ਚੀਜ਼ਾਂ ਦੇ ਵਿੱਚ ਕਿੱਦਾਂ ਲਾਈਦਾ ਤੇ ਕਾਹਤੇ ਲਾਈਦਾ। ਪਰ ਇੱਥੇ ਮੈਨੂੰ ਸ਼ਾਇਦ ਪਤਾ ਨਹੀਂ ਮੈਲਬਨ 'ਚ ਕਿਸ ਨੇ ਗੱਲ ਵੀ ਕੀਤੀ ਹੈ, ਹੈਨਾ। And so as a result their children are getting pregnant, and that's why they teach sex education at a younger age now. ਜੇ ਤੁਸੀਂ ਸੋਚਦੇ ਕਿ ਇਹ ਚੀਜ਼ਾਂ ਗਲਤ ਆ ਕਿ ਸਾਡੀ ਪੰਜਾਬ 'ਚ ਕਦੀ ਹੋਇਆ ਨਹੀਂ, you got to realize ਕੱਲੇ ਤੁਹਾਡੇ ਬੱਚੇ ਨਹੀਂ ਸਕੂਲ ਜਾਂਦੇ, ਸਾਰਿਆਂ ਦੇ ਬੱਚੇ ਸਕੂਲ ਜਾਂਦੇ ਆ, ਅਤੇ ਬਹੁਤ ਸਾਰੀ ਕਮਿਊਨਿਟੀਆਂ 'ਚ ਇਹ ਬਹੁਤ ਵੱਡੀ ਪ੍ਰੋਬਲਮ ਹੈ, ਹੈਨਾ। ਅਤੇ ਤੁਹਾਡੇ ਬੱਚਿਆਂ ਨੂੰ, this is why we always advise people, do not give your children mobile phones to the age of 15 or 16. That's my personal opinion, ਅਤੇ ਇਹ ਅਸੀਂ ਕਾਫੀ ਇੰਗਲੈਂਡ 'ਚੋਂ ਪੁਸ਼ ਕਰ ਰਹੇ ਹਾਂ, ਹੈਨਾ। ਬਿਕਾਜ਼ ਸਾਨੂੰ ਦੇਖਿਆ ਕਿ ਗੁਰਸਿੱਖ ਬੱਚੇ, ਪੰਜਾਬੀ ਬੱਚੇ ਕਿੰਨੇ ਈਜ਼ਲੀ ਮੈਨੀਪੂਲੇਟ ਹੋ ਰਹੇ ਆ on social media by people older than them, ਕਿ ਲੋਕ ਉਹਨਾਂ ਤੋਂ ਵੱਡੇ ਆ। ਸੋ 2 ਸਾਲ ਪਹਿਲਾਂ ਇੱਕ ਸਿੱਖ ਇੱਥੇ ਜਿਹੜੇ ਮੈਨੂੰ ਲੱਗਦਾ KTV ਤੇ ਸੀਗਾ, ਉਹਨਾਂ ਨੇ ਦਿਖਾ ਲਿਆ ਸੀਗਾ ਕਿ ਕਿੰਨੀ ਈਜ਼ਲੀ ਮੁਸਲਮਾਨ ਜਾਂ ਹੋਰ ਗੋਰੇ ਜਾਂ ਕਈ ਪੰਜਾਬੀ ਵੀ ਹੋ ਸਕਦੇ ਆ ਆਪਣੀ ਕਮਿਊਨਿਟੀ ਦੇ ਵਿੱਚ, ਉਹ ਯੰਗ ਕੁੜੀਆਂ ਨੂੰ ਮੈਸੇਜ ਭੇਜ ਕੇ ਪ੍ਰਟੈਂਡ ਕਰਦੇ ਕਿ ਉਹ ਇੱਕ ਹੋਰ ਕੁੜੀ ਆ ਜਾਂ ਹੋਰ, and you be surprised how easy it is to get young girls to take pictures without their clothes on, to get young girls to pick, because ਉਹ ਜੇ ਦੂਏ ਪਾਸੇ ਉਹ ਪ੍ਰਟੈਂਡ ਕਰਦਾ ਕਿ ਮੈਂ ਵੀ ਕੁੜੀ ਆ, ਉਹ ਕਹਿੰਦੇ ਤੇਰੇ ਕੱਪੜੇ ਇਦਾਂ ਦੇ ਆ, ਇਦਾਂ, ਉਹ ਬਸ ਇਦਾਂ ਪ੍ਰਟੈਂਡ ਕਰਦੇ ਆ, ਹੋਰ ਚੀਜ਼ਾਂ, ਕੁੜੀਆਂ ਦੀ ਫੋਟੋਆਂ ਇਦਾਂ ਖਿੱਚੀ ਜਾਂਦੇ ਆ over the thing. So that's why you have to understand the reason schools, because ਤੁਹਾਨੂੰ ਇਦਾਂ ਦੀ policy to bring it in a school is very difficult. You have to pass it at government level, regional level, educational level. ਪਰ ਇਹ ਸਾਰੀਆਂ ਚੀਜ਼ਾਂ ਦੇ ਕਰਕੇ reasons ਹੁੰਦੇ ਆ. That's why they managed to pass it. So you have to understand the reason this has been done is because, and I've actually, it's very hard to talk about these things, but you have to talk about pornography with your children, Hannah. And that is one of my most difficult lectures to do, but I've done it in camps and I've done it in Gurdwara, not because I want to do it, but because Sangat has demanded it. Sangat has recognized that this is a problem with my children. They don't want to talk openly about it, but they've realized, and the only solution to it is not giving mobile phones. ठीक है भाई साहब ਇਹਦੇ आई थिंक ਇਹਦਾ ਇੱਕ ਜਵਾਬ ਜਿਹੜਾ ਆ ਆਪਣੇ ਅਗਲੇ ਸਵਾਲ ਸੀ, ਜਿਹੜਾ ਕਿ ਸਾਡਾ ਆਖਰੀ ਸਵਾਲ ਵੀ ਹੈ, ਉਹਦੇ 'ਚ ਇਹ ਇੱਕ ਭਾਈ ਸਾਹਿਬ ਨੇ ਪੁੱਛਿਆ ਹੈ ਕਿ in our local Amritdhari community here in Melbourne, no one encourages their kids to join sports. I've noticed that some of the things, their kids play very good soccer at very good level. What is your view on sports or other engagement activities to develop life skills? I think ਇਸ ਸਵਾਲ ਦਾ ਵੀ ਜਵਾਬ ਜਿਹੜਾ ਆ ਇਹਦੇ 'ਚ ਮਿਲ ਜਾਂਦਾ ਜੀ। ਲੋਕ ਤਾਂ ਨਹੀਂ ਕਰਦੇ because ਮੈਂ ਫੇਰ ਗੱਲ ਕਰਦਾ about people in their comfort zones. ਉਹਨਾਂ ਨੂੰ ਇਹ ਆ ਕਿ ਮੇਰੇ ਬੱਚੇ ਹਨਾ ਇੱਥੇ ਕੰਫਰਟੇਬਲ ਆ, ਗੋਰਿਆਂ ਦੇ ਕਮਿਊਨਿਟੀ 'ਚ ਜਾ ਕੇ ਹਨਾ ਉਹ ਆਪਣਾ ਸਿੱਖੀ ਸਿੱਧਕ ਨਾ ਛੱਡ ਜਾਣ, ਹਨਾ। ਉਹ ਗੋਰਿਆਂ ਦੇ ਵਿੱਚ ਜਾ ਕੇ ਗੋਰਿਆਂ ਨਾ ਬਣ ਜਾਣ, ਫਿਰ ਬਾਅਦ 'ਚ ਉਹਨਾਂ ਨੇ ਫਰੈਂਡਸ਼ਿਪ ਬਣਾ ਲੀਆਂ, ਫਿਰ ਬਾਅਦ 'ਚ ਕੇਸ ਕਤਲ ਕਰ ਲੈਣ ਜਾਂ ਸਿਗਰਟਾਂ ਪੀਣ ਨੱਪਣ ਜਾਂ ਮਾਸ ਖਾਣ ਨੱਪਣ. So talking again about developing their levels of confidence or emotional, that one person's put emotional intelligence.
So in my parenting course, I talk about the difference between intelligence and emotional intelligence. You know? And because we've now created a generation, ਜਿਹੜੇ ਆਪਣੇ ਸਿੱਖੀ ਚ ਇੰਨੇ strong ਆ ਕਿ ਉਹ ਗੋਰਿਆਂ ਚ ਆ ਕੇ ਵਿਚਰ ਲੈਂਦੇ ਆ, like my children and many other people's children, ਖਾਸ ਕਰਕੇ from the Sikh parenting camp and Khalsa camps, ਇੱਕ generation ਅਸੀਂ ਬਣਾਤਾ that are super confident. Now our children are doing that. So I did taekwondo at a national level when I was young. So naturally I pushed my children. My Bhatija, he's played cricket at a national level in UK. He went to Loughborough University on a scholarship and he played with the England team. He never got into the England team, but he trained with them and he got to that level. And my children now are playing football on that level, what you call soccer. But ਜੇ ਤੁਹਾਡੇ ਬੱਚਿਆਂ ਦੇ ਵਿੱਚ ਇੰਨੀ, because ਤੁਸੀਂ ਬਾਕੀ ਸਾਰੀਆਂ ਚੀਜ਼ਾਂ ਕਰ ਲਈਆਂ, ਤੁਹਾਡੇ ਬੱਚੇ ਕਰ ਸਕਦੇ ਆ. So don't judge them, but just talk to them children, because ਜੇ ਉਹ ਤੁਹਾਡੇ ਬੱਚੇ national level ਤੇ ਜਾ ਕੇ sports ਕਰ ਲੈਣ, ਪਰ ਉਹਦੇ ਕਰਕੇ ਆਪਣੇ ਕੇਸ ਕਤਲ ਕਰ ਲੈਣ ਤਾਂ ਆਪਣੇ ਸਿੱਖੀ ਛੱਡ ਦੇਣ, ਤੇ ਉਹਦਾ ਫਾਇਦਾ ਕੀ ਹੋਇਆ ਸੀ, ਹੈਨਾ? We want children on a national and international level doing sports, but with their Sikhi Swaroop. And that comes from the fact that they have to have that foundation of Sikhi Swaroop in the first place. So it's been quite a long session. I've tried to keep it a bit funny as well. And, you know, you should enjoy yourselves as well, have a bit of a laugh. But we've got serious issues as well. ਬਹੁਤ ਇਨਫੋਰਮੇਟਿਵ ਸੈਸ਼ਨ ਸੀਗਾ ਭਾਈ ਸਾਹਿਬ. ਆਈ ਥਿੰਕ ਟਾਈਮ ਦਾ ਪਤਾ ਇਸ ਕਰਕੇ ਵੀ ਨਹੀਂ ਲੱਗਿਆ ਕਿਉਂਕਿ ਜਿਹੜੇ ਸਵਾਲ ਸੀਗੇ ਸਾਡੇ ਸਾਰਿਆਂ ਨਾਲ ਰੈਲੇਵੈਂਟ ਸਵਾਲ ਸੀ, ਬਹੁਤ ਸਾਰਿਆਂ ਦੀ ਲਾਈਫ ਨਾਲ ਰਿਲੇਟਡ ਸਵਾਲ ਸੀ, ਇਸ ਕਰਕੇ ਜਿਹੜਾ ਇੰਟਰਸਟ ਬਣਿਆ ਰਿਹਾ ਸਾਰਿਆਂ ਦਾ, ਐਂਡ ਟਾਈਮ ਦਾ ਨਹੀਂ ਪਤਾ ਲੱਗਿਆ ਜੀ ਕਿ ਹਾਊ ਦ ਟਾਈਮ ਫਲਾਈਡ, ਹੈ ਨਾ? ਇਸ ਕਰਕੇ ਭਾਈ ਸਾਹਿਬ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਨੇ ਜਿਹੜਾ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ. ਵੀ ਰੀਲੀ ਲੁੱਕ ਫਾਰਵਰਡ to have more sessions with you after this 2 weeks break. ਜਿਹੜਾ ਆਪਾਂ ਜਿਹੜਾ ਟੌਪਿਕ ਬੇਸ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀਗੇ ਕਿ ਨੈਕਸਟ ਸੈਸ਼ਨ ਆਪਾਂ ਇਦਾਂ ਕਰ ਸਕਦੇ ਹਾਂ ਕਿ ਇੱਕ ਟੌਪਿਕ ਲੈ ਕੇ ਉਹਦੇ ਉੱਤੇ ਜਿਹੜਾ ਆਪ ਜੀ